أشهد أن لا إله إلا الله أشهد أن لا إله إلا الله أشهد أن أشهد أن محمد رسول الله حي على الصلاة السلام علیکم ورحمۃ اللہ وبرکاتہ الحمدللہ نحمده ونستعینه ونستغفره ونعوذ بالله من شرور أنفسنا ومن سيئات أعمالنا من يهد الله فلا مضل له ومن يضلل فلا هادي له وأشهد أن لا إله إلا الله وحده لا شريك له وأشهد أن محمدًا عبده ورسوله
أما بعد فإن خير الحديث كتاب الله وخير الهدي هدي محمد صلى الله عليه وسلم وشر الأمور محدثاتها وكل محدثة بدعة وكل بدعة ضلالة وكل ضلالة في النار اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد أعوذ بالله السميع العليم من الشيطان الرجيم فَإِذَا دَخَلْتُمْ بُيُوتًا فَسَلِّمُوا عَلَىٰ أَنفُسِكُمْ تَحِيَّةً مِّنْ عِندِ اللَّهِ مُبَارَكَةً طَيِّبَةً كَذَلِكَ يُبَيِّنُ اللَّهُ لَكُمُ الْآيَاتِ لَعَلَّكُمْ تَعْقِلُونَ حمد و ثنا کبریائی بڑائی یکتائی تنہائی بادشاہی شہنشاہی اور ہما قسم دی وڈیائی اور بڑائی اللہ تبارک و تعالی دی ذات ببرکات واسطے جو اس کائنات دا خالق مالک اور قابض ہے فعال لما یرید ہے اور علی کل شیء قدیر ہے درود و سلام امام الاولین والآخرین امام الانبیاء والمرسلین امام المجاہدین والمتقین امام الحرمین امام القبلتین امام الشیخین امام الحسن والحسین امامنا فی الدنیا و امامنا فی الآخرہ و امامنا فی الجنہ شہد نالو زیادہ میٹھے اور گلاب دے پھل نالو زیادہ خوشبودار پیغمبر جناب محمد الرسول اللہ صلوات اللہ علیہ وسلامہ صلی اللہ علیہ وآلہ وسلم رحمت اور بخشش دی دعا آل رسول اہل بیت صحاب رسول تابعین عظام اولیاء کرام
فقہائے دین، علماء دین، سلف صالحین، بزرگان دین، رحمہم اللہ تبارک و تعالی اجمعین، احباب ذی وقار، جڑا بندہ خطبہ جمعۃ المبارکہ اندر علم دی نیت دے نال اول وقت مسجد دے اندر حاضر ہوندا ہے، رسول رحمت علیہ الصلوۃ والسلام نے فرمایا ہے کہ وہ علم سیکھتا ہے، توجہ دے نال بیٹھتا ہے، رب رسول دی بات تے غور کرتا ہے، دائیں بائیں التفات نہیں کرتا، بے توجہی دے نال نہیں بیٹھتا. رسول رحمت علیہ السلام دی صحیح حدیث ہے، آ جناب علیہ السلام نے فرمایا ہے جڑی تواڈے تے پوری فٹ آ رہی ہے کہ اللہ پاک اس بندے نوں پورے حج دے برابر ثواب عطا فرماندے ہیں، اور تواڈی سب نالوں بڑی خوش نصیبی مرد و خواتین دی اے وے کہ اس وقت اللہ پاک تواڈا میزبان ہے اور تسی اپنے سونے رب دے سونے مہمان چے، اور جڑا خطبہ جمعۃ المبارکہ چاہندا ہے، اے میں حدیثاں اس لیے بیان کرنا کہ کچھ لوگ تے آندے نہیں، جڑے آندے نے وہ توجہ نہ نہیں بیٹھتے، اللہ تواڈا میزبان ہے، تسی اللہ پاک دے مہمان ہو. اور بخاری اندر آندا ہے، من غدا الی المسجد او راحا اعد اللہ له نزلا فی الجنہ، جڑا بندہ خطبہ جمعۃ المبارکہ لئی اول وقت مسجد جاندا ہے، رب اس دا میزبان ہوندا ہے اور رب دا مہمان ہوندا ہے، تے اللہ تبارک و تعالی مرید کے مسجد الحمد اندر اودے لئی چاولاں دیاں دیگاں دا اہتمام نہیں کردے، اللہ جنت اندر اودی مہمان نوازی تیار فرما دیندے نے. تو میں انشاءاللہ الرحمن بڑے ہی اختصار دے نال، چونکہ زندگی اندر پہلی دفعہ ساڑی جماعت دے عالم دین، ممتاز عالم دین، اور کہ جنہ دیاں علاقے اندر الحمدللہ بہت زیادہ خدمات نے، حضرت حافظ عطاء الرحمن عامر صاحب حفظہ اللہ اور احباب جماعت دی دعوت تے چونکہ پہلی دفعہ حاضری ہوئی ہے، تو اس طرح ہی سمجھ لو کہ میں تھوڑے جہے وقت اندر تواڈی پوری زندگی دا نصاب تواڈے سامنے رکھ دینا. جڑا بندہ اج دے خطبہ جمعۃ المبارکہ چ تھوڑی جی کوشش کر کے توجہ دے نال بیٹھے گا نا، کیونکہ ہو سکتا ہے تواڈے مزاج دے مطابق اشعار نہ ہون یا مزاج دے مطابق ترنم نہ ہوئے، لیکن موضوع انشاءاللہ ایسا ہوئے گا جڑا توجہ نہ سن کے اس تے عمل کرے گا نا، قیامت تک وہ دے واسطے صدقہ جاریہ بھی برقرار رہے گا، اور اللہ تبارک و تعالیٰ انہوں جنت الفردوس اندر اعلیٰ مقام عطا فرما دیں گے. جڑا بندہ کہے گا نا جی میں جامعہ محمدیہ گجرانوالہ جا کے نہیں پڑھیا، اور میں ننگل سادہ جا کے درس نظامی نہیں پڑھیا، اور یوٹیوب تے بھی جتھے خطبہ جائے اج دے خطبے نو ذرا پوری توجہ دے نال سماعت فرمانا. بڑی کثرت اور بڑی محبت نہ آئے ہو، میں دیکھ رہا ہوں کہ آخری دیوار تک اجے خطبہ شروع ہے، مرد حضرات بیٹھے نے، خواتین دی بھی بڑی آواز آ رہی سی. لو جی میں تواڈے لئی نا دو دعاواں کر کے پھر موضوع شروع کرنا. میرا ایمان راسخ ہے، عالم ہوئے، با وضو ہوئے، مسافر ہوئے، جمعہ ہوئے، ممبر تے کھڑا ہوئے، اخلاص دے نال صدقن و قلبن دعا کر دے، اللہ پاک دعا رد نہیں کر دے. پہلی دعا تواڈے لئی میری اے وے، جنی محبت نہ تسی آئے ہو، اللہ تانوں تے تواڈیاں نسلاں نوں بیت اللہ دے حج نصیب فرمائے.
ਅੱਲਾ ਪਾਕ ਤੁਹਾਨੂੰ ਅਤੇ ਤੁਹਾਡੀਆਂ ਨਸਲਾਂ ਨੂੰ ਰੱਜ ਰੱਜ ਕੇ ਕਾਬਤੁੱਲਾ ਦੇ ਤਵਾਫ ਨਸੀਬ ਫਰਮਾਏ। ਔਰ ਦੂਸਰੀ ਦੁਆ ਵੀ ਜ਼ਰਾ ਤਵੱਜੋ ਨਾਲ ਸੁਣ ਲਓ, ਜਿਤਨੇ ਮਰਦੋ ਖਵਾਤੀਨ ਤਸ਼ਰੀਫ ਫਰਮਾਓ, ਜਿਤਨੇ ਯੂਟਿਊਬ ਫੇਸਬੁੱਕ 'ਤੇ ਸੁਣਨ, ਮੇਰੀ ਤੁਹਾਡੇ ਲਈ ਦਿਲੀ ਦੁਆ ਹੈ, ਅੱਲਾ ਪਾਕ ਬੜਾ ਹੀ ਬੇਨਿਆਜ਼ ਹੈ, ਬੜਾ ਹੀ ਕਾਦਰ ਮੁਤਲਕ ਹੈ, ਔਰ ਬੜਾ ਜੱਬਾਰ ਹੈ, ਕਹਾਰ ਹੈ, ਫਆਲੁਲੇ ਮਾ ਯੁਰੀਦ ਹੈ, ਅਲਾਕੁਲੇ ਸ਼ਹੀਨ ਕਦੀਰ ਹੈ। ਮੇਰੀ ਤੁਹਾਡੇ ਲਈ ਦੁਆ ਹੈ ਕਿ ਅੱਲਾ ਪਾਕ ਤੁਹਾਨੂੰ ਸਾਰੀ ਜ਼ਿੰਦਗੀ ਕਿਸੇ ਬੰਦੇ ਦਾ ਮੁਹਤਾਜ ਨਾ ਕਰੇ। ਅੱਲਾ ਤਾਲਾ ਤੁਹਾਨੂੰ ਬੰਦਿਆਂ ਦੀਆਂ ਮੁਹਤਾਜੀਆਂ 'ਚੋਂ ਕੱਢ ਕੇ ਅੱਲਾ ਪਾਕ ਆਪਣੇ ਫਜ਼ਲ ਨਾਲ ਮਾਲਾ ਮਾਲ ਫਰਮਾਏ, ਔਰ ਖਾਤਮਾ ਰੱਬ ਤੁਹਾਡਾ ਈਮਾਨ 'ਤੇ ਕਰਕੇ ਅੱਲਾ ਤੁਹਾਨੂੰ ਬਗੈਰ ਹਿਸਾਬ ਦੇ ਜੰਨਤੁਲ ਫਿਰਦੌਸ ਦਾ ਦਾਖਲਾ ਨਸੀਬ ਫਰਮਾਏ। ਲਓ ਹੁਣ ਬੇਟਾ ਜ਼ਰਾ ਤਵੱਜੋ ਮਿਹਰਬਾਨ ਰੱਖਣੀ ਹੈ, ਬੇਸ਼ੱਕ ਟੇਕ ਲਗਾ ਕੇ ਬੈਠੋ, ਗਰਦਨ ਝੁਕਾਉਣੀ ਨਹੀਂ, ਮੇਰੇ ਵੱਲ ਦੇਖਣਾ। ਮੈਕਸੀਮਮ 35-40 ਮਿੰਟ ਅੰਦਰ ਮੈਂ ਮੌਜੂ ਮੁਕੰਮਲ ਕਰ ਦੇਣਾ। ਮੌਜੂ ਤਾਂ ਵੈਸੇ 2-2.5 ਘੰਟੇ ਦਾ, ਲੇਕਿਨ ਇਨਸ਼ਾਅੱਲਾ ਤੁਹਾਡੀ ਤਵੱਜੋ ਰਹੀ, ਖਵਾਤੀਨ ਵੀ ਪੂਰੀ ਤਵੱਜੋ ਨਾਲ ਬੇਟਾ ਬੈਠਣਾ। ਖਵਾਤੀਨ ਦੇ ਬਾਰੇ ਜਿੱਥੇ ਗੱਲਾਂ ਬਾਤਾਂ ਕਰਨ ਦੀ ਸ਼ਿਕਾਇਤ ਆਉਂਦੀ ਹੈ, ਬਾਬ ਜਗ੍ਹਾ ਤੋਂ ਇਹ ਵੀ ਸ਼ਿਕਾਇਤ ਆਈ ਹੈ ਕਿ ਬੜੀ ਬੇਤਵਜੋਹੀ ਦੇ ਨਾਲ ਬੈਠਦੀਆਂ ਨੇ, ਔਰ ਸੰਜੀਦਗੀ ਔਰ ਖੁਸ਼ੂ ਵਾਲਾ ਮਾਮਲਾ ਨਹੀਂ ਹੁੰਦਾ। ਖਵਾਤੀਨ ਵਾਸਤੇ ਮੈਂ ਇੱਕ ਅਲੱਗ ਤੋਂ ਦੁਆ ਕਰਨਾ, ਮੁਹੱਬਤ ਨਾਲ ਆਮੀਨ ਕਿਹਾ ਜੀ, ਅੱਲਾ ਪਾਕ ਇਹਨਾਂ ਨੂੰ ਘਰਾਂ 'ਚ ਖੁਸ਼ੀਆਂ ਨਸੀਬ ਫਰਮਾ, ਔਰ ਅੱਲਾ ਤਬਾਰਕ ਵ ਤਾਲਾ ਇਹਨਾਂ ਦੀਆਂ ਔਲਾਦਾਂ ਨੂੰ ਇਹਨਾਂ ਦੀਆਂ ਅੱਖਾਂ ਦੀ ਠੰਡਕ ਬਣਾ ਦੇ। ਹਜ਼ਰਾਤ ਜ਼ੀ ਵਕਾਰ, ਹੁਣ ਮੌਜੂ ਦਾ ਆਗਾਜ਼ ਹੋ ਗਿਆ, ਤਵੱਜੋ ਫਰਮਾਉਣਾ। ਅੱਲਾ ਤਬਾਰਕ ਵ ਤਾਲਾ ਨੇ ਸਾਨੂੰ ਬੇਸ਼ੁਮਾਰ ਨੇਮਤਾਂ ਅਤਾ ਫਰਮਾਈਆਂ ਨੇ। ਸਾਰੇ ਮੈਨੂੰ ਬੋਲ ਕੇ ਦੱਸੋ, ਇਸ ਗੱਲ ਅੰਦਰ ਕੋਈ ਸ਼ੱਕ? ਤੌਹੀਦ ਵੀ ਬਹੁਤ ਬੜੀ ਨਿਮਤ ਹੈ, ਅਤੇ ਉੱਚੀ ਬੋਲ ਕੇ ਦੱਸੋ, ਸੁੰਨਤ ਦੀ ਮੁਹੱਬਤ ਵੀ ਬਹੁਤ ਬੜੀ। ਅਲਹਮਦੁਲਿਲਾ, ਅੱਲਾ ਤੇਰੀ ਮਿਹਰਬਾਨੀ ਹੈ, ਸਾਨੂੰ ਗੁਨਾਹਗਾਰਾਂ ਨੂੰ ਤੁਸੀਂ ਇਹ ਦੋਵੇਂ ਨੇਮਤਾਂ ਮੁਫਤ 'ਚ ਹੀ ਅਤਾ ਫਰਮਾ ਦਿੱਤੀਆਂ। ਆਪ ਸਾਹਿਬ ਜੀ, ਇਹਦੀ ਕੀਮਤ ਤਾਂ ਦੇਣੀ ਪਈ ਹੈ ਹਜ਼ਰਤ ਬਿਲਾਲ ਨੂੰ, ਅਸੀਂ ਕੀ ਕੀਮਤ ਦਿੱਤੀ? ਭੈਣ ਜੀ, ਇਹਦੀ ਕੀਮਤ ਤਾਂ ਦੇਣੀ ਪਈ ਹੈ ਸਈਦਾ ਸੁਮੱਈਆ ਨੂੰ, ਸਈਦਾ ਜ਼ੁਨੈਰਾ ਨੂੰ। ਦੁਆ ਕਰ ਦਿਓ, ਸੀਨੇ ਠੰਡ ਪਾ ਦਿਓ, ਯਾ ਅੱਲਾ ਸਾਹਬੇ ਰਸੂਲ ਜਿੱਥੇ ਵੀ ਲੇਟੇ ਨੇ, ਅੱਲਾ ਉਹਨਾਂ ਦੀਆਂ ਕਬਰਾਂ ਨੂਰ ਨਾ ਮੁਨੱਵਰ ਫਰਮਾ ਦੇ। ਅੱਗੇ ਨੇਮਤਾਂ, ਪਿੱਛੇ ਨੇਮਤਾਂ, ਸੱਜੇ ਨੇਮਤਾਂ, ਖੱਬੇ ਨੇਮਤਾਂ, ਥੱਲੇ ਨੇਮਤਾਂ, ਉੱਤੇ ਪਰ ਮੈਨੂੰ ਤੇਰੇ 'ਤੇ ਬੜਾ ਗਿਲਾ ਮੁਸਲਮਾਨਾਂ, ਤੂੰ ਫਿਰ ਵੀ ਨਸ਼ੁਕਰੇ ਦਾ ਨਸ਼ੁਕਰਾ। ਨੇਮਤਾਂ ਖਾ ਖਾ ਕੇ ਤੇਰੇ ਦੰਦ ਘਸ ਗਏ ਨੇ, ਪਰ ਸ਼ਿਕਵੇ ਕਰ ਕਰਕੇ ਤੇਰੀ ਜ਼ਬਾਨ ਨਹੀਂ ਥੱਕੀ ਅਤੇ ਨਹੀਂ ਕਸੀ। ਅਬ ਮੈਂ ਫੈਸਲਾਬਾਦ ਤੋਂ ਆ ਕੇ ਜੁਮਾ ਪੜ੍ਹਾ ਰਿਹਾ, ਜੁਮਾ ਪੜ੍ਹਾ ਕੇ ਵਾਪਸ ਟੁਰ ਜਾਣਾ, ਔਰ ਤੁਸੀਂ ਵੀ ਦੂਰ ਦਰਾਜ ਤੋਂ ਆਏ ਹੋ, ਬੱਚਿਆਂ 'ਚ ਉੱਠ ਕੇ ਆਉਣਾ ਅਤੇ ਸਲਾਮਤੀ ਦੇ ਨਾਲ ਬੱਚਿਆਂ 'ਚ ਉੱਠ ਕੇ ਟੁਰ ਜਾਣਾ, ਦੱਸੋ ਇਹ ਛੋਟੀ ਨਿਮਤ ਹੈ? ਆਓ ਮੈਂ ਤੁਹਾਨੂੰ ਹਸਪਤਾਲਾਂ ਅੰਦਰ ਦੱਸਾਂ, ਕਿਸੇ ਦੇ ਪੇਟ ਦਾ ਆਪਰੇਸ਼ਨ ਹੈ, ਕਿਸੇ ਦੇ ਦਿਮਾਗ ਦਾ ਆਪਰੇਸ਼ਨ ਹੈ, ਸਾਰਾ ਟੱਬਰ ਪਰੇਸ਼ਾਨ ਹੈ। ਬਾਹਰ ਸੂਰਤ ਅੱਲਾ ਪਾਕ ਨੇ ਸਾਨੂੰ ਬੜੀਆਂ ਨੇਮਤਾਂ ਤਾਂ ਫਰਮਾਈਆਂ ਨੇ, ਤੌਹੀਦ ਵੀ ਬਹੁਤ ਬੜੀ ਨਿਮਤ ਹੈ, ਸੁੰਨਤ ਵੀ ਬਹੁਤ ਬੜੀ ਨਿਮਤ ਹੈ। ਆਏ ਹਾਏ ਹਾਏ, ਇੱਕ ਤੀਸਰੀ ਨਿਮਤ ਦਾ ਮੈਂ ਜ਼ਿਕਰ ਕਰਨ ਲੱਗਾ, ਅਲਹਮਦੁਲਿਲਾ ਮਾਂ ਬਾਪ ਵੀ ਬਹੁਤ ਬੜੀ ਨਿਮਤ ਨੇ, ਜੇ ਜ਼ਿੰਦਾ ਨੇ ਤਾਂ ਅੱਲਾ ਸਿਹਤ ਵਾਲੀ ਜ਼ਿੰਦਗੀ ਅਤਾ ਫਰਮਾਏ, ਅਤੇ ਮੈਂ ਦੇਖ ਰਿਹਾ ਕਈਆਂ ਦੇ ਫੌਤ ਹੋ ਗਏ ਨੇ, ਅੱਲਾ ਜੰਨਤ ਅੰਦਰ ਆਲਾ ਮੁਕਾਮ ਅਤਾ ਫਰਮਾ ਦੇ। ਇਸੇ ਤਰ੍ਹਾਂ ਸਿਹਤ ਬਹੁਤ ਬੜੀ ਨਿਮਤ ਹੈ, ਰਿਜ਼ਕੇ ਹਲਾਲ ਬਹੁਤ ਬੜੀ, ਬੋਲਿਆ ਜੀ ਨਾ, ਜਵਾਨੀ ਬਹੁਤ ਬੜੀ, ਅਮਲ ਵਾਲਾ ਬੁਢਾਪਾ ਵੀ ਬਹੁਤ ਬੜੀ, ਸ਼ਰਮੋ ਹਯਾਤ ਗੈਰਤ ਵਾਲੀ ਜ਼ਿੰਦਗੀ ਵੀ ਬਹੁਤ ਬੜੀ,
ਚਲੋ ਗੱਲ ਮੁਕਾਈਏ, ਜੇ ਇੰਝ ਹੀ ਟੁਰਦਾ ਰਿਹਾ ਜੁਮਾ ਤੇ ਇੰਝ ਹੀ ਮੁੱਕ ਜਾਏਗਾ। ਇਨ ਤਉਦੂ ਨਿਮਤ ਅੱਲਾਹ ਲਾ ਤੁਹਸੂਹਾ, ਅੱਲਾਹ ਫਰਮਾਉਂਦੇ ਨੇ ਅਰਬਾਂ ਖਰਬਾਂ ਕੰਪਿਊਟਰ ਤਿਆਰ ਕਰ ਲਓ, ਜੇ ਤੁਸੀਂ ਇੱਕ ਵੱਡਿਓ ਲੈ ਕੇ ਮੇਰੀਆਂ ਨੇਮਤਾਂ ਦੀ ਫਹਿਰਿਸਤ ਅਤੇ ਲਿਸਟ ਬਣਾਉਣੀ ਚਾਹੋ, ਮੈਨੂੰ ਤੁਹਾਡੇ ਰੱਬ ਹੋਣ ਦੀ ਕਸਮ, ਜੇ ਤੁਸੀਂ ਮੇਰੀਆਂ ਨੇਮਤਾਂ ਦੀ ਲਿਸਟ ਵੀ ਬਣਾ ਸਕਦੇ। ਹਵਾਬੇ ਸੀ ਵਕਾਰ, ਅੱਲਾਹ ਪਾਕ ਨੇ ਜਿਹੜੀਆਂ ਸਾਨੂੰ ਨੇਮਤਾਂ ਦਿੱਤੀਆਂ ਨੇ ਨਾ, ਉਹਨਾਂ ਨੇਮਤਾਂ 'ਚੋਂ ਇੱਕ ਸਭ ਨਾਲੋਂ ਵੱਡੀ ਨਿਮਤ ਹੈ ਘਰ। ਕਿਹੜੀ ਸ਼ੈ? ਅੱਜ ਇੱਥੋਂ ਆਏ ਹੋ, ਘਰ ਅੱਲਾਹ ਪਾਕ ਦੀ ਬਹੁਤ ਬੜੀ ਨਿਮਤ ਹੈ। ਜੰਨਤ ਵੀ ਇੱਕ ਘਰ ਹੀ ਹੈ ਆਪ ਸਾਹਿਬ ਜੀ, ਜੰਨਤ ਵੀ ਇੱਕ, ਇਹ ਕਹਿ ਸਕਦੇ ਹੋ ਕਿ ਅੱਛਾ ਘਰ ਹੈ, ਵੀ ਆਈ ਪੀ ਘਰ ਹੈ, ਵੀ ਆਈ ਪੀ ਮਹਿਮਾਨਖਾਨਾ ਹੈ। ਤੋ ਮੇਰੇ ਪਿਆਰੇ ਭਾਈਓ, ਮੈਨ ਜੁਮਲਾ ਅੱਲਾਹ ਪਾਕ ਦੀਆਂ ਨਿਮਤਾਂ ਦੇ ਅੰਦਰੋਂ ਘਰ ਇਹ ਬਹੁਤ ਬੜੀ ਨਿਮਤ ਹੈ। ਘਰ ਭਾਵੇਂ ਜ਼ਾਤੀ ਹੋਵੇ ਜਾਂ ਘਰ ਭਾਵੇਂ ਕਿਰਾਏ ਦਾ ਹੋਵੇ, ਆ ਕਈਆਂ ਨੂੰ ਇਹ ਹੀ ਰੋਗ ਖਾ ਗਿਆ, ਐਸੇ ਗਮ 'ਚ 24 ਘੰਟੇ ਰਹਿੰਦੇ ਨੇ ਜੀ, ਮੇਰਾ ਘਰ ਕਿਰਾਏ ਦਾ, ਮੇਰਾ ਘਰ ਕਿਰਾਏ ਦਾ। ਭਾਈ ਤੂੰ ਕਿਰਾਇਆ ਦੇਣਾ, ਤੂੰ ਮਾਲਕ ਹੈ। ਮੈਂ ਇੱਕ ਬੰਦੇ ਨੂੰ ਕਿਹਾ, ਯਾਰ ਤੂੰ 25,000 ਦਿੰਦਾ ਨਹੀਂ, 20,000 ਦਿੰਦਾ ਨਹੀਂ? ਆਂਦਾ ਸ਼ੇਖ ਸਾਹਿਬ ਦੇਣਾ। ਅਤੇ ਮੈਂ ਕਿਹਾ ਫਿਰ ਕਿਉਂ ਪਰੇਸ਼ਾਨ ਹੈ? ਮੈਂ ਕਿਰਾਏਦਾਰ ਕਰਾ, ਤੂੰ ਤਾਂ ਮਾਲਕ ਹੈ। ਕਹਿਣ ਲੱਗਾ ਜੀ ਮੈਂ ਆਰਜ਼ੀ ਮਾਲਕ ਹਾਂ। ਅਤੇ ਮੈਂ ਕਿਹਾ ਜਿਹਦੇ ਨਾਂ ਰਜਿਸਟਰੀ ਹੈ ਉਹ ਵੀ ਆਰਜ਼ੀ ਮਾਲਕ ਹੈ, ਪਤਾ ਨਹੀਂ ਅਗਲਾ ਡੰਗ ਅਤੇ ਅਗਲਾ ਦਿਨ ਉਹਨੂੰ ਨਸੀਬ ਹੋਣਾ ਕਿ ਨਹੀਂ ਹੋਣਾ। ਮੇਰੇ ਸਾਹਮਣੇ ਦਰਜਨੋਂ ਐਸੀਆਂ ਮਿਸਾਲਾਂ ਨੇ, ਮਾਲਕ ਮਕਾਨ ਨੇ ਘਰ ਬਣਾਇਆ, ਸਾਰੀ ਜ਼ਿੰਦਗੀ ਕਿਰਾਏਦਾਰ ਹੀ ਉੱਥੇ ਵਸਿਆ, ਉੱਚੀ ਬੋਲੋ ਉਹਨੂੰ ਇੱਕ ਰਾਤ ਵੀ ਆਪਣੇ ਘਰ 'ਚ ਰਹਿਣਾ ਨਸੀਬ ਹੋਇਆ। ਇਸ ਵਾਸਤੇ ਸ਼ੈਤਾਨ ਦਾ ਕੰਮ ਹੈ ਤੁਹਾਨੂੰ ਨਸ਼ੁਕਰੀ ਵੱਲ ਲੈ ਕੇ ਜਾਣਾ, ਬੇਕਦਰੀ ਵੱਲ ਲੈ ਕੇ ਜਾਣਾ। ਜਿਹੜਾ ਬੰਦਾ ਹਾਲ 'ਤੇ ਖੁਸ਼ ਨਹੀਂ ਨਾ ਰਹਿੰਦਾ, ਮੇਰੇ ਵੱਲ ਵੇਖਣਾ, ਜਿਹੜਾ ਬੰਦਾ ਹਾਲ 'ਤੇ ਖੁਸ਼ ਨਹੀਂ ਨਾ ਰਹਿੰਦਾ, ਉੱਚੀ ਬੋਲੋ ਉਹਦਾ ਮੁਸਤਕਬਲ ਰੋਸ਼ਨ ਹੋ ਸਕਦਾ। ਤੋ ਮੇਰੇ ਭਾਈਓ, ਇਹਨਾਂ ਨੇਮਤਾਂ 'ਚੋਂ ਘਰ ਵੀ ਅੱਲਾਹ ਪਾਕ ਦੀ ਬਹੁਤ ਬੜੀ ਨਿਮਤ ਹੈ। ਅੱਛਾ, ਤੁਸੀਂ ਸੰਜੀਦਾ ਹਬਾਬ ਹੋ, ਜਿਹੜੇ ਹਬਸ ਅੰਦਰ ਗਰਮੀ ਅੰਦਰ ਇੰਨੀ ਕਸਰਤ ਨਾਲ ਮਰਦੋ ਖਵਾਤੀਨ ਆਏ ਹੋ ਨਾ, ਤੁਹਾਡੇ ਤੋਂ ਸਾਨੂੰ ਕੁਝ ਉਮੀਦਾਂ ਵਾਬਸਤਾ ਨੇ। ਤੁਸੀਂ ਅਗਰ ਇੱਕ ਲਿਸਟ ਬਣਾਓ ਨਾ ਕਿ ਇਸ ਟਾਈਮ ਮੁਆਸ਼ਰੇ ਦੇ ਅੰਦਰ ਖਰਾਬੀ ਦੀਆਂ ਵੱਡੀਆਂ ਵੱਡੀਆਂ 5-7 ਜੜ੍ਹਾਂ ਕਿਹੜੀਆਂ ਨੇ ਜਿਹਦੇ ਨਾਲ ਮੁਆਸ਼ਰਾ ਬਰਬਾਦ ਹੋ ਗਿਆ, ਮੁਆਸ਼ਰਾ ਦਰਿੰਦਿਆਂ ਦਾ ਬਣ ਗਿਆ, ਇਨਸਾਨੀ ਸ਼ਕਲ ਦੇ ਅੰਦਰ ਜਾਨਵਰ ਲੱਗੇ ਫਿਰਦੇ ਨੇ ਮੁਆਸ਼ਰੇ ਅੰਦਰ। ਤੁਸੀਂ ਕਹੋ ਨਾ ਜੀ ਇਹਦੀਆਂ ਇਹ 4-5 ਵੱਡੀਆਂ ਵੱਡੀਆਂ ਜੜ੍ਹਾਂ ਨੇ, ਉਹਨਾਂ ਜੜ੍ਹਾਂ ਤੋਂ ਇੱਕ ਬੁਨਿਆਦੀ ਖਰਾਬੀ ਦੀ ਜੜ੍ਹ ਇਹ ਵੇ ਕਿ ਸਾਡੇ ਘਰਾਣੇ ਠੀਕ ਨਹੀਂ। ਮੇਰੇ ਭਾਈ ਜਾਨ, ਕੱਲ ਖੋਲ੍ਹ ਕੇ ਸੁਣਨਾ ਬੇਟਾ, ਕਦੀ ਫਿਕਰ ਵਾਲੀ ਗੁਫ਼ਤਗੂ ਵੀ ਸੁਣਿਆ ਕਰੋ, ਇਹਨੂੰ ਹਜ਼ਮ ਕਰਿਆ ਕਰੋ ਬੇਟਾ, ਇੱਧਰ ਵੇਖ, ਅਮਲ ਦੇ ਜਜ਼ਬੇ ਨਾਲ ਬੇਟੇ ਸੁਣਿਆ ਕਰੋ। 4 ਦਿਨ ਦੀ ਜ਼ਿੰਦਗੀ ਗੁਜ਼ਾਰਨੀ ਹੈ, ਠਾਠ ਬਾਠ ਨਾ ਗੁਜ਼ਾਰ, ਕੋਈ ਸੋਹਣੇ ਨਿਸ਼ਾਨਾ ਛੱਡ ਕੇ ਜਾ। ਨਵੇਂ ਸਿਰੇ ਤੋਂ ਮੁਸਲਮਾਨ ਹੋਣ ਦੀ ਜ਼ਰੂਰਤ ਹੈ। ਆ ਜਿਹੜਾ ਮਨਾਜ਼ਰਾਨਾ ਮਾਹੌਲ ਬਣ ਗਿਆ ਨਾ, ਇਹਦੇ 'ਤੇ ਕੀਚੜੋ ਛਾੜ ਲਓ, ਇਹਦੇ 'ਤੇ ਘੱਟਾ ਪਾ ਦਿਓ, ਇਹਨੂੰ ਗੁਸਤਾਖ ਬਣਾ ਦਿਓ, ਇਹਨੂੰ ਜਹਨਮੀ ਬਣਾ ਦਿਓ। ਇਹ ਜਾਹਿਲ ਮੌਲਵੀਆਂ ਦੇ ਕਲਚਰ ਨੇ ਤੁਹਾਨੂੰ ਅੱਛਾ ਇਨਸਾਨ ਔਰ ਮਿਸਾਲੀ ਮੁਸਲਮਾਨ ਨਹੀਂ ਬਣਨ ਦਿੱਤਾ। ਨਵੇਂ ਸਿਰੇ ਤੋਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਔਰ ਅੱਜ ਤੋਂ ਬਾਅਦ ਆਪਣੇ ਘਰਾਂ 'ਚ ਇਹ ਚੀਜ਼ਾਂ ਅਪਲਾਈ ਕਰਨਾ। ਖਰਾਬੀ ਦੀ ਇੱਕ ਸਭ ਨਾਲੋਂ ਬੜੀ ਵਜ੍ਹਾ, ਜਦੋਂ ਘਰ ਠੀਕ ਨਾ ਹੋਵੇ, ਸਾਰਿਆਂ ਮਿਲ ਕੇ ਬੋਲਣਾ ਹੈ, ਮੁਆਸ਼ਰਾ ਠੀਕ ਹੋ ਸਕਦਾ? ਭਾਈ ਜਾਨ, ਪਹਿਲਾ ਮਦਰਸਾ ਘਰ ਹੈ, ਪਹਿਲਾ ਸਕੂਲ ਬੋਲਿਆ ਜਿਹਨਾਂ, ਪਹਿਲਾ ਕਾਲਜ, ਪਹਿਲੀ ਤਰਬੀਅਤ ਗਾ, ਪਹਿਲੀ ਯੂਨੀਵਰਸਿਟੀ। ਉਹ ਜਿਹਨੇ ਜੱਜ ਬਣਨਾ ਉਹਨੇ ਪਹਿਲੇ ਘਰ 'ਚ ਹੀ ਵਕਤ ਗੁਜ਼ਾਰਨਾ, ਜਿਹਨੇ ਇੰਜੀਨੀਅਰ ਬਣਨਾ ਉਹਨੇ ਪਹਿਲੇ ਘਰ 'ਚ ਹੀ ਵਕਤ ਗੁਜ਼ਾਰਨਾ, ਜਿਹਨੇ ਮੌਲਵੀ ਬਣਨਾ ਉਹਨੇ ਪਹਿਲੇ
ਤੇ ਜਿਨ੍ਹਾਂ ਵਾਲਦੈਨ ਨੇ ਘਰ ਦੇ ਅੰਦਰ ਬੱਚਿਆਂ ਨੂੰ ਸੋਹਣਾ ਮਾਹੌਲ ਦਿੱਤਾ ਨਾ, ਉਹਨਾਂ ਦੇ ਬੱਚੇ ਚੱਲਦੇ ਫਿਰਦੇ ਰੱਬ ਦੀ ਜ਼ਮੀਨ ਤੇ ਅੱਲਾ ਦੀ ਨਿਸ਼ਾਨੀ ਤੇ ਅੱਲਾ ਪਾਕ ਦੇ ਵਲੀ ਹੋਇਆ ਕਰਦੇ ਨੇ। ਤੇ ਜਦੋਂ ਘਰ ਵਿਗੜ ਜਾਣ, ਜਿਸ ਬੰਦੇ ਦੀਆਂ ਆਦਤਾਂ, ਪੁੱਤ ਮੇਰੀ ਗੱਲ ਧਿਆਨ ਨਾਲ ਸੁਣੀ, ਜਿਸ ਬੰਦੇ ਦੀਆਂ ਆਦਤਾਂ ਘਰ 'ਚ ਵਿਗੜ ਜਾਂਦੀਆਂ ਨੇ ਨਾ, ਘਰ ਦੀਆਂ ਵਿਗੜੀਆਂ ਆਦਤਾਂ ਬੈਤੁੱਲਾ ਦੇ ਸਾਏ ਤਲੇ ਜਾ ਕੇ ਵੀ ਠੀਕ ਹੁੰਦੀਆਂ। ਅੱਛਾ, ਵੈਸੇ ਆਫ ਜੀ, ਇਹ ਵੀ ਇੱਕ ਨਾ ਅਜੀਬ ਜੀ ਗੱਲ ਹੀ ਹੈ, ਇਹਨੂੰ ਦੋਗਲੀ ਪਲੀਸੀ ਕਹਿ ਲਓ ਜਾਂ ਝਾਵਾਂ ਪੁਣਾ ਕਹਿ ਲਓ ਜਾਂ ਇਹਨੂੰ ਜਹਾਲਤ ਕਹਿ ਲਓ, ਕਿ ਹਰ ਦੂਸਰੇ ਬੰਦੇ ਦੀ ਖਾਹਿਸ਼ ਹੈ ਫੌਜ ਠੀਕ ਹੋ ਜਾਏ। ਧਿਆਨ ਕਰਿਓ, ਕੌਣ ਠੀਕ ਹੋ ਜਾਏ? ਫੌਜ ਠੀਕ ਹੋ ਜਾਏ। ਹੁਕਮਰਾਨ ਬੋਲਿਆ ਜੇ, ਸਿਆਸਤਦਾਨ, ਜੱਜ, ਘਰ ਆਪਣਾ ਠੀਕ ਨਹੀਂ ਕਰਦਾ। ਜੱਜ ਜਿੱਥੇ ਪੈਦਾ ਹੋ ਰਿਹਾ ਜਾਂ ਜਿੱਥੇ ਜੱਜ ਨੇ ਪੈਦਾ ਹੋਣਾ ਉਹਨੂੰ ਠੀਕ ਨਹੀਂ ਕਰਦਾ, ਜਿੱਥੇ ਸਿਆਸਤਦਾਨ ਨੇ ਪੈਦਾ ਹੋਣਾ ਜਾਂ ਹੋ ਰਿਹਾ ਉਹਨੂੰ ਠੀਕ ਨਹੀਂ ਕਰਦਾ, ਜਿੱਥੇ ਮੌਲਵੀ ਪੈਦਾ ਹੋਇਆ ਉਸ ਜਗ੍ਹਾ ਨੂੰ ਠੀਕ ਨਹੀਂ ਕਰਦਾ। ਉਹ ਮੇਰੇ ਪਿਆਰੇ ਭਾਈ, ਮੇਰੇ ਅੱਜ ਦੇ ਖੁਤਬੇ 'ਚ ਐਨੀ ਗੱਲ ਹੀ ਲੈ ਜਾ ਹਾਂ, ਤੂੰ ਆ ਜਿਹੜਾ 2.5 ਮਰਲੇ ਦਾ ਤੇਰਾ ਮਕਾਨ ਹੈ ਨਾ, 5 ਮਰਲੇ ਦਾ ਮਕਾਨ ਹੈ ਨਾ, 3.5 ਮਰਲੇ ਦਾ ਮਕਾਨ ਹੈ ਨਾ, 4 ਮਰਲੇ ਦਾ, 5 ਮਰਲੇ ਦਾ, 10 ਮਰਲੇ ਦਾ, ਕਨਾਲ ਦਾ, ਭਾਈ ਤੂੰ ਇਸ ਘਰ ਦਾ ਹੁਕਮਰਾਨ ਹੈ, ਇਹਦਾ ਸਦਰ ਵੀ ਤੂੰ ਹੈ, ਅਤੇ ਉੱਚੀ ਬੋਲੋ ਵਜ਼ੀਰ ਆਜ਼ਮ ਵੀ ਤੂੰ ਹੈ, ਵਜ਼ੀਰ ਖਾਰਜਾ ਵੀ, ਅਤੇ ਬੇਗਮ ਤੇਰੀ ਵਜ਼ੀਰ ਦਾਖਲਾ, ਅਤੇ ਕਈ ਮੀਆਂ ਬੀਵੀ ਇਹਨਾਂ ਜੋੜਿਆਂ ਨੇ ਘਰ 'ਚ ਜਿਹੜੀ ਅੱਤ ਚੁੱਕੀ ਹੈ ਅਤੇ ਔਲਾਦ ਦੇ ਸਾਹਮਣੇ ਜੋ ਤਮਾਸ਼ਾ ਲਾਇਆ, ਦੱਸੋ ਮੁਆਸ਼ਰਾ ਇਸ ਤਰ੍ਹਾਂ ਬਿਹਤਰ ਹੁੰਦਾ? 2.5 ਮਰਲੇ 'ਚ ਤੇਰੇ ਕੋਲ ਹਕੂਮਤ ਜੱਜ ਦੀ ਹੁੰਦੀ ਨਹੀਂ, ਅਤੇ ਫੌਜ ਤੋਂ ਪੂਰੇ ਪਾਕਿਸਤਾਨ ਦੀ ਠੀਕ ਕਰਨੀ ਹੈ, ਜੱਜ ਤੋਂ ਪੂਰੇ ਪਾਕਿਸਤਾਨ ਦੇ ਠੀਕ ਕਰਨੇ ਨੇ? ਉਹ ਮੰਜੇ ਥੱਲੇ ਸੋਟਾ ਫੇਰ ਬੇਟਾ, ਵਕਤ ਨਾ ਜ਼ਾਇਆ ਕਰ, ਇੱਧਰ ਵੇ ਆ ਸੁਭਾਨ ਅੱਲਾ ਦੀਆਂ ਛੱਲਾਂ, ਮੌਲੀ ਸਾਹਿਬ ਜੀ ਫਲਾਣਾ ਸ਼ੇਰ ਸੁਣਾਇਓ, ਫਲਾਣਾ ਸ਼ੇਰ ਸੁਣਾਇਓ, ਔਰ ਮੈਂ ਹੱਥ ਨਹੀਂ ਜੋੜਦਾ, ਮੈਂ ਅਰਜ਼ ਕਰਨਾ, ਔਰ ਰੱਬ ਦਾ ਵਾਸਤਾ ਮੌਲਵੀਆਂ ਕੋਲੋਂ ਮਨਪਸੰਦ ਡਿਸ਼ਾਂ ਸੁਣਨੀਆਂ ਬੰਦ ਕਰ ਦਿਓ, ਉਹਨਾਂ ਨੂੰ ਇਲਮ ਬਿਆਨ ਕਰਨ ਦਿਓ, ਉਹਨਾਂ ਨੂੰ ਤਰਬੀਅਤ ਬਿਆਨ ਕਰਨ ਦਿਓ। ਔਰ ਬੇਟਾ, 40-40 ਸਾਲ ਹੋ ਗਏ ਨੇ ਸਾਨੂੰ ਕਲਮਾ ਪੜ੍ਹਿਆ, ਜਾਨਵਰ ਦੇ ਜਾਨਵਰ ਘਰ ਸਾਡੇ ਕਬਾੜ ਖਾਨੇ, ਮੁਰਦਾ ਖਾਨੇ, ਸ਼ੈਤਾਨੀ ਡੇਰੇ, ਟੈਲਾਂ। ਅੱਛਾ, ਬੜੀ ਅੱਡੀ ਚੁੱਕ ਕੇ ਟੁਰਦਾ ਹਜੀ ਟੈਲ। ਮੈਨੂੰ ਇੱਕ ਬੰਦਾ ਆਉਂਦਾ, ਸ਼ੇਖ ਸਾਹਿਬ ਅੱਲਾ ਨੇ ਇੰਨਾ ਦਿੱਤਾ, ਇੰਨਾ ਦਿੱਤਾ, ਮੇਰੇ ਘਰ ਦਾ ਕੋਈ ਕੋਨਾ ਐਸਾ ਨਹੀਂ ਜਿੱਥੇ ਟੈਲ ਨਾ ਲੱਗੀ ਹੋਏ। ਉਹ ਟੈਲਾਂ ਲਾਉਣਾ ਵੀ ਘਰ ਕੀਮਤੀ ਹੁੰਦੇ ਨੇ। ਜਿਸ ਨਬੀ ਨੇ ਸਲਾਤ ਉਸਲਾਮ ਦਾ ਕਲਮਾ ਪੜ੍ਹਿਆ ਨਾ, ਅੰਨਾ ਫਰਾਸ਼ ਨਬੀ ਸੱਲੱਲਾਹੁ ਅਲੈਹਿ ਵਸੱਲਮ ਕਾਨਾ ਯਨਾਮੁ ਅਲੈਹਿ ਮਿਨ ਆਦਮਿਨ ਵਹਸ਼ਫੁਹੁ ਲੀਫ। ਨਬੀ ਸਲਾਤ ਉਸਲਾਮ ਜਿਸ ਬਿਸਤਰ 'ਤੇ ਲੇਟਦੇ ਸਨ ਨਾ, ਉਸ ਬਿਸਤਰੇ ਦੀ ਹਾਲਤ ਇਹ ਸੀ, ਸਿਆਬਾ ਬਿਆਨ ਕਰਦੇ ਨੇ, ਚਮੜੇ ਦਾ ਬਿਸਤਰਾ ਸੀ ਅਤੇ ਉਹਦੇ ਅੰਦਰ ਜਿਹੜੀ ਭਰਾਈ ਸੀ ਨਾ, ਉਹ ਦਰਖਤ ਦੇ ਪੱਤਿਆਂ ਦੀ ਭਰਾਈ ਸੀ। ਔਰ ਘਰ ਦੇ ਅੰਦਰ ਫਰਿੱਜਾਂ ਨਹੀਂ ਸਨ ਭਰੀਆਂ, ਅਨਾਜ ਦੇ ਢੇਰ ਨਹੀਂ ਸੀ ਲੱਗੇ। ਤਵੱਜੋ ਕਰਿਓ ਜੇ, ਜਿਸ ਨਬੀ ਪਾਕ ਦਾ ਤੁਸੀਂ ਕਰਮਾ ਪੜ੍ਹਿਆ, ਗਾਲਬਨ ਬੁਖਾਰੀ 'ਚ ਆਉਂਦਾ, ਹਜ਼ਰਤ ਉਮਰ ਫਰਮਾਉਂਦੇ ਨੇ, ਮੈਂ ਇੱਕ ਦਿਨ ਘਰ ਗਿਆ ਨਬੀ ਪਾਕ ਦੇ ਹੁਜਰੇ ਪਾਕ 'ਚ, ਅਤੇ ਉਹ ਚਟਾਈ ਦੇ ਨਿਸ਼ਾਨ ਜਿਸਮ ਪਾਕ 'ਚ ਪਏ, ਅਤੇ ਇੱਕ ਪਾਸੇ ਕੋਨੇ 'ਤੇ ਥੋੜ੍ਹੇ ਜਿਹੇ ਜੌ ਪਏ ਸਨ, ਦੂਸਰੇ ਪਾਸੇ ਗਾਲਬਨ ਦਰਖਤ ਦੇ ਪੱਤੇ ਪਏ ਸਨ। ਅਤੇ ਨਬੀ ਇਸਲਾਮ ਨੂੰ ਜਦੋਂ ਭੁੱਖ ਲੱਗਦੀ ਸੀ ਨਾ, ਜਦੋਂ ਜੌ ਮੁੱਕ ਜਾਂਦੇ ਹਨ, ਨਬੀ ਪਾਕ ਇਸਲਾਮ ਦਰਖਤ ਦੇ ਪੱਤੇ ਖਾ ਕੇ ਗੁਜ਼ਾਰੇ ਕਰਦੇ ਸਨ। ਬੀਬੀ, ਤੇਰੇ ਘਰ ਫਰਿੱਜਾਂ ਭਰੀਆਂ ਵੀ ਨੇ, ਫਿਰ ਵੀ ਤੇਰੀ ਜ਼ੁਬਾਨ 'ਤੇ ਅਲਹਮਦੁਲਿਲਾ ਨਹੀਂ। ਦੂਰ ਬਿਨਾ ਲਾ ਕੇ ਬੈਠੀ ਹੈ ਕਿ ਖਾਮਨ 'ਤੇ ਅਟੈਕ ਕਦੋਂ ਕਰਨਾ, ਨਸ਼ੁਕਰੀ ਕਦੋਂ ਕਰਨੀ ਹੈ, ਸ਼ਿਕਵੇ ਵਾਲੀ ਗੱਲ ਕਦੋਂ ਕਰਨੀ ਹੈ? ਨਬੀ ਪਾਕ ਦੇ ਘਰ ਅੰਦਰ ਪੱਤੇ ਪਏ ਨੇ, ਮੇਰੇ ਪੈਗੰਬਰ ਕਦੀ ਪੱਤੇ ਖਾ ਕੇ ਰੱਬ ਦਾ ਸ਼ੁਕਰ ਅਦਾ ਕਰਦੇ?
ਹਾਲਾਂ ਰਸੂਲ ਪਾਕ ਅਲੈਹਿਸਲਾਮ ਨੂੰ ਕਈ ਦਫ਼ਾ ਆਫਰ ਹੋਈ, ਇਮਾਨਦਾਰ ਨਾਲ ਦੱਸੋ ਅਗਰ ਅੱਲਾਹ ਚਾਹੁੰਦਾ ਰਸੂਲ ਪਾਕ ਅਲੈਹਿਸਲਾਮ ਖਾਹਿਸ਼ ਕਰਦੇ, ਉਹ ਟੈਲਾਂ 'ਤੇ ਫਖਰ ਕਰਨ ਵਾਲੇ ਹੋ, ਉਹ ਮਹਿੰਗੇ ਦਰਵਾਜ਼ਿਆਂ 'ਤੇ ਫਖਰ ਕਰਨ ਵਾਲੇ ਹੋ, ਉਹ ਕਰੋੜਾਂ ਰੁਪਇਆ ਮਕਾਨਾਂ 'ਤੇ ਲਾਉਣ ਵਾਲੇ ਹੋ, ਅਗਰ ਨਬੀ ਅਲੈਹਿਸ ਸਲਾਮ ਪਸੰਦ ਕਰਦੇ, ਸੋਹਣਾ ਰੱਬ ਚਾਹੁੰਦਾ, ਤਾਂ ਨਬੀ ਪਾਕ ਨੂੰ ਸੋਨੇ ਦੇ ਮਹੱਲਾਤ ਮਿਲ ਸਕਦੇ ਸਨ ਕਿ ਨਹੀਂ? ਰਸੂਲ ਪਾ ਇਹ ਮੈਂ ਗਰੀਬਾਂ ਨਾਲ ਗੱਲ ਕਰਨਾ, 15,000 ਲੈਂਦਾ, 20,000 ਲੈਂਦਾ, ਹੌਲਾ ਨਾ ਸਮਝਿਆ ਕਰ। ਮੈਂ ਰਾਤੀ ਨਾ ਇੱਕ ਜਗ੍ਹਾ 'ਤੇ ਦਮ ਕੀਤਾ, ਉਹ ਖਾਤੂਨ ਮੈਨੂੰ ਪਤਾ ਕੀ ਕਹਿਣ ਲੱਗੀ, ਉਹਨੇ ਮੈਨੂੰ ਕੋਈ ਆਂਦੀ ਜੀ ਫੀਸ ਕਿੰਨੀ, ਮੈਂ ਕਿਹਾ ਬੀਬੀ ਮੈਂ ਨਹੀਂ ਫੀਸ ਲੈਂਦਾ। ਉਹਨੇ ਕਿਹਾ ਅੱਛਾ ਕਰ ਸਾਹਿਬ, ਮੇਰੇ ਹਾਲਾਤ ਬਿਹਤਰ ਹੋਏ ਨਾ ਤਾਂ ਮੈਂ ਇਨਸ਼ਾਅੱਲਾ ਜ਼ਰੂਰ ਤੁਹਾਨੂੰ ਡਬਲ ਫੀਸ ਦੇਵਾਂਗੀ। ਮੈਂ ਕਿਹਾ ਧੀਏ ਆਹ ਗੱਲ ਨਹੀਂ ਕਰਨੀ, ਅੱਲਾ ਨੇ ਤੈਨੂੰ ਧੋਈ ਦਿੱਤੀ ਹੈ, ਸੁਣਨ ਦਿੱਤੀ ਹੈ, ਗੈਰਤ 'ਤੇ ਪਰਦਾ ਦਿੱਤਾ, ਤੇਰੇ ਜਿਹਾ ਬਿਹਤਰ ਹਾਲਾਤ ਅੱਲਾ ਦੀ ਕਸਮੇ ਕਿਸੇ ਦੇ ਹੋ ਹੀ ਨਹੀਂ ਸਕਦੇ। ਟਕਿਆਂ ਨਾਲ ਵੀ ਕਦੀ ਹਾਲਾਤ ਬਿਹਤਰ ਹੋਏ ਨੇ? ਟੈਲਾਂ 'ਚ ਆਪਣਾ ਆਪ ਤੋਲਦੇ ਮਾਪਦੇ ਫਿਰਦੇ ਹੋ? ਤੋ ਮੇਰੇ ਪਿਆਰੇ ਭਾਈਓ, ਆਓ, ਘਰ ਕੈਸਾ ਹੋਵੇ ਅਤੇ ਘਰ ਵਾਲੇ ਕੈਸੇ ਹੋਣ। ਅੱਛਾ ਮਾਨ ਨਾ ਦੱਸੋ, ਇਹ ਮੌਜੂ ਸੁਣਨ ਨੂੰ ਦਿਲ ਕਰਦਾ ਜੇ ਕਿ ਨਹੀਂ? ਘਰ ਕੈਸਾ ਹੋਵੇ ਅਤੇ ਘਰ ਵਾਲੇ ਕੈਸੇ ਹੋਣ? ਐਵੇਂ ਜੱਜਾਂ ਦੇ ਮਗਰ ਪਿਆ ਏ, ਸਿਆਸਤਦਾਨਾਂ ਦੇ ਮਗਰ ਪਿਆ ਏ, ਉਹ ਮੰਜੇ ਥੱਲੇ ਡਾਂਗ ਫੇਰ, ਘਰ ਵੱਲ ਆਪਣੀ ਨਜ਼ਰ ਕਰ। ਸਦਰ ਸਾਹਿਬ, ਵਜ਼ੀਰ ਆਜ਼ਮ ਸਾਹਿਬ, ਵਜ਼ੀਰ ਖਾਰਜਾ ਸਾਹਿਬ, ਦਾਖਲਾ ਸਾਹਿਬ, ਇੱਥੇ ਤੁਹਾਡੀ ਹਕੂਮਤ ਏ, ਇੱਥੇ ਗੌਰ ਕਰੋ, ਪਿੱਛੇ ਕੀ ਛੱਡ ਕੇ ਜਾ ਰਹੇ ਹੋ? ਗੁੱਸਾ ਨਾ ਕਰਿਆ ਜੇ ਮੇਰੇ ਫੈਸਲਾਬਾਦ ਬਜ਼ੁਰਗੋ, ਐਸੇ ਘਰਾਣੇ ਜੇ ਆਪਣੇ ਘਰ 'ਚ ਖਿਲਾਫ ਤਾਂ ਛੱਟ ਗਿਆ ਜੇ, ਕਬਰਾਂ ਕਾਲੀਆਂ ਹੋ ਰਹੀਆਂ ਜੇ ਡੇਲੀ। ਘਰ ਕੈਸਾ ਹੋਵੇ, ਘਰ ਵਾਲਾ ਕੈਸਾ ਹੋਵੇ, ਘਰ ਦਾ ਮਾਹੌਲ ਕੈਸਾ ਹੋਵੇ? ਪਹਿਲੀ ਗੱਲ ਕੰਨ ਖੋਲ ਕੇ ਸੁਣਿਆ ਜੇ, ਘਰ ਦੇ ਅੰਦਰ ਬਾਪ ਦਾ ਰਾਜ ਹੋਣਾ ਚਾਹੀਦਾ, ਘਰ ਦੇ ਅੰਦਰ ਮਰਦ ਦਾ ਰਾਜ ਹੋਣਾ ਚਾਹੀਦਾ। ਵੇਖੋ ਜੀ, ਖਾਤੂਨ ਦਾ ਪਤਾ ਕੀ ਕੰਮ ਹੈ, ਧਿਆਨ ਕਰਿਓ। ਬੱਚੀ ਦੀ ਰਿਸ਼ਤੇ ਦਾ ਮਾਮਲਾ ਆਇਆ, ਕਿਸੇ ਦੇ ਨਾਲ ਕੋਈ ਸੁਲਾ ਸਫਾਈ ਦਾ ਮਾਮਲਾ ਆਇਆ, ਕਿਸੇ ਗੱਲ 'ਚ ਕੋਈ ਮਸ਼ਵਰਾ, ਉਹ ਬਸ ਇੰਨੀ ਗੱਲ ਹੀ ਕਵੇ, ਮੈਂ ਤਾਂ ਘਰ ਦੇ ਮਾਮਲਾਤ ਵਹਿੰਦੀ ਹਾਂ, ਤੁਸੀਂ ਨਾ ਬੱਚੀਆਂ ਦੇ ਅੱਬੂ ਨੂੰ ਪੁੱਛੋ। ਲਓ ਬੀਬੀ, ਇੰਨੇ ਗੱਲ ਦੇ ਨਾਲ ਤੂੰ ਕਿੰਨੇ ਸਕੂਨ 'ਚ ਆ ਗਈ ਹੈ, ਕੀ ਜ਼ਰੂਰਤ ਪਈ ਹੈ ਖੱਬੇ ਸੱਜੇ ਐਵੇਂ ਟੰਗ ਅੜਾਉਣ ਦੀ, ਅਤੇ ਖੁਦ ਵੀ ਪਰੇਸ਼ਾਨ ਹੋਣ ਦੀ, ਅਤੇ ਖਾਮਦ ਨੂੰ ਵੀ ਕਰਨ ਦੀ? ਇੰਨੀ ਗੱਲ ਕਹੋ ਜੀ, ਮੈਂ ਤਾਂ ਉਹ ਹੀ ਕਰਨਾ ਜੋ ਬੱਚੀਆਂ ਦੇ ਅੱਬੂ ਨੇ ਕਹਿਣਾ। ਮੇਰੇ ਸਾਹਮਣੇ 38 ਕੇਸ ਐਸੇ ਆਏ ਨੇ, ਮਾਂ ਨੇ ਅਤੇ ਧੀ ਨੇ ਬਾਪ ਤੋਂ ਚੋਰੀ ਚੋਰੀ ਕੁਝ ਫੈਸਲੇ ਕੀਤੇ ਨੇ ਰਿਸ਼ਤੇ ਦੇ, ਕੁਝ ਫੈਸਲੇ ਕੀਤੇ ਨੇ ਹੋਰ ਅਕਾਲੀ ਸਕੂਲ ਦਾਖਲੇ ਦੇ, ਬਾਪ ਨੂੰ ਇਗਨੋਰ ਕੀਤਾ, ਸਰਪ੍ਰਸ ਨੂੰ ਇਗਨੋਰ ਕੀਤਾ, ਐ ਮੈਂ ਮਿੰਬਰ 'ਤੇ ਖੜਾ ਜੇ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪੂਰੇ ਖਾਨਦਾਨ ਨੂੰ ਵੀ ਬੇਇੱਜ਼ਤ ਕਰਵਾਇਆ ਅਤੇ ਆਪਣੀਆਂ ਖੁਸ਼ੀਆਂ ਦਾ ਵੀ ਕਤਲ ਕੀਤਾ। ਇੱਜ਼ਤ ਵਾਲਾ ਘਰਾਨਾ ਹੋ ਜੇ, ਜੇ ਖਾਮਦ ਬਾਪ ਘਰ ਦਾ ਸਰਬਰਾਹ ਦੀਨਦਾਰ ਏ, ਸਮਝਦਾਰ ਏ, ਅਤੇ ਫਿਰ ਉਹਦਾ ਰਾਜ ਹੋਣਾ ਚਾਹੀਦਾ। ਹੁਣ ਤਵੱਜੋ ਮੇਰੇ ਵੱਲ ਕਰਿਓ, ਇੱਕ ਬੱਚੇ ਦਾ ਨਾ ਬਾਪ ਫੌਤ ਹੋ ਗਿਆ, ਬੇਟਾ ਕੈਮਰਾ ਮੇਰੇ ਵੱਲ ਫਿੱਟ ਕਰ ਦੇ, ਹੁਣ ਕੈਮਰਾ ਨਹੀਂ ਘੁਮਾਉਣਾ। ਮੈਂ ਉਹਨੂੰ ਆਖਿਆ, ਯਾਰ ਬੜਾ ਅੱਡੀ ਚੁੱਕ ਚੁੱਕ ਕੇ ਪਿਓ ਅੱਗੋਂ ਬੋਲਦਾ ਸੀ, ਬਦਬਖਤਾ, ਹੁਣ ਮਰ ਗਿਆ ਹੀ, ਸੀਨੇ ਠੰਡ ਪੈ ਗਈ, ਉਹ ਢਾਈ ਮਾਰ ਕੇ ਰੋ ਕੇ ਮੈਨੂੰ ਪਤਾ ਕੀ ਆਉਂਦਾ, ਆਂਦਾ ਕਾਰੀ ਸਾਹਿਬ ਠੀਕ ਹੈ, ਗਲਤੀ ਤਾਂ ਹੋ ਗਈ, ਲੇਕਿਨ ਮੇਰਾ ਕਸੂਰ ਨਹੀਂ, ਮਾਂ ਦਾ ਵੀ ਕਸੂਰ ਹੈ, ਮਾਂ ਨੇ ਵੀ ਮੈਨੂੰ ਨਾ ਹਰ ਵੇਲੇ ਭਰ ਕੇ ਹੀ ਰੱਖਿਆ, ਇੱਕੋ ਹੀ ਸਬਕ ਭਰਾਇਆ ਸੀ ਕਿ ਤੇਰਾ ਪਿਓ ਚੰਗਾ ਨਹੀਂ। ਉਹਨੇ ਹਰ ਵੇਲੇ ਇੱਕ ਹੀ ਘਰ 'ਚ ਗੱਲ ਕੀਤੀ ਕਿ ਇਹ ਮੈਂ ਹੀ ਹਾਂ ਜਿਹਨੇ ਇਹਦੇ ਨਾਲ ਗੁਜ਼ਾਰਾ ਕਰ ਲਿਆ, ਪੁੱਤਰ ਮੈਂ ਤੁਹਾਡੀ ਵਜ੍ਹਾ ਤੋਂ ਚੁੱਪ ਕੀਤੀ ਰਹੀ ਹਾਂ। ਜਿਹਨੂੰ ਅੱਲਾ ਨੇ ਕਵਾਮ ਬਣਾਇਆ ਆਪਣੇ ਘਰਾਂ 'ਚ, ਉਹਨਾਂ ਨੂੰ ਕਵਾਮ ਰਹਿਣ ਦਿਓ। ਔਰ ਦੂਸਰੀ ਗੱਲ ਤਵੱਜੋ ਨਾ ਸੁਣਨਾ,
ਘਰ ਦਾ ਮਾਹੌਲ ਕੈਸਾ ਹੋਵੇ? ਘਰ ਦਾ ਰਾਜ਼ ਜਿਹੜਾ ਨਾ, ਇਹ ਘਰ ਦੇ ਵਿੱਚ ਹੀ ਰਹਿਣਾ ਚਾਹੀਦਾ। ਉੱਚੀ ਬੋਲੋ, ਆਪਣੇ ਘਰ ਦਾ ਬੰਦਾ ਆਪ ਤਮਾਸ਼ਾ ਲਾਏ, ਉਹਨੂੰ ਅਕਲਮੰਦ ਕਹਿ ਸਕਦੇ ਹੋ? ਘਰ ਦਾ ਰਾਜ਼ ਘਰ 'ਚ ਰੱਖੋ। ਕਿਸੇ ਨਾ ਕਿਸੇ ਘਰ 'ਚ ਕੋਈ ਨਾ ਕੋਈ ਕਮੀ ਕੁਤਾਈ ਜ਼ਰੂਰ ਹੁੰਦੀ ਹੈ। ਸਾਡੇ ਘਰਾਣੇ ਕੋਈ ਨਬੀਆਂ ਦੇ ਘਰਾਣੇ ਨਹੀਂ ਜਿੱਥੇ ਕੋਈ ਕਮੀ ਕੁਤਾਈ ਨਹੀਂ ਹੋ ਸਕਦੀ। ਘਰ ਦਾ ਰਾਜ਼ ਘਰ 'ਚ ਰਹਿਣਾ ਚਾਹੀਦਾ। ਔਰ ਦੋ ਬੰਦਿਆਂ ਦਾ ਬੜਾ ਕਿਰਦਾਰ ਹੈ ਘਰ ਦਾ ਰਾਜ਼ ਘਰ 'ਚ ਰੱਖਣ 'ਚ। ਇੱਕ ਤੇ ਬੀਵੀ ਦਾ ਬੜਾ ਕਿਰਦਾਰ ਹੈ ਔਰ ਦੂਸਰਾ ਬਹੂ ਦਾ ਬੜਾ ਕਿਰਦਾਰ ਹੈ। ਜਿਹੜੀਆਂ ਬੱਚੀਆਂ, ਜਿਹੜੀ ਬਹੂ ਆਪਣੇ ਘਰ ਦੀ ਇੱਕ ਇੱਕ ਰਿਪੋਰਟ ਆਪਣੀ ਮਾਂ ਨੂੰ ਪਿੱਛੇ ਦਿੰਦੀ ਹੈ, ਬਾਪ ਨੂੰ ਦਿੰਦੀ ਹੈ, ਖਾਣਾ ਜਿਹਾ ਖਾਣੇ ਦਾ ਅੱਗਾ ਪਿੱਛਾ ਹੋ ਗਿਆ, ਕੋਈ ਉੱਠਣ ਜਾਗਣ ਦਾ ਅੱਗਾ ਪਿੱਛਾ ਹੋ ਗਿਆ, ਅਤੇ ਭਰ ਭਰ ਕੇ ਉਹਨਾਂ ਨੂੰ ਟੈਲੀਫੋਨ ਕਰਦੀ ਹੈ, ਇਮਾਨਦਾਰ ਨਾਲ ਦੱਸੋ ਹਾਂ ਉਹਨੇ ਸੁੱਖ ਦੀ ਜ਼ਿੰਦਗੀ ਜੀ ਲਈ ਹੈ? ਆਪਣੇ ਘਰਾਂ ਦਾ ਆਪ ਨਹੀਂ ਤਮਾਸ਼ਾ ਲਾਈਦਾ? ਉਹ ਜਿਹਨੇ ਆਪ ਹੀ ਤਮਾਸ਼ਾ ਲਾ ਲਿਆ, ਦੱਸੋ ਕੈਸਾ ਬਦਤਰੀਨ ਇਨਸਾਨ ਹੈ। ਤੁਹਾਨੂੰ ਤੇ ਦੂਸਰਿਆਂ ਦੇ ਰਾਜ਼ ਰੱਖਣ ਦਾ ਹੁਕਮ ਦਿੱਤਾ, ਦੂਸਰਿਆਂ ਦੀਆਂ ਕਮੀਆਂ ਛੁਪਾਉਣ ਦਾ ਹੁਕਮ ਦਿੱਤਾ। ਤੂੰ ਖਾਵਣ ਦੀ ਕਮੀ ਨਹੀਂ ਛੁਪਾ ਸਕੀ, ਤੂੰ ਸੱਸ ਦੀ ਕਮੀ ਨਹੀਂ ਛੁਪਾ ਸਕੀ, ਤੂੰ ਸੁਸਰ ਦੀ ਕਮੀ ਨਹੀਂ ਛੁਪਾ ਸਕੀ। ਦੱਸੋ ਇਹ ਮੈਂ ਕਬਰਸਤਾਨਾਂ 'ਚ ਜਾ ਕੇ ਮਸਲੇ ਬਿਆਨ ਕਰਾਂ? ਘਰਾਂ ਦੇ ਘਰ ਬਰਬਾਦ ਹੋ ਗਏ, ਖਾਨਦਾਨਾਂ ਦੇ ਖਾਨਦਾਨ ਬਰਬਾਦ ਹੋ ਗਏ। ਟੋਪੀਆਂ ਪੂਰੀਆਂ, ਦਾੜੀਆਂ ਪੂਰੀਆਂ, ਨਮਾਜ਼ਾਂ ਪੂਰੀਆਂ, ਪਰਦੇ ਪੂਰੇ, ਘਰ ਜਹੰਨਮ। ਔਰ ਤੀਸਰੀ ਬਾਤ ਨਾਲ ਤਵੱਜੋ ਫਰਮਾਣਾ, ਸਾਡਾ ਘਰ ਤੇ ਘਰ ਦਾ ਮਾਹੌਲ ਕੈਸਾ ਹੋਵੇ? ਘਰ ਦੇ ਅੰਦਰ ਚਾਹੀਦਾ, ਜਿਹੜੇ ਬੱਚੇ ਤੇ ਬੱਚੀਆਂ ਨੇ ਨਾ, ਬੀਵੀ ਨੂੰ ਚਾਹੀਦਾ, ਮਾਂ ਨੂੰ ਚਾਹੀਦਾ, ਇਹਨਾਂ ਨੂੰ ਕੋਈ ਖੁਫੀਆ ਸਹੂਲਤ ਨਹੀਂ ਦੇਣੀ ਚਾਹੀਦੀ। ਜਿਸ ਸ਼ੈ ਤੋਂ ਘਰ ਦੇ ਸਰਬਰਾਹ ਨੇ ਡੱਕ ਦਿੱਤਾ, ਵੱਡੇ ਪੁੱਤਰ ਨੇ ਡੱਕ ਦਿੱਤਾ, ਬਾਪ ਨੇ ਡੱਕ ਦਿੱਤਾ, ਖਾਵੰਦ ਨੇ ਡੱਕ ਦਿੱਤਾ, ਜਿਹੜੀ ਬੀਵੀ, ਜਿਹੜੀ ਮਾਂ ਖਾਵੰਦ ਤੋਂ ਚੋਰੀ ਛੁੱਪੇ ਕੋਈ ਫੇਵਰ ਦਿੰਦੀ ਹੈ, ਕੋਈ ਬੱਚੀਆਂ ਨੂੰ ਸਰਵਿਸ ਦਿੰਦੀ ਹੈ, ਉੱਚੀ ਵੱਲੋਂ ਉਹ ਘਰ ਅੰਦਰ ਕਦੀ ਖੁਸ਼ੀ ਆ ਸਕਦੀ? ਹਫ ਸਾਹਿਬ ਜੀ, ਜਿਨ੍ਹਾਂ ਬੱਚੀਆਂ ਨੇ ਮਾਂ ਬਾਪ ਤੋਂ ਚੋਰੀ ਚੋਰੀ ਗੁਆਂਢੀਆਂ ਕਰ ਘੱਲ ਕੇ ਆਪਣੀਆਂ ਬੱਚੀਆਂ ਅਤੇ ਬੱਚਿਆਂ ਨੂੰ ਡਰਾਮੇ ਵਿਖਾਏ ਨੇ, ਦੱਸੋ ਉਹਨਾਂ ਦੇ ਬੱਚੇ ਨਮਾਜ਼ੀ ਰਹਿਣੇ? ਮੈਨੂੰ ਕੱਲ੍ਹ ਇੱਕ ਦੀਨਦਾਰ ਘਰਾਣੇ ਦੀ ਖਬਰ ਮਿਲੀ ਹੈ। ਉਹ ਔਰਤ ਆਪਣੇ ਬੱਚੇ ਨੂੰ ਕਹਿ ਰਹੀ ਹੈ, ਬਾਪ ਨਮਾਜ਼ੀ, ਸਰਬਰਾ ਨਮਾਜ਼ੀ, ਦੀਨਦਾਰਾਨਾ ਘਰਾਣਾ, ਅਤੇ ਖਾਵਨ ਤੁਰ ਜਾਂਦਾ ਆਪਣੇ ਕੰਮ ਕਾਜ 'ਤੇ, ਅਤੇ ਪਿੱਛੋਂ ਫੇਸਬੁੱਕ 'ਤੇ ਡਰਾਮੇ, ਅਤੇ ਉਹ ਖੁਫੀਆ ਸਿਮ ਰੱਖੀ ਹੈ, ਖੁਫੀਆ ਕੋ ਮੋਬਾਈਲ ਦਾ ਪੈਕੇਜ ਲਾਇਆ, ਅਤੇ ਮਾਂ ਪੁੱਤਰ ਨੂੰ ਕਹਿੰਦੀ ਹੈ ਇਹ ਸਾਰੇ ਡਰਾਮੇ ਵਹਿੰਦਾ, ਕੋਈ ਗੰਦ ਨਹੀਂ ਛੱਡਦਾ। ਖੁਦ ਕਹਿਣ ਡਈ ਹੈ ਕਿ ਮੈਂ ਅੱਛਾ ਨਹੀਂ ਕੀਤਾ, ਮੈਂ ਤੇਰੇ ਅੱਬੇ ਨੂੰ ਨਹੀਂ ਦੱਸਦੀ, ਤੇਰਾ ਤੇ ਬੇੜਾ ਗਰਕ ਹੋ ਗਿਆ। ਕਦੀ ਆਪਣੇ ਖਾਵੰਦ ਦੇ ਨਾਲ ਐਸੀ ਖਿਆਨਤ ਨਹੀਂ ਕਰਨੀ। ਜਿੱਥੇ ਬਾਪ ਖੜਾ ਹੋ ਗਿਆ ਨਾ, ਖਬਰਦਾਰ ਮਤ ਸਮਝਣਾ ਕਿ ਬੱਚੇ ਕੱਲ ਨੂੰ ਤੇਰੇ ਹੱਕ 'ਚ ਉੱਠਣਗੇ। ਆਪ ਸਾਹਿਬ ਜੀ, ਮੇਰੇ ਵੱਲ ਦੇਖਿਆ ਜੀ, ਮੇਰੇ ਸਾਹਮਣੇ ਐਸਾ ਕੇਸ ਆਇਆ, ਇੱਕ ਔਰਤ ਆਪਣੇ ਬੇਟੇ ਨੂੰ ਖਾਵੰਦ ਦੇ ਖਿਲਾਫ ਖੜਿਆ ਕਰਦੀ ਰਹੀ, ਉਹਦਾ ਖਾਵੰਦ ਫੌਤ ਹੋ ਗਿਆ। ਖਾਵੰਦ ਫੌਤ ਹੋਣ ਤੋਂ ਬਾਅਦ ਯਕੀਨ ਕਰੋ, ਸਭ ਨਾਲੋਂ ਜ਼ਿਆਦਾ ਪਹਿਲੇ ਉਹਦੇ ਗਿਰੇਬਾਨ ਨੂੰ ਜਿਹਨੇ ਫੜਿਆ, ਉਸੇ ਨਾਫਰਮਾਨ ਪੁੱਤਰ ਨੇ ਫੜਿਆ। ਸਾਡਾ ਘਰ ਕੈਸਾ ਹੋਵੇ, ਸਾਡੇ ਘਰਾਂ ਦੇ ਮਾਹੌਲ ਕੈਸੇ ਹੋਣ, ਆਪਣੇ ਘਰਾਂ ਦੇ ਅੰਦਰ ਇਹ ਸਦਕਾ ਬਖਸ਼ ਰੱਖੋ। ਬੱਚਿਆਂ ਨੂੰ ਸਦਕਾ ਪਾਉਣ ਦੀ ਆਦਤ ਦਿਓ, 10 ਰੁਪਏ ਦੇ ਦਿੰਦੇ, ਉਹਦੇ 'ਚੋਂ ਵੀ 2 ਰੁਪਏ ਬੇਟਾ ਇਹਦੇ 'ਚ ਡਾਲਣੇ ਨੇ, 3 ਰੁਪਏ ਡਾਲਣੇ ਨੇ। ਆਪਣੇ ਘਰਾਂ ਦੇ ਮਾਮਲੇ ਬਿਹਤਰ ਤੋਂ ਬਿਹਤਰ ਕਰੋ।
ਤਾਂ ਚਲੋ ਜੇ ਮੈਂ ਇਸ ਤਰ੍ਹਾਂ ਹੀ ਲੱਗਾ ਰਿਹਾ ਫਿਰ ਤਾਂ ਵਕਤ ਥੋੜ੍ਹਾ ਜਿਹਾ ਰਹਿ ਗਿਆ। ਹੁਣ ਚੰਦ ਬਾਤਾਂ ਜ਼ਰਾ ਤਵੱਜੋ ਦੇ ਨਾਲ ਸੁਣ ਲਓ। ਆਪਣੇ ਘਰਾਂ ਨੂੰ ਬਿਹਤਰ ਕਰੋ, ਘਰਾਂ ਵੱਲ ਤਵੱਜੋ ਕਰੋ। ਬਿਲਕੁਲ ਜਾਨਵਰਾਂ ਦੀ ਤਰ੍ਹਾਂ ਰਹਿਣਾ, ਜਾਨਵਰਾਂ ਜੈਸੇ ਮਾਮਲੇ ਕਰਨਾ, ਇੱਕ ਦੂਸਰੇ ਦੇ ਜਜ਼ਬਾਤ ਦਾ ਖਿਆਲ ਨਾ ਰੱਖਣਾ, ਇਹਤਰਾਮ ਨਾ ਕਰਨਾ, ਛੋਟੇ ਵੱਡੇ ਦੀ ਤਮੀਜ਼ ਨਾ ਕਰਨਾ, ਇਹ ਘਰ ਨਹੀਂ ਇਹ ਕਬਾੜਖਾਨਾ ਹੈ। ਚਲੋ ਮੈਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਪੰਜ ਚੀਜ਼ਾਂ ਦੱਸ ਦਿੰਦਾ, ਅੱਲਾ ਦੇ ਹਾਂ ਦੁਆ ਵੀ ਕਰ ਲੈਂਦੇ ਹਾਂ। ਅੱਲਾ ਤਬਾਰਕ ਵਤਾਲਾ ਸਾਡੇ ਘਰਾਂ ਨੂੰ ਅੱਲਾ ਅਮਨ ਦਾ ਗਹਿਵਾਰਾ ਬਣਾ ਦੇ, ਅੱਲਾ ਸਾਡੇ ਘਰਾਂ ਨੂੰ ਮੁਹੱਬਤਾਂ ਦਾ ਗਹਿਵਾਰਾ ਬਣਾ ਦੇ। ਮੇਰੇ ਭਾਈ ਇਹ ਛੱਤਾਂ ਡਿੱਗਣ ਲੱਗੀਆਂ, ਦੇਰ ਨਹੀਂ ਲੱਗਦੀ। ਉਹ ਜ਼ੁਲਕਰਨੈਨ ਨੇ ਕੀ ਕਿਹਾ ਸੀ, ਹਾਜ਼ਾ ਰਹਿਮਤੁਮ ਮਿਰ ਰੱਬੀ ਫੈਜ਼ਾ ਜਾ ਅਵਾਦੁ ਰੱਬੀ ਜਅਲਹੁ ਦੱਕਾ ਵਕਾਨ ਵਅਦੁ ਰੱਬੀ ਹੱਕਾ। ਇਹ ਜਿਹੜੀ ਬੜੀ ਤੁਹਾਨੂੰ ਦੀਵਾਰ ਮਜ਼ਬੂਤ ਨਜ਼ਰ ਆ ਰਹੀ ਹੈ, ਸਿਰਫ ਅੱਲਾ ਦੀ ਰਹਿਮਤ ਹੈ। ਉਹ ਵੀਰ ਇਹ ਜਿਹੜਾ ਪੰਜ ਮਰਲੇ ਦਾ ਮਕਾਨ ਹੀ ਸਿਰਫ ਅੱਲਾ ਦੀ, ਬੋਲੀ ਨਾ, 10 ਮਰਲੇ ਦਾ ਮਕਾਨ ਸਿਰਫ ਅੱਲਾ ਦੀ, 2.5 ਮਰਲੇ ਦਾ ਮਕਾਨ ਸਿਰਫ ਅੱਲਾ ਦੀ। ਇਹ ਕਈ ਸਟੇਸ਼ਨਾਂ 'ਤੇ ਧੱਕੇ ਖਾ ਰਹੇ ਨਹੀਂ, ਫੁੱਟਪਾਥਾਂ 'ਤੇ ਧੱਕੇ ਖਾ ਰਹੇ ਨਹੀਂ। ਤੂੰ ਇਸ ਘਰ ਦਾ ਸਰਬਰਾਹ ਏ, ਵਜ਼ੀਰੇ ਆਜ਼ਮ ਏ, ਆਪਣਾ ਕਿਰਦਾਰ ਅਦਾ ਕਰ। ਕਮ ਅਜ਼ ਕਮ ਪੰਜ ਖੂਬੀਆਂ ਆਪਣੇ ਅੰਦਰ ਪੈਦਾ ਕਰ। ਘਰ ਕੈਸਾ ਹੋ, ਘਰ ਦਾ ਮਾਹੌਲ ਕੈਸਾ ਹੋ, ਤੁਹਾਨੂੰ ਜੀਣ ਦਾ ਮਜ਼ਾ ਆਏਗਾ। ਰਸੂਲ ਪਾਕ ਅਲੈਹਿ ਸਲਾਮ ਨੇ ਫਰਮਾਇਆ, ਫਿਤਨਿਆਂ ਤੋਂ ਬਚਣਾ ਚਾਹੁੰਦੇ ਹੋ, ਆਪਣੇ ਘਰਾਂ 'ਚ ਠਹਿਰੋ। ਰਾਤ ਮੈਂ ਫਲੀਏ ਪ੍ਰੋਗਰਾਮ ਕਰਕੇ ਗੁਜ਼ਰਿਆ, ਰਾਤ ਦੇ 2-3 ਦਾ ਟਾਈਮ ਸੀ, ਅਤੇ ਮੈਂ ਪਤਾ ਨਹੀਂ ਗੁਜ਼ਰਾਂ ਵਾਲੇ ਪਾਸਿਓਂ ਇੱਕ ਬਾਜ਼ਾਰ 'ਚੋਂ ਗੁਜ਼ਰਿਆ। ਨੌਜਵਾਨ ਫੱਟੇ 'ਤੇ ਬੈਠੇ ਨੇ, ਜੁਗਤਾਂ ਮਾਰ ਰਹੇ ਨੇ, ਮੋਬਾਈਲ ਲੈ ਕੇ ਬੈਠੇ ਨੇ। ਜਵਾਨ ਬੀਵੀ ਘਰ ਏ, ਮਾਂ ਸਿਰਹਾਣੇ ਥੱਲੇ ਸਿਰ ਦੇ ਕੇ ਰੋ ਰਹੀ ਏ। ਆ ਬਦਬਖਤਾ, ਤੂੰ ਦੇ ਜਾਨਵਰਾਂ ਨਾਲੋਂ ਵੀ ਬਦਤਰ ਏ। ਰਾਤ ਦੇ ਟਾਈਮ 'ਤੇ ਪਰਿੰਦੇ ਵੀ ਆਪਣੇ ਘੋਂਸਲੇ ਹੀ ਟੁਰ ਜਾਂਦੇ ਨੇ। ਠੀਕ ਹੈ, ਬੀਵੀ ਦਾ ਤੇਰੇ 'ਤੇ ਜ਼ੋਰ ਨਹੀਂ ਚੱਲਦਾ, ਇਹ ਸਾਰੀ ਬਰਬਾਦੀ ਇਸ ਗਲਤ ਯਰਾਨੇ ਦੀ ਏ। ਲਓ ਜੀ, ਹੁਣ ਪੰਜ ਚੀਜ਼ਾਂ ਦਾ ਤਵੱਜੋ ਮੇਰੇ ਵੱਲ ਸਬਕ ਦੀ ਤੇਰੇ ਯਾਦ ਕਰਨਾ। ਆਪਣੇ ਘਰਾਨਿਆਂ ਨੂੰ ਨਾ ਜੰਨਤ ਬਣਾਓ, ਰਹਿਮਤ ਬਣਾਓ। ਇਹ ਘਰ ਅੱਲਾ ਪਾਕ ਦੀ ਬਹੁਤ ਬੜੀ ਨਿਮਤ ਨੇ, ਜ਼ਰਾ ਮੁਹੱਬਤ ਨਾਲ ਮੈਨੂੰ ਕਹਿਣਾ। ਅੱਲਾ ਪਾਕ ਜੋ ਸੁਣੀਏ ਅਮਲ ਦੀ ਤੌਫੀਕ ਅਤਾ ਫਰਮਾ। ਸਭ ਨਾਲੋਂ ਪਹਿਲਾਂ ਕਰਨ ਵਾਲਾ ਕੰਮ ਅੱਲਾ ਪਾਕ ਨੇ ਕੁਰਾਨ ਪਾਕ ਅੰਦਰ ਕੀ ਫਰਮਾਇਆ। ਬੇਟਾ ਬੈਠ ਜਾ, ਬੈਠ ਜਾ। ਅੱਲਾ ਫਰਮਾ ਰਹੇ ਨੇ, ਐ ਮੇਰੇ ਮਹਿਬੂਬ ਪੈਗੰਬਰ ਇਮਾਮੁਲ ਅੰਬੀਆ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਐਲਾਨ ਫਰਮਾ ਦਿਓ। ਫਰਮਾਇਆ, ਫਾਇਦਾ ਦਖਲਤੁਮ ਬਯੂਤਨ ਫਸੱਲਿਮੂ ਅਲਾ ਅਨਫੁਸਿਕੁਮ ਤਹੀਯਤਮ ਮਿਨ ਇੰਦਿਲਾਹ ਮੁਬਾਰਕਤਨ ਤਯਿਬਾ ਕਜ਼ਾਲਿਕ ਯੁਬੈਨੁਲਲਾਹੁ ਲਕੁਮੁਲ ਆਯਾਤ ਲਅੱਲਕੁਮ ਤਾਕਿਲੂਨ। ਅੱਲਾ ਪਾਕ ਦਾ ਕੁਰਾਨ ਕਹਿ ਰਿਹਾ, ਜਦੋਂ ਤੁਸੀਂ ਆਪਣੇ ਘਰਾਂ 'ਚ ਜਾਂਦੇ ਹੋ, ਦੁਕਾਨਾਂ ਬੰਦ ਕਰਕੇ ਜਾਂਦੇ ਹੋ, ਮਾਰਕੀਟਾਂ ਬੰਦ ਕਰਕੇ ਜਾਂਦੇ ਹੋ, ਆਪਣੀ ਡਿਊਟੀ 'ਤੇ ਆਪਣੀ ਜੌਬ ਤੋਂ ਜਦੋਂ ਘਰ ਜਾਂਦੇ ਹੋ, ਫਸੱਲਿਮੂ ਅਲਾ ਅਨਫੁਸਿਕੁਮ। ਅੱਲਾ ਪਾਕ ਨੇ ਹੁਕਮ ਦਿੱਤਾ ਹੈ, ਅੱਲਾ ਪਾਕ ਨੇ ਆਰਡਰ ਦਿੱਤਾ ਹੈ, ਫਸੱਲਿਮੂ ਅਲਾ ਅਨਫੁਸਿਕੁਮ, ਆਪਣੇ ਘਰ ਵਾਲਿਆਂ 'ਤੇ ਅਸਲਾਮ ਅਲੈਕੁਮ ਵਰਹਮਤੁਲਾਹਿ ਵਬਰਕਾਤੁਹੁ ਕਿਆ ਕਰੋ। ਫਰਮਾਇਆ, ਤਹੀਯਤਮ ਮਿਨ ਇੰਦਿਲਾਹਿ ਮੁਬਾਰਕਤਨ ਤਯਿਬਾ ਅਸਲਾਮੁ ਅਲੈਕੁਮ ਰਹਿਮਤੁਲਾਹ ਵਬਰਕਾਤੁਹੁ। ਅਸਲਾਮ ਇੱਕ ਅੱਲਾ ਤਾਲਾ ਦਾ ਨਾਂ ਹੈ, ਅੱਲਾ ਨੇ ਆਪਣੇ ਨਾਂ ਦੀ ਇੱਕ ਝਲਕ ਦੁਨੀਆ 'ਤੇ ਰੱਖ ਦਿੱਤੀ ਹੈ। ਫਰਮਾਇਆ, ਇਹ ਅੱਲਾ ਪਾਕ ਦੀ ਤਰਫੋਂ ਬਰਕਤ ਵਾਲਾ ਤੋਹਫਾ ਵੀ ਹੈ ਅਤੇ ਅੱਲਾ ਪਾਕ ਦੀ ਤਰਫੋਂ ਪਕੀਜ਼ਾ ਤੋਹਫਾ ਵੀ ਹੈ।
ਲਓ ਜੀ, ਇਮਾਨਦਾਰੀ ਦੇ ਨਾਲ ਜ਼ਰਾ ਤਵੱਜੋ ਮੇਰੇ ਵੱਲ ਰੱਖਿਆ ਜੇ, ਆਪੇ ਹੀ ਜਾਇਜ਼ਾ ਲਓ। ਹਾਂ, ਜਦੋਂ ਮਾਸ਼ਾਅੱਲਾ ਡਿਊਟੀ ਤੋਂ ਘਰ ਜਾਂਦੇ ਹੋ, ਸ਼ਾਮ ਘਰ ਜਾਂਦੇ ਹੋ, ਬੇਟਾ ਇਹ ਤਾਂ ਪਹਿਲੇ ਦਿਨ ਯਾਦ ਕਰਨ ਵਾਲਾ ਅਤੇ ਅਮਲ ਕਰਨ ਵਾਲਾ ਸਬਕ ਸੀ, ਪਹਿਲੇ ਦਿਨ ਤੋਂ ਤੇਰਾ ਅਮਲ ਹੋਣਾ ਚਾਹੀਦਾ ਸੀ। ਇਮਾਨਦਾਰ ਨਾਲ ਆਪਣੇ ਨੰਬਰ ਲਾਓ। ਹਾਂ, ਜਦੋਂ ਘਰ ਜਾਂਦੇ ਹੋ ਅਸਲਾਮੁ ਅਲੈਕੁਮ ਵ ਰਹਿਮਤੁਲਾ ਵ ਬਰਕਾਤ ਹੋ ਉੱਚੀ ਆਵਾਜ਼ ਨਾਲ ਕਹਿੰਦੇ ਹੋ, ਆਪਣੇ ਘਰ ਵਾਲਿਆਂ ਦਾ ਉੱਚੀ ਆਵਾਜ਼ ਦੇ ਨਾਲ ਅੱਗੋਂ ਜਵਾਬ ਸੁਣਦੇ ਹੋ, 99% ਕੁਤਾਈ ਦੇਖੀ ਗਈ ਹੈ, 99% ਦੀਨਦਾਰਾਂ ਦੇ ਘਰਾਂ ਦੀ ਹਾਲਤ। ਘਰ ਚ 38 ਦਫਾ ਦਾਖਲ ਹੁੰਦਾ, ਇਹਨੂੰ ਇੱਕ ਦਫਾ ਵੀ ਮੁਕੰਮਲ ਅਸਲਾਮੁ ਅਲੈਕੁਮ ਵ ਰਹਿਮਤੁਲਾ ਵ ਬਰਕਾਤ ਹੋ ਕਹਿਣ ਦੀ ਤੌਫੀਕ ਹਾਸਲ ਨਹੀਂ। ਅੱਲਾ ਫਰਮਾਉਂਦੇ ਨੇ, ਮੇਰੇ ਵੱਲੋਂ ਤੋਹਫਾ, ਬਰਕਤ ਵਾਲਾ ਤੋਹਫਾ, ਪਾਕੀਜ਼ਾ ਤੋਹਫਾ, ਜਿਹੜਾ ਤੋਹਫਾ ਮੇਰਾ ਇਹ ਘਰ ਲੈ ਕੇ ਜਾਂਦਾ, ਅੱਲਾ ਫਰਮਾਉਂਦੇ ਨੇ ਉਸ ਘਰ ਨੂੰ ਮੈਂ ਤਹਾਰਤ ਵੀ ਅਤਾ ਕਰ ਦਿੰਦਾ, ਉਸ ਘਰ ਨੂੰ ਮੈਂ ਬਰਕਤਾਂ ਵੀ ਅਤਾ ਕਰ ਦਿੰਦਾ। ਯਾਰ ਅੱਜ ਆਪਣੇ ਘਰਾਂ 'ਚ ਜਾਓ ਨਾ, ਆਇਸਾ ਮੇਰੇ ਵੱਲ ਵੇਖਿਓ, ਉੱਚੀ ਆਵਾਜ਼ ਨਾ ਪੂਰਾ ਅਸਲਾਮੁ ਅਲੈਕੁਮ ਵ ਰਹਿਮਤੁਲਾਹਿ ਵ ਬਰਕਾਤਹੂ ਜਿਹੜਾ ਬੰਦਾ ਇੱਕ ਦਫਾ ਕਹਿੰਦਾ ਨਾ, ਨਬੀ ਅਲੈਹਿਸਲਾਮ ਫਰਮਾਉਂਦੇ ਨੇ ਅੱਲਾ ਪਾਕ ਉਹਨੂੰ 30 ਨੇਕੀਆਂ ਅਤਾ ਫਰਮਾ ਦਿੰਦੇ ਨੇ। ਅੱਛਾ ਹਫ ਸਾਹਿਬ ਜੀ, ਮੈਂ ਘਰ ਗਿਆ, ਮੈਂ ਕਿਹਾ ਅਸਲਾਮੁ ਅਲੈਕੁਮ ਵ ਰਹਿਮਤੁਲਾਹ ਵ ਬਰਕਾਤਹੂ, ਮਾਨਾ ਕੀ ਹੈ, ਮੇਰੀ ਉਹ ਧੀਓ, ਮੇਰੇ ਉਹ ਪੁੱਤਰੋ, ਮੇਰੀ ਘਰ ਵਾਲੀਏ, ਤੇਰੇ 'ਤੇ ਅੱਲਾ ਦੀ ਸਲਾਮਤੀ ਹੋਵੇ, ਤੇਰੇ 'ਤੇ ਅੱਲਾ ਦੀ ਰਹਿਮਤ ਹੋਵੇ, ਤੁਹਾਡੇ 'ਤੇ ਅੱਲਾ ਦੀ ਬਰਕਤ ਹੋਵੇ। ਅਤੇ ਉਹਨਾਂ ਅੱਗੋਂ ਆਖਿਆ ਵਾਲੇਕੁਮ ਅਸਲਾਮ ਵ ਰਹਿਮਤੁਲਾਹਿ ਵ ਬਰਕਾਤਹੂ। ਇਹ ਮਾਸੂਮ ਬੱਚੀ ਨੇ ਤਾਂ ਗੁਨਾਹ ਵੀ ਆਫ ਜੀ ਕੋਈ ਨਹੀਂ ਕੀਤਾ। ਧੀ ਨੇ ਆਖਿਆ ਅੱਬੂ ਜੀ, ਤੁਹਾਡੇ 'ਤੇ ਵੀ ਅੱਲਾ ਦੀ ਸਲਾਮਤੀ ਹੋਵੇ, ਤੁਹਾਡੇ 'ਤੇ ਵੀ ਅੱਲਾ ਦੀ ਰਹਿਮਤ ਹੋਵੇ, ਤੁਹਾਡੇ 'ਤੇ ਵੀ ਅੱਲਾ ਦੀ ਬਰਕਤ ਹੋਵੇ। ਜੇ ਰੋਜ਼ਾਨਾ 38 ਵਾਰੀ ਸਲਾਮ ਕਰੇਗਾ, 38 ਵਾਰੀ ਮਾਸੂਮ ਧੀਆਂ ਕੋ ਜਵਾਬ ਲਵੇਗਾ, ਅੱਲਾ ਤਬਾਰਕ ਵਤਾਲਾ ਤੇਰੇ ਘਰ ਦੀ ਜ਼ਿੰਦਗੀ ਨੂੰ ਜੰਨਤ ਬਣਾ ਦੇਵੇਗਾ। ਕੀ ਮੈਂ ਤੁਹਾਡੇ ਸਾਹਮਣੇ ਮਨਾਜ਼ਰਾਨਾ ਗੁਫ਼ਤਗੂ ਕਰਾਂ, ਕੀ ਮੈਂ ਤੁਹਾਡੇ ਸਾਹਮਣੇ ਇਲਮੀ ਮਨਾਜ਼ਰੇ ਔਰ ਇਲਮੀ ਬਹਿਸਾਂ ਬਿਆਨ ਕਰਾਂ, ਸਾਡੀ ਤਰਬੀਅਤ ਅਸਲਾਮੁ ਅਲੈਕੁਮ ਵ ਰਹਿਮਤੁਲਾਹ ਵ ਬਰਕਾਤਹੂ ਦੇ ਮਾਮਲੇ ਅੰਦਰ ਫੇਲ। ਮੈਂ ਇੱਕ ਮੁਹੱਦੀਸ ਦੇ ਬਾਰੇ ਪੜ੍ਹਿਆ, ਉਹਨੇ ਨੇ ਮੈਂ ਕਿਸੇ ਵੇਲੇ ਘਰੋਂ ਨਾ ਬੜਾ ਬਾਹਰੋਂ ਪਰੇਸ਼ਾਨ ਜਾਂਦਾ, ਲੇਕਿਨ ਜਦੋਂ ਮੈਂ ਘਰ ਦਾਖਲ ਹੋ ਕੇ ਕਹਿੰਦਾ ਨਾ ਅਸਲਾਮੁ ਅਲੈਕੁਮ ਵ ਰਹਿਮਤੁਲਾਹ, ਮੇਰਾ ਗੁੱਸਾ ਵੀ ਠੰਡਾ ਹੋ ਜਾਂਦਾ, ਮੇਰੀ ਉਦਾਸੀ ਵੀ ਖਤਮ ਹੋ ਜਾਂਦੀ ਹੈ। ਇੱਕ ਹਦੀਸ ਸੁਣਾ ਕੇ ਸਿਰਫ ਮੈਂ ਦੂਸਰੀ ਗੱਲ ਕਰਨਾ, ਫਰਮਾਇਆ ਫਾਇਦਾ ਦਖਲ ਤੁਮ ਬਯੂਤਨ ਫਸਲਿਮੋ ਅਲਾ ਅਨਫੁਸਕੁਮ ਤਹੀਯਤਮ ਮਿਨ ਇੰਦਿਲਾਹਿ ਮੁਬਾਰਕਤਨ ਤੋਇਬਾ ਕਜ਼ਾਲਿਕ ਯੁਬੈਨੁਲਲਾਹੁ ਲਕੁਮੁਲ ਆਯਾਤ ਲਅੱਲਕੁਮ ਤਾਕਿਲੂਨ। ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਦਖਲ ਬੈਤਹੂ ਫਸੱਲਮਾ, ਮੇਰਾ ਦਿਲ ਕਰਦਾ ਮਿੰਬਰ ਤੋਂ ਥੱਲੇ ਉਤਰਾਂ, ਇੰਨਾ ਟੁਕੜਾ ਤੇਰੇ ਮੱਥੇ 'ਤੇ ਲਿਖਦੇ ਹਾਂ। ਸੁਣਨੇ ਵੀ ਦਾਊਦ ਅੰਦਰ ਮੈਂ ਪੜ੍ਹਿਆ, ਹਦੀਸ ਦੀਆਂ ਕਿਤਾਬਾਂ ਅੰਦਰ ਮੈਂ ਪੜ੍ਹਿਆ, ਆਕਾ ਫਰਮਾਉਂਦੇ ਨੇ ਜਿਹੜਾ ਬੰਦਾ ਜਦੋਂ ਵੀ ਘਰ ਜਾਂਦਾ ਆਉਂਦਾ ਅਸਲਾਮੁ ਅਲੈਕੁਮ ਵ ਰਹਿਮਤੁਲਾਹ, ਅਸਲਾਮੁ ਅਲੈਕੁਮ ਵ ਰਹਿਮਤੁਲਾਹ ਵ ਬਰਕਾਤਹੂ, ਫਰਮਾਇਆ ਇਨ ਆਸ਼ਾ ਰੂਜ਼ੀ ਕਾ ਵਕੂਫੀਆ। ਪਹਿਲੇ ਅਰਬੀ ਸੁਣ ਕੇ ਸੁਭਾਨ ਅੱਲਾਹ ਕਿਹਾ ਜੇ, ਜ਼ਰਾ ਅਰਬੀ ਸੁਣਿਆ ਜੇ, ਫਰਮਾਇਆ ਇਨ ਆਸ਼ਾ ਰੂਜ਼ੀ ਕਾ ਵਕੂਫੀਆ ਵ ਇਨ ਮਾਤਾ ਅਦਖਲਾ ਹੁਲਾਹੁਲ ਜੰਨਾ। ਫਰਮਾਇਆ ਜਿਹੜਾ ਜਿੰਨੀ ਵਾਰੀ ਘਰ ਜਾਂਦਾ ਉਨੀ ਵਾਰੀ ਸਲਾਮ ਕਰਦਾ, ਫਰਮਾਇਆ ਜਿੰਨੀ ਦੇਰ ਜ਼ਿੰਦਾ ਰਹੇਗਾ
ਅੱਲਾ ਬਰਕਤ ਵਾਲਾ ਰਿਜ਼ਕ ਵੀ ਦਿੰਦਾ ਰਹੇਗਾ ਤੇ ਅੱਲਾ ਇਹਨੂੰ ਸਰੀਰਾਂ ਦੀਆਂ ਸ਼ਰਾਰਤਾਂ ਤੋਂ ਵੀ ਬਚਾਉਂਦਾ ਰਹੇਗਾ। ਵਾ ਇਨ ਮਾਤਾ ਅਦਖਲਹੁ ਅੱਲਾਹੁ ਅਯਾ ਛੋਟਾ ਅਮਲ ਨਹੀਂ, ਤਵੀਜ਼ਾਂ ਦੇ ਚੱਕਰਾਂ 'ਚ ਪੈ ਗਏ ਆ, ਦਰਬਾਰਾਂ ਦੇ ਚੱਕਰਾਂ 'ਚ ਪੈ ਗਏ ਆ। ਇਹਨਾਂ ਛਾਲ ਸਾਦ ਅਮਲਾਂ ਨੇ ਤੇਰਾ ਮਾਲ ਵੀ ਲੁੱਟ ਲਿਆ, ਤੇਰੀ ਇੱਜ਼ਤ ਵੀ ਲੁੱਟ ਲਈ, ਤੇਰਾ ਵਕਤ ਵੀ ਬਰਬਾਦ ਕਰ ਦਿਆ। ਅਸਲਾਮੁ ਅਲੈਕੁਮ ਵਰਹਿਮਤੁਲਾਹਿ ਵਬਰਕਾਤੁਹੂ ਤੇ ਆਪਣਾ ਅਮਲ ਕਰ, ਆਪਣੀ ਤਰਫੀਅਤ ਕਰ, ਅੱਲਾ ਪਾਕ ਤੈਨੂੰ ਰਿਜ਼ਕ ਵੀ ਅਤਾ ਫਰਮਾਏਗਾ, ਅੱਲਾ ਇਹਦੀ ਬਰਕਤ ਦੇ ਨਾਲ ਤੈਨੂੰ ਹਾਸਦਾਂ ਦੇ ਹਸਦ ਤੋਂ ਵੀ ਮਹਿਫੂਜ਼ ਫਰਮਾਣਗੇ। ਫਰਮਾਇਆ ਜਿੰਨੀ ਦੇਰ ਤੱਕ ਜ਼ਿੰਦਾ ਰਹੇਗਾ ਇਸ ਬੰਦੇ ਨੂੰ ਅੱਲਾ ਬਰਕਤ ਵਾਲਾ ਰਿਜ਼ਕ ਦੇਗਾ, ਸ਼ਰ ਤੋਂ ਬਚਾਏਗਾ। ਵਾ ਇਨ ਮਾਤਾ ਅਦਖਲਹੁ ਅੱਲਾਹੁ ਅਲਜੰਨਾ, ਸ਼ਿਰਕ ਨਹੀਂ ਸੀ ਕਰਦਾ, ਬਿਦਤ ਨਹੀਂ ਸੀ ਕਰਦਾ। ਅਸਲਾਮੁ ਅਲੈਕੁਮ ਵਰਹਿਮਤੁਲਾਹਿ ਵਬਰਕਾਤ, ਭਾਈ ਸਾਹਿਬ ਅਸਲਾਮੁ ਅਲੈਕੁਮ ਵਰਹਿਮਤੁਲਾਹਿ ਵਬਰਕਾਤ, ਜਾਂਦਿਆਂ ਵੀ ਸਲਾਮ, ਆਉਂਦਿਆਂ ਵੀ ਸਲਾਮ। ਵਾ ਇਨ ਮਾਤਾ ਅਦਖਲਹੁ ਅੱਲਾਹੁ ਅਲਜੰਨਾ, ਜਿੱਦਣ ਮੌਤ ਆਏਗੀ ਅੱਲਾ ਇਹਦੇ ਲਈ ਜੰਨਤ ਦੇ ਸਾਰੇ ਦਰਵਾਜ਼ੇ ਹੀ ਖੋਲ ਦੇਵੇਗਾ। فَإِذَا دَخَلْتُمْ بُيُوتًا فَسَلِّمُوا عَلَىٰ أَنفُسِكُمْ تَحِيَّةً مِّنْ عِندِ اللَّهِ مُبَارَكَةً طَيِّبَةً كَذَلِكَ يُبَيِّنُ اللَّهُ لَكُمُ الْآيَاتِ لَعَلَّكُمْ تَعْقِلُونَ او کنجوس نہیں جڑا شام نو سیب نہیں لے کے گیا، ਉਹ ਕੰਜੂਸ ਨਹੀਂ ਜਿਹੜਾ ਸ਼ਾਮ ਨੂੰ ਕੇਲੇ ਨਹੀਂ ਲੈ ਕੇ ਗਿਆ, ਪਰਲੇ ਦਰਜੇ ਦਾ ਬਖੀਲ ਹੋਇਆ ਜਿਹੜਾ ਆਪਣੇ ਘਰ ਵਾਲਿਆਂ ਨੂੰ ਸਲਾਮ ਵੀ ਨਹੀਂ ਕਰ ਸਕਿਆ। ਬੇਟਾ ਅਮਲ ਦੀ ਜ਼ਰੂਰਤ ਹੈ, ਤਰਬੀਅਤ ਦੀ ਜ਼ਰੂਰਤ ਹੈ। ਤੂੰ ਅਸਲਾਮੁ ਅਲੈਕੁਮ ਵਰਹਿਮਤੁਲਾਹ ਵਬਰਕਾਤ ਨੂੰ ਕੋਈ ਛੋਟਾ ਅਮਲ ਸਮਝਣਾ, ਜਦੋਂ ਘਰੋਂ ਨਿਕਲਣਾ ਨਾ ਬੜੇ ਇਹਤਮਾਮ ਨਾਲ ਕਿਆ ਕਰ, ਅਸਲਾਮੁ ਅਲੈਕੁਮ ਵਰਹਿਮਤੁਲਾਹਿ ਵਬਰਕਾਤ। ਜੇ ਕੋਈ ਜਵਾਬ ਨਾ ਦੇਵੇ ਉਹਨੂੰ ਕਿਆ ਕਰ, ਬੇਟਾ ਜਵਾਬ ਦੇ, ਬੇਟੀ ਜਵਾਬ ਦੇ, ਅੱਲਾ ਵਾਲੀਏ ਜਵਾਬ ਦੇ। ਤੇਰੀਆਂ ਖਫਲਤਾਂ ਦੀ ਵਜ੍ਹਾ ਤੋਂ ਤੈਨੂੰ ਬੜੇ ਵਰਕ ਤੋਂ ਬਾਅਦ ਨਤੀਜਾ ਮਿਲਣਾ। فَإِذَا دَخَلْتُمْ بُيُوتًا فَسَلِّمُوا عَلَىٰ أَنفُسِكُمْ تَحِيَّةً مِّنْ عِندِ اللَّهِ مُبَارَكَةً طَيِّبًا كَذَلِكَ يُبَيِّنُ اللَّهُ لَكُمُ الْآيَاتِ لَعَلَّكُمْ تَعْقِلُونَ۔ لو جی دعا میں کرنا ذرا محبت نہ امین کہہ دیا جی، اللہ پہلیاں غفلتاں معاف کر کے سانوں ہر پھیرے، او بلکہ میں تے حافظ جی کہنا وا بہو نوں جرت نہ ہوے، ਬੇਟੀ ਨੂੰ ਜੁਰਤ ਨਾ ਹੋਵੇ, ਬੇਟੇ ਨੂੰ ਜੁਰਤ ਨਾ ਹੋਵੇ ਕਿ ਤੇਰੇ ਕਮਰੇ 'ਚ ਦਾਖਲ ਹੋਵੇ ਬਗੈਰ ਸਲਾਮ ਤੋਂ। ਤੂੰ ਕਾਫਰ ਹੈ ਕਿ ਉਹ ਕਾਫਰ ਹੈ, ਤੂੰ ਸਿੱਖ ਹੈ ਕਿ ਉਹ ਸਿੱਖ ਹੈ। ਸੈਯਦ ਅਨਸ ਰਜ਼ੀ ਅੱਲਾਹ ਤਾਲਾ ਨੂੰ ਪਤਾ ਨਹੀਂ ਕਿਹੜਾ ਕਹਾਇਆ, ਮੈਂ ਬਿਲਕੁਲ ਚੱਲ ਦਰਵਾਜ਼ਿਓਂ ਬਾਹਰ ਸਲਾਮ ਕਰਕੇ ਅੰਦਰ ਆ, ਅੱਲਾ ਤੈਨੂੰ ਵੀ ਬਰਕਤ ਦੇਵੇਗਾ। ਆਪਣੇ ਫਰਮਾਇਆ ਅੱਲਾ ਮੈਨੂੰ ਵੀ ਬਰਕਤ ਅਤਾ ਕਰੇਗਾ। ਸਲਾਮ ਤੇ ਤੂੰ ਔਲਾਦ ਨੂੰ ਦੇ ਨਹੀਂ ਸਕਿਆ ਤੇ ਦੱਸ ਮੈਂ ਤੇਰੇ 10 ਮਰਲੇ ਦੇ ਪਲਾਟ ਨੂੰ ਕੀ ਕਰਾਂ। ਅੱਲਾ ਪਾਕ ਪਹਿਲੀਆਂ ਗਫਲਤਾਂ ਮਾਫ ਕਰਕੇ, ਖਵਾਤੀਨ ਗਫਲਤਾਂ ਦਾ ਇਕਰਾਰ ਕਰੀਏ, ਮੇਰੇ ਭਾਈਓ ਗਫਲਤਾਂ ਦਾ ਇਕਰਾਰ ਕਰੀਏ। ਸਾਡੇ ਘਰ ਕਬਾੜ ਖਾਨੇ ਬਣ ਗਏ, ਉਦਾਸ ਖਾਨੇ ਬਣ ਗਏ, ਲੜਾਈ ਝਗੜੇ ਦੇ ਅੱਡੇ ਬਣ ਗਏ। ਅੱਲਾ ਪਹਿਲੀਆਂ ਗਫਲਤਾਂ ਮੁਆਫ ਕਰਕੇ, ਇੰਦਾ ਸਾਨੂੰ ਹਰ ਫੇਰੇ ਹਰ ਦਫਾ ਛੋਟੇ ਵੱਡੇ ਦੇ ਕਮਰੇ 'ਚ ਜਾਂਦੇ ਹਾਂ, ਅੱਲਾ ਸਾਨੂੰ ਰੱਜ ਰੱਜ ਕੇ ਸਲਾਮ ਕਰਨ ਦੀ ਤੌਫੀਕ ਅਤਾ ਫਰਮਾ।
فَإِذَا دَخَلْتُمْ بُيُوتًا فَسَلِّمُوا عَلَىٰ أَنفُسِكُمْ تَحِيَّةً مِّنْ عِندِ اللَّهِ مُبَارَكَةً طَيِّبًا كَذَلِكَ يُبَيِّنُ اللَّهُ لَكُمُ الْآيَاتِ لَعَلَّكُمْ تَعْقِلُونَ ਘਰ ਕੈਸਾ ਹੋਣਾ ਚਾਹੀਦਾ, ਘਰ ਵਾਲੇ ਕੈਸੇ ਹੋਣੇ ਚਾਹੀਦੇ ਨੇ, ਅਸਲਾਮ ਵਾਲੇਕੁਮ ਹਰ ਪਾਸੇ ਹੋਣਾ ਚਾਹੀਦਾ। ਦੂਸਰੀ ਗੱਲ ਧਿਆਨ ਨਾਲ ਸੁਣਿਓ ਪੁੱਤਰ, ਆ ਬੇਟਾ ਘਰ ਅੱਲਾ ਦੀ ਬਹੁਤ ਬੜੀ ਨਿਮਤ ਹੈ, ਤੂੰ ਵੱਛਾ ਵੀ ਨਹੀਂ, ਤੂੰ ਕੱਟਾ ਵੀ ਨਹੀਂ, ਤੂੰ ਗਾਂ ਵੀ ਨਹੀਂ, ਤੂੰ ਘੋੜਾ ਵੀ ਨਹੀਂ, ਤੂੰ ਗਧਾ ਵੀ ਨਹੀਂ, ਅਤੇ ਗਧਿਆਂ ਹਰ ਘਰ 'ਚ ਕਿਉਂ ਦਾਖਲ ਹੁੰਦਾ? ਘਰ 'ਚ ਦਾਖਲ ਹੋਣ ਲੱਗਾ ਦੁਆ ਕਿਉਂ ਨਹੀਂ ਪੜ੍ਹਦਾ? اللهم اني اسالك خير المولج بسم الله ولجنا وبسم الله خرجنا وعلى الله ربنا توكلنا। ਚਲੋ ਇਹ ਦੁਆ ਨਹੀਂ ਨਾ ਯਾਦ, ਚਲੋ ਲੰਮੀ ਦੁਆ ਜੀ, ਅੱਲਾਹੁਮ ਇਨੀ ਅਸਅਲੁਕਾ ਖੈਰਲ ਮੌਲਜ ਬਿਸਮਿਲਲਾਹੀ ਵਲਜਨਾ ਬਿਸਮਿਲਲਾਹੀ ਖਰਜਨਾ ਵਾਲਾ ਰੱਬੇਨਾ ਤਵੱਕਲਨਾ, ਮੰਨਿਆ ਤੁਹਾਨੂੰ ਯਾਦ ਨਹੀਂ ਹੁੰਦੀ? ਕਮ ਅਜ਼ ਕਮ ਜਦੋਂ ਘਰ ਜਾਣਾ ਨਾ, ਸਹੀ ਮੁਸਲਮ ਦੇ ਮੁਤਾਬਕ ਜਦੋਂ ਵੀ ਘਰ ਪੈਰ ਪਾਣਾ, ਘਰ ਦਾਖਲੀ ਦੁਆ ਪੜਿਆ ਕਰੋ ਬਿਸਮਿਲਲਾ। ਉੱਚੀ ਬੋਲੋ ਕਿਹੜੀ, ਗੂੰਜ ਪਾ ਦਿਓ ਕਿਹੜੀ, ਹੱਥ ਨਾ ਚੁੱਕਿਓ, ਝੂਠ ਨਾ ਬੋਲਿਓ, ਆਪੇ ਹਿਸਾਬ ਲਾਓ। ਜਦੋਂ ਘਰ ਜਾਂਦੇ ਹੋ ਬਿਸਮਿਲਲਾ ਪੜ੍ਹ ਕੇ ਜਾਂਦੇ ਹੋ? ਬੇਟਾ ਮੈਂ ਕੋਈ ਜਜ਼ਬਾਤੇ ਖਿਤਾਬਤ ਅੰਦਰ ਨਹੀਂ ਆਖਿਆ ਕਿ ਮੁੱਢ ਮੁੱਢ ਤੋਂ ਮੁਸਲਮਾਨ ਹੋਣ ਦੀ ਜ਼ਰੂਰਤ ਹੈ, ਤੇਰੀ ਸਲਾਮ ਅੰਦਰ ਕੁਤਾਈ, ਘਰ 'ਚ ਦਾਖਲ ਹੋਣ ਲੱਗਿਆਂ ਬਿਸਮਿਲਲਾ ਕਹਿਣ ਅੰਦਰ ਕੁਤਾਈ, ਤੇ ਜਦੋਂ ਘਰੋਂ ਬਾਹਰ ਨਿਕਲਣਾ ਬਿਸਮਿਲਲਾ ਹੇ ਤਵੱਕਲ ਤੋ ਅਲੱਲਾਹ ਲਾ ਹੌਲਾ ਵਲਾ ਕੁਵਤਾ, ਅੱਲਾ ਤੇਰਾ ਨਾਂ ਕੇ ਨਾਂ ਲੈ ਕੇ ਨਿਕਲਿਆ, ਤੇਰੇ 'ਤੇ ਭਰੋਸਾ ਕਰਨਾ ਅਤੇ ਕੰਮ 'ਤੇ ਚੱਲਾਂ ਵਾਂ। ਤਰਜਮਾ ਪਸੰਦ ਆਇਆ ਫਿਰ ਸੁਭਾਨ ਅੱਲਾ ਕਿਹਾ ਜੀ, ਅਤੇ ਕੰਮ 'ਤੇ ਚੱਲਾਂ ਵਾਂ, ਅੱਲਾ ਤੇਰੇ ਹੁਕਮ ਤੋਂ ਬਗੈਰ ਤਾਂ ਪੱਤਾ ਵੀ ਨਹੀਂ ਹਿੱਲਦਾ, ਅੱਲਾ ਜੇ ਤੂੰ ਖੈਰ ਨਾ ਪਾਈ ਤਾਂ ਯਾ ਅੱਲਾ ਮੈਂ ਕਦੀ ਵੀ ਫਾਇਦਾ ਲੈ ਕੇ ਨਹੀਂ ਆ ਸਕਦਾ। ਫਰਮਾਇਆ ਵਕੀਤਾ ਵਹੁਦੀਤਾ ਵਕੁਫੀਤਾ ਫਯਤਨਹਸ਼ ਸ਼ੈਤਾਨ, ਜਿਹੜਾ ਬੰਦਾ ਬਾਹਰ ਨਿਕਲ ਲੱਗਾ ਦੁਆ ਪੜ੍ਹ ਲੈਂਦਾ ਨਾ, ਅੱਲਾ ਫਰਮਾਉਂਦੇ ਨੇ ਅਸੀਂ ਹਾਦਸਿਆਂ ਤੋਂ ਵੀ ਬਚਾਉਂਦੇ ਹਾਂ, ਰਹਿਨਮਾਈ ਵੀ ਕਰਦੇ ਹਾਂ, ਲੋਕਾਂ ਦੀਆਂ ਸ਼ਰਾਰਤਾਂ ਵੀ ਬਚਾਉਂਦੇ ਹਾਂ, ਅਤੇ ਜਿੱਧਰ ਜਿੱਧਰ ਪੈਰ ਪਾਉਂਦਾ ਜਾਂਦਾ ਸ਼ੈਤਾਨ ਆਪਣਾ ਰਸਤਾ ਬਦਲਦਾ ਜਾਂਦਾ। ਘਰ 'ਚ ਦਾਖਲ ਹੋਣ ਲੱਗਿਆ ਵੀ ਭਰੋਸਾ, ਉੱਚੀ ਬੋਲੋ ਕਿ ਦੇਤੇ, ਸਾਰੇ ਨਹੀਂ ਬੋਲੇ, ਘਰ 'ਚੋਂ ਨਿਕਲ ਲੱਗਿਆ ਵੀ ਭਰੋਸਾ ਕਿ ਦੇਤੇ, ਅੱਲਾ ਬਾਜੋ ਕੋਈ ਮਾਰਦਾ ਨਹੀਂ, ਰੱਬ 'ਤੇ ਭਰੋਸਾ ਕਰਿਆ ਕਰ, ਰੱਬ 'ਤੇ ਤਵੱਕਲ ਕਰਿਆ ਕਰ, ਅੱਲਾ ਬਾਜੋ ਕੋਈ ਮਾਰਦਾ ਨਹੀਂ, ਕੋਈ ਡੁੱਬੀਆਂ ਬੇੜੀਆਂ ਤਾਰਦਾ ਨਹੀਂ, ਕੋਈ ਵਿਗੜੇ ਕੰਮ ਸਵਾਰਦਾ ਨਹੀਂ, ਹੱਕ ਲਾ ਇਲਾਹਾ ਇਲੱਲਾ ਸੱਚ ਲਾ ਇਲਾਹਾ ਇਲੱਲਾ, ਅੱਲਾ ਸੁਣਦਾ ਸਭ ਫਰਿਆਦਾਂ ਜੇ, ਅੱਲਾ ਪੂਰੀਆਂ ਕਰਦਾ ਮੁਰਾਦਾਂ ਜੇ, ਅੱਲਾ ਸਭ ਨੂੰ ਦਿੰਦਾ ਔਲਾਦਾਂ ਜੇ, ਹੱਕ ਲਾ ਇਲਾਹਾ ਇਲੱਲਾ। ਚਾਰ ਦਿਨ ਅਸਲਾਮ ਵਾਲੇਕੁਮ ਰਹਿਮਤੁੱਲਾ, ਓਏ ਜੁਮਲਾ ਸੁਣੀ, ਚਾਰ ਦਿਨ ਅਸਲਾਮ ਵਾਲੇਕੁਮ ਰਹਿਮਤੁੱਲਾ ਆਮ ਕਰ, ਬਿਸਮਿਲਲਾ ਬਿਸਮਿਲਲਾ ਕਰਕੇ ਘਰ ਜਾ, ਭਾਵੇਂ 38 ਵਾਰੀ ਜਾਣਾ ਹੀ, ਬਿਸਮਿਲਲਾ ਹੈ ਤਵੱਕਲ ਤੋ ਅਲੱਲਾ ਵਲਾ ਹੌਲਾ ਵਲਾ ਕੁਵਤਾ ਇਲਾ ਬਿੱਲਾ। ਅੱਲਾ ਤਬਾਰਕ ਵ ਤਾਲਾ ਤੈਨੂੰ ਜੰਨਤ ਦੀ ਖੁਸ਼ਬੂ ਦੀ ਪਹਿਲੀ ਕਿਸ਼ਤ ਅੱਲਾ ਪਾਕ ਤੈਨੂੰ ਦੁਨੀਆਂ 'ਤੇ ਹੀ ਅਤਾ ਕਰ ਦੇਣਗੇ।
ਤੂੰ ਕਹਿਣਾ ਯਾਰ ਮਨ ਮਿੱਠਾ ਮਿੱਠਾ ਜਿਹਾ ਹੋ ਗਿਆ, ਅੰਦਰ ਤਮਾਨ ਹੀ ਨਾ ਤਮਾਨ ਐਨਰਜੀ ਆ ਗਈ ਹੈ, ਤੂੰ ਕੀ ਸਮਝਣਾ ਅਸਲਾਮ ਵਾਲੇਕਮ ਰਹਿਮਤੁੱਲਾ ਨੂੰ ਦੇ ਘਰ ਦਾਖਲ ਹੋਣ ਲੱਗਿਆ ਨਿਕਲਣ ਲੱਗਿਆ, ਨਬੀ ਪਾਕ ਨੇ ਜਿਹੜੀਆਂ ਦੁਆਵਾਂ ਦੱਸੀਆਂ ਨੇ ਬਰਕਤ ਦਾ ਗਹਿਵਾਰਾ। ਫਿਰ ਘਰ 'ਚ ਘਰ ਕੈਸਾ ਹੋਵੇ ਬੇਟਾ, ਇੱਧਰ ਵੇ ਜਦੋਂ ਵੀ ਵਾਸ਼ਰੂਮ ਜਾਣਾ ਹੈ ਅੱਲਾਹੁਮਾ ਇਨੀ ਔਜ਼ੁਬਿਕ ਮਿਨ ਅਲ-ਖੁਬੂਸ, ਤੇ ਜਦੋਂ ਵੀ ਬਾਹਰ ਨਿਕਲਣਾ ਗੁਫਰਾਨਾ ਕਾ, ਝੂਠ ਨਹੀਂ ਬੋਲਣਾ, ਆਵਾਜ਼ ਵੀ ਕਿਸੇ ਦੀ ਨਾ ਆਏ, ਅੰਦਰ ਗਿਰੇਬਾਨ ਝਾਤੀ ਮਾਰ ਕੇ ਵੇਖ ਮੈਂ ਫੈਸਲਾਬਾਦੋਂ ਇਹ ਗੱਲ ਹੀ ਦੱਸਣ ਆਇਆ, ਜਿੰਨੀ ਵਾਰੀ ਘਰ ਵਾਸ਼ਰੂਮ ਜਾਂਦਾ ਦੁਆ ਪੜ੍ਹ ਕੇ ਜਾਂਦਾ, ਦੁਆ ਪੜ੍ਹ ਕੇ ਨਿਕਲਣਾ। ਜਿਨ੍ਹਾਂ ਘਰਾਂ 'ਚ ਵਾਸ਼ਰੂਮਾਂ ਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਨੇ ਉਹਨਾਂ ਘਰਾਂ 'ਚ ਜਾਦੂ ਜ਼ਿਆਦਾ, ਸ਼ੈਤਾਨੀ ਕਸਰ ਜ਼ਿਆਦਾ, ਉਹਨਾਂ ਘਰਾਂ 'ਚ ਖਰਾਫਾਤ ਜ਼ਿਆਦਾ। ਦਰਵਾਜ਼ੇ ਵਾਸ਼ਰੂਮ ਦੇ ਬੰਦ ਰੱਖੋ, ਜਾਣ ਲੱਗੇ ਵੀ ਦੁਆ, ਨਿਕਲਣ ਲੱਗੇ ਵੀ ਦੁਆ। ਅਤੇ ਬੇਟਾ ਜਦੋਂ ਖਾਣਾ ਖਾਣਾ ਬਿਸਮਿਲ੍ਲਾ, ਖਾਣਾ ਖਾਇਆ ਕੀ ਕਹਿਣਾ, ਖਾਣਾ ਖਾਣ ਤੋਂ ਬਾਅਦ ਦੀਆਂ ਦੁਆਵਾਂ। ਸਿਰਫ ਇੱਕ ਹਦੀਸ ਸੁਣ ਲਓ ਫਿਰ ਮੈਂ ਤੀਸਰੀ ਗੱਲ ਕਰਨਾ। ਨਬੀ ਪਾਕ ਨੇ ਸਲਾਹ ਸੁਣਾ ਫਰਮਾਇਆ, ਇੱਕ ਬੰਦਾ ਘਰ ਦਾਖਲ ਹੋਇਆ ਉਹਨੇ ਬਿਸਮਿਲ੍ਲਾ ਨਹੀਂ ਪੜ੍ਹੀ, ਖਾਣਾ ਅੱਗੇ ਆ ਗਿਆ ਉਹਨੇ ਬਿਸਮਿਲ੍ਲਾ ਨਹੀਂ ਪੜ੍ਹੀ, ਖਾਣਾ ਖਾਣ ਤੋਂ ਬਾਅਦ ਦੁਆ ਨਹੀਂ ਪੜ੍ਹੀ, ਸ਼ੈਤਾਨ ਚੇਲਿਆਂ ਨੂੰ ਪਤਾ ਕੀ ਕਹਿੰਦਾ, ਆ ਜਾਓ ਆ ਜਾਓ, ਅੱਜ ਰਾਤ ਦਾ ਸਟੇ ਵੀ ਇੱਥੇ ਵੇ ਅਤੇ ਅੱਜ ਰਾਤ ਦਾ ਖਾਣਾ ਵੀ ਇੱਥੇ ਵੇ। ਤਾਂ ਫਰਮਾਇਆ ਜੇ ਬਿਸਮਿਲ੍ਲਾ ਪੜ੍ਹ ਕੇ ਦਾਖਲ ਹੋਵੇ ਅਤੇ ਫਿਰ ਸ਼ੈਤਾਨ ਆਉਂਦਾ, ਜੇ ਰਾਤ ਇੱਥੇ ਰਹਿਣੀ ਹੈ ਜੇ ਖਾਣੇ 'ਤੇ ਜਿਹਨੇ ਬਿਸਮਿਲ੍ਲਾ ਨਾ ਪੜ੍ਹੀ ਫਿਰ ਖਾਣਾ ਵੀ ਖਾਂਦਾ, ਅਤੇ ਜੇ ਫਰਮਾਇਆ ਦਾਖਲ ਹੋਣ ਲੱਗਿਆ ਬਿਸਮਿਲ੍ਲਾ ਵੀ ਨਹੀਂ ਪੜ੍ਹੀ ਖਾਣੇ ਦੀ ਵੀ, ਫਰਮਾਇਆ ਰਾਤ ਵੀ ਉੱਥੇ ਰਹਿੰਦਾ, ਸਟੇ ਵੀ ਉੱਥੇ ਕਰਦਾ। ਔਰ ਯਾਦ ਰੱਖੋ ਲੋਕੋ, ਤੁਸੀਂ ਡਾਕੂਆਂ ਤੋਂ ਘਰਾਂ ਨੂੰ ਬਚਾ ਲਿਆ, ਚੋਰਾਂ ਨੂੰ ਘਰਾਂ ਤੋਂ ਬਚਾ ਲਿਆ, ਉਹ ਡਾਕੂ ਆ ਕੇ ਕੀ ਕਰੇਗਾ, ਤੋਲਾ ਸੋਨਾ ਲੈ ਜਾਏਗਾ, ਆਫ ਸਾਹਿਬ ਜੀ ਲੱਖ ਰੁਪਇਆ ਲੈ ਜਾਏਗਾ, ਅੱਲਾ ਹੋਰ ਕਈ ਲੱਖਾਂ ਦੇ ਦੇਗਾ। ਇਸ ਸ਼ੈਤਾਨ ਡਾਕੂ ਨੇ ਤੁਹਾਡੇ ਘਰਾਂ 'ਚ ਗੈਰਤਾਂ ਲੁੱਟ ਲਈਆਂ, ਹਯਾ ਲੁੱਟ ਲਈ, ਸ਼ਰਮੋ ਹਯਾ ਲੁੱਟ ਲਈ। ਜਿਸ ਘਰ ਦੇ ਅੰਦਰ ਸ਼ੈਤਾਨੀ ਬਸੇਰੇ ਨੇ, ਜਿਹੜੇ ਘਰ ਸ਼ੈਤਾਨੀ ਡੇਰੇ ਨੇ, ਉਹਨਾਂ ਘਰਾਂ 'ਚ ਮੁਹੱਬਤਾਂ ਨਹੀਂ, ਉਹਨਾਂ ਘਰਾਂ 'ਚ ਬੀਵੀ ਨੂੰ ਖਾਮਦ ਜ਼ਹਿਰ ਲੱਗਦਾ ਅਤੇ ਖਾਮਦ ਨੂੰ ਮੁਹੱਬਤਾਂ ਖਤਮ। ਇਸ ਖਤਰਨਾਕ ਡਾਕੂ ਨੂੰ ਪਹਿਚਾਣੋ। ਆ ਜਿਹੜੀ ਨੌਸਤ ਹੈ ਨਾ, ਬੇਬਰਕਤੀ ਹੈ, ਇਹਦੀ ਵਜ੍ਹਾ ਸਲਾਮ ਨਹੀਂ, ਘਰ ਦੇ ਅੰਦਰ ਦੁਆਵਾਂ ਦਾ ਇਹਤਮਾਮ ਨਹੀਂ। ਐਲੇ ਹਦੀਸ ਕਹਿਲਾਣੇ ਵਾਲੋ, ਐਲੇ ਸੁਨਤ ਕਹਿਲਾਣੇ ਵਾਲੋ, ਅੱਲਾ ਦਾ ਵਾਸਤਾ, ਤੀਸਰੀ ਗੱਲ ਸੁਣਿਆ ਜੇ, ਪੱਗਰੀ 'ਤੇ ਹੀ ਜ਼ੋਰ ਰੱਖਿਆ ਜੇ, ਰਫਲ ਦੇਣ 'ਤੇ ਹੀ ਜ਼ੋਰ ਰੱਖਿਆ ਜੇ, ਉੱਚੀ ਆਮੀਨ 'ਤੇ ਹੀ ਜ਼ੋਰ ਰੱਖਿਆ ਜੇ, ਰੱਖਣਾ ਚਾਹੀਦਾ ਪੈਗੰਬਰ ਦੀ ਸੁਨਤ ਹੈ। ਅਤੇ ਇਹ ਨਬੀ ਪਾਕ ਦੀ ਸੁਨਤ ਨਹੀਂ, ਨਬੀ ਪਾਕ ਨੇ ਹੁਕਮ ਦਿੱਤਾ ਕਿ ਨਫਲ ਘਰ ਪੜਿਆ ਕਰੋ। ਫਰਮਾਇਆ ਇੱਕ ਬੰਦਾ ਘਰ ਆ, ਘਰ 'ਚ ਸੁਨਤਾਂ ਪੜ੍ਹਦਾ, ਘਰ 'ਚ ਨਫਲ ਪੜ੍ਹਦਾ, ਇੱਕ ਬੰਦਾ ਮਸੀਤੀ ਆ ਕੇ ਸੁਨਤਾਂ ਦੇ ਨਫਲ ਪੜ੍ਹਦਾ। ਜਿਹਨੇ ਘਰ ਸੁਨਤਾਂ ਨਫਲ ਪੜ੍ਹੀਆਂ ਨੇ ਉਹਦਾ ਪੜ੍ਹਨਾ ਅਫਜ਼ਲ ਵੀ ਜ਼ਿਆਦਾ ਅਤੇ ਘਰ ਅੰਦਰ ਸੁਨਤਾਂ ਨਫਲ ਪੜ੍ਹਨ ਦਾ ਸਵਾਬ ਵੀ ਜ਼ਿਆਦਾ। ਇੱਕ ਸਿਆਪੀ ਆ ਗਏ ਨਬੀ ਅਸਲਾਮ ਕੋਲ, ਆ ਕੇ ਕਹਿਣ ਲੱਗੇ, ਅੱਲਾ ਦੇ ਨਬੀ ਅਸਲਾਮ ਜੀ ਦੱਸੋ ਮੈਂ ਨਮਾਜ਼ ਘਰ ਪੜ੍ਹਿਆ ਕਰਾਂ ਕਿ ਮਸਜਿਦ 'ਚ ਆ ਕੇ ਪੜ੍ਹਿਆ ਕਰਾਂ। ਨੇ ਫਰਮਾਇਆ ਫਰਜ਼ ਜਿਹੜੇ ਨੇ ਨਾ ਇਹ ਮਸਜਿਦ ਪੜਿਆ ਕਰ ਤੇ ਨਫਲ ਤੇ ਸੁਨਤ ਨਮਾਜ਼ ਆਪਣਾ। ਮੇਰਾ ਵੇਲਾ ਹੁਜਰਾ ਬਿਲਕੁਲ ਮਸਜਿਦ ਦੇ ਨਾਲ ਹੈ ਤੇ ਮੈਂ ਮਸਜਿਦ ਨਫਲ ਤੇ ਸੁਨਤਾਂ ਨਹੀਂ ਪੜਦਾ, ਮੈਂ ਘਰ ਹੀ ਪੜਨਾ, ਘਰ ਦੇ ਅੰਦਰ ਸੁਨਤਾਂ ਤੇ ਨਫਲ ਪੜਨਾ ਮੈਨੂੰ ਜ਼ਿਆਦਾ ਪਸੰਦ ਹੈ। ਬਰਕਤ, ਨੂਰ, ਰਹਿਮਤ। ਓਏ ਲੋਕੋ, ਇਹ ਸੁਨਤਾਂ ਸਾਡੇ ਘਰਾਂ 'ਚੋਂ ਖਤਮ ਹੋ ਗਈਆਂ। ਰੱਬ ਦਾ ਵਾਸਤਾ ਦੇ ਕੇ ਕਹਿੰਦਾ ਬਜ਼ੁਰਗੋ, ਸੁਬਹ ਦੀਆਂ ਸੁਨਤਾਂ ਘਰ ਅੰਦਰ, ਦੁਪਹਿਰ ਦੀਆਂ ਜ਼ੋਹਰ ਦੀਆਂ ਸੁਨਤਾਂ ਘਰ ਅੰਦਰ, ਅਸਰ ਤੋਂ ਪਹਿਲੇ 4 ਰਕਤਾਂ ਘਰ ਅੰਦਰ, ਮਗਰਬ ਇਸ਼ਾ ਮੁਸੱਲਾ ਵਿਛਾ ਆਪਣੇ ਘਰ ਦੇ ਅੰਦਰ। ਅਗਰ ਖਵਾਤੀਨ ਪਰਦੇ 'ਚ ਬੈਠੀਆਂ ਨੇ, ਜਿਹੜੀ ਔਰਤ ਨਫਲ ਪਸੰਦ ਹੋਵੇ ਨਾ, ਕਿਹੜੀ ਹੋਵੇ,
ਨਵਲ ਨਫਲ ਪਸੰਦ ਔਰਤ ਨੂੰ ਅੱਲਾ ਤਬਾਰਕ ਵਤਾਲਾ ਘਰ ਦੀਆਂ ਅਤੇ ਦੁਨੀਆਂ ਦੀਆਂ ਸਾਰੀਆਂ ਖੁਸ਼ੀਆਂ ਤਾਂ ਫਰਮਾ ਦਿੰਦੇ। ਜਦੋਂ ਵਕਤ ਮਿਲੇ ਮੁਸੱਲਾ ਬਿਛਾ ਕੇ ਰੱਬ ਰੱਬ ਕਰਿਆ ਕਰ, ਮੁਸੱਲੇ 'ਤੇ ਬੈਠਿਆ ਕਰ, ਲੰਮੇ ਲੰਮੇ ਸਜਦੇ ਕਰਿਆ ਕਰ। ਅਬੂ ਹੁਮੈਦ ਅਸਾਦੀ ਰਜ਼ੀ ਅੱਲਾਹ ਤਾਲਾ ਦੀ ਬੀਵੀ ਉਮੇ ਹੁਮੈਦ ਰਜ਼ੀ ਅੱਲਾਹ ਤਾਲਾ ਨਹਾ ਨਬੀ ਸਲਾਤ ਸਲਾਮ ਦੇ ਕੋਲ ਆਈਆਂ ਅਤੇ ਕਹਿਣ ਲੱਗੀਆਂ, ਅੱਲਾਹ ਦੇ ਨਬੀ ਮੇਰਾ ਦਿਲ ਕਰਦਾ ਮੈਂ ਤੁਹਾਡੇ ਪਿੱਛੇ ਨਮਾਜ਼ ਪੜ੍ਹਿਆ ਕਰਾਂ। ਆਪ ਨੇ ਹੁਮੈਦ, ਨਹੀਂ ਬੀਬੀ, ਆਪਣੇ ਘਰ ਅੰਦਰ ਨਮਾਜ਼ ਪੜ੍ਹਿਆ ਕਰ, ਇਹ ਨਮਾਜ਼ ਤੇਰੇ ਵਾਸਤੇ ਬਿਹਤਰ ਹੈ। ਨਬੀ ਪਾਕ ਨੇ ਘਰ 'ਚ ਨਫਲਾਂ ਨੂੰ ਅਤੇ ਸੁਨਤਾਂ ਨੂੰ ਅਫਜ਼ਲ ਵੀ ਕਰਾਰ ਦਿੱਤਾ, ਪਸੰਦੀਦਾ ਵੀ ਕਰਾਰ, ਬਲਕਿ ਹੁਕਮ ਦਿੱਤਾ, ਫਰਮਾਇਆ ਘਰ 'ਚ ਸੁਨਤਾਂ ਪੜ੍ਹਿਆ ਕਰੋ, ਅੱਲਾਹ ਤੁਹਾਡੇ ਘਰਾਂ ਨੂੰ ਖੈਰ ਦਾ ਗਹਿਵਾਰਾ ਬਣਾ ਦੇਵੇਗਾ। ਹਜ਼ਰਤ ਮੁਹੰਮਦ ਬਿਨ ਮੁਨਕਦਰ ਰਹਿਮਤੁੱਲਾ ਦੇ ਬਾਰੇ ਮੈਂ ਪੜ੍ਹਿਆ, ਸਾਰੀ ਰਾਤ ਘਰ 'ਚ ਹਮਸ਼ੀਰ ਹੈ, ਘਰ 'ਚ ਵਾਲਦਾ, ਆਪ ਨੇ ਕੁਛ ਹਿੱਸਾ ਮਾਂ ਇਬਾਦਤ ਕਰਦੀ ਹੈ, ਕੁਛ ਹਿੱਸਾ ਭੈਣ ਇਬਾਦਤ ਕਰਦੀ ਹੈ, ਕੁਛ ਹਿੱਸਾ ਆਪ ਇਬਾਦਤ ਕਰਦੇ ਨੇ। ਫਿਰ ਗਾਲਬਨ ਉਹਨਾਂ ਦੀ ਹਮਸ਼ੀਰਾ ਫੌਤ ਹੋ ਗਈ, ਫਿਰ ਦੋ ਹਿੱਸਿਆਂ 'ਚ ਰਾਤ ਵੰਡ ਲਈ, ਫਿਰ ਮਾਂ ਵੀ ਫੌਤ ਹੋ ਗਈ, ਫਿਰ ਹਮਸ਼ੀਰਾ ਵੀ ਫੌਤ ਹੋ ਗਈ, ਫਿਰ ਸਾਰੀ ਸਾਰੀ ਰਾਤ ਹੀ ਮੁਸੱਲੇ 'ਤੇ ਰੋਂਦੇ ਰਹਿੰਦੇ। فَإِذَا دَخَلْتُمْ بُيُوتًا فَسَلِّمُوا عَلَىٰ أَنفُسِكُمْ تَحِيَّةً مِّنْ عِندِ اللَّهِ مُبَارَكَةً طَيِّبَةً كَذَٰلِكَ يُبَيِّنُ اللَّهُ لَكُمُ الْآيَاتِ لَعَلَّكُمْ تَعْقِلُونَ ਘਰ ਕੈਸਾ ਹੋਣਾ ਚਾਹੀਦਾ, ਘਰ ਵਾਲੇ ਕੈਸੇ ਹੋਣੇ ਚਾਹੀਦੇ ਨੇ, ਸਾਰੇ ਘਰ ਦੇ ਲੋਕ ਘਰਾਂ 'ਚ ਨਫਲ ਪੜਨ ਵਾਲੇ ਹੋਣੇ ਚਾਹੀਦੇ ਨੇ। ਸਾਨੂੰ ਖਵਾਤੀਨ ਨੂੰ ਚਾਹੀਦਾ, ਮੁਸਲਮਾਨ ਖਵਾਤੀਨ ਨੂੰ, ਉਹਨਾਂ ਕੋਲ ਪੰਜਾਂ ਨਮਾਜ਼ਾਂ ਦਾ ਟਾਈਮ ਟੇਬਲ ਹੋਣਾ ਚਾਹੀਦਾ। ਸ਼ੌਕ ਦੇ ਨਾਲ ਨਫਲ ਅਦਾ ਕਰੋ, ਸੁਨਤਾ ਅਦਾ ਕਰੋ, ਫਰਜ਼ ਅਦਾ ਕਰੋ, ਅੱਲਾਹ ਤਾਲਾ ਤੁਹਾਡੇ ਘਰਾਂ 'ਚ ਜੰਨਤ ਦੀ ਖੁਸ਼ਬੋ ਪੈਦਾ ਕਰੇਗਾ। ਚੌਥੇ ਨੰਬਰ 'ਤੇ ਆਪਣੇ ਘਰਾਂ 'ਚ ਕੁਰਾਨ ਖੋਲੋ। ਫੌਤ ਹੋ ਗਈ ਉਹ ਮਾਂ ਜਿਹੜੀ ਧੱਜ ਟਾਈਮ, ਅਫਸਾ ਮੇਰੇ ਵੱਲ ਵੇਖੋ, ਜਿਹੜੀ ਧੱਜ ਟਾਈਮ ਯਾਸੀਨ ਵੀ ਪੜ੍ਹ ਲੈਂਦੀ ਸੀ ਅਤੇ ਉੱਚੀ ਬੋਲੋ ਸੂਰਾ ਰਹਿਮਾਨ ਵੀ। ਦਾਦਾ ਜੀ ਫੌਤ ਹੋ ਗਿਆ, ਦਾਦੀ ਫੌਤ ਹੋ ਗਈ, ਨਾਨਾ ਅਬੂ ਫੌਤ ਹੋ ਗਿਆ, ਨਾਨੀ ਫੌਤ ਹੋ ਗਈ, ਹੁਣ ਤਾਂ ਫੇਸਬੁੱਕ ਜਾਂ ਵਟਸਐਪ ਹੋ, ਬੇਟਾ ਆਪਣੇ ਘਰ 'ਚ ਕੁਰਾਨ ਖੋਲਿਆ ਕਰ। ਨਬੀ ਅਲੈਹਿਸਲਾਮ ਨੇ ਹੁਕਮ ਦਿੱਤਾ ਆਪਣੇ ਘਰਾਂ 'ਚ ਕੁਰਾਨ ਪੜ੍ਹੋ। ਫਰਮਾਇਆ ਉਸ ਘਰ 'ਚ ਸ਼ੈਤਾਨ ਨਹੀਂ ਠਹਿਰਦਾ ਜਿਸ ਘਰ 'ਚ ਕੁਰਾਨ ਪੜ੍ਹਿਆ ਜਾਏ। ਅਗਰ ਤੁਸੀਂ ਔਖੇ ਸੌਖੇ ਹੋ ਗਿਆ, ਜਿੰਨੇ ਮੁਸਲਮਾਨ ਆਏ ਹੋ ਨਾ, ਇੰਨਾ ਕੁ ਕੰਮ ਕਰ ਲਓ ਨਾ, ਜਿਵੇਂ ਕਦੀ ਕਦੀ ਨਾਸ਼ਤਾ ਇਕੱਠਾ ਕਰਦੇ ਹੋ, ਖਾਣਾ ਇਕੱਠਾ ਖਾਂਦੇ ਹੋ, ਅਤੇ ਕਦੀ ਕਦੀ ਇਕੱਠੇ ਬਹਿ ਕੇ ਮੇਰੇ ਵੱਲ ਵੇਖੋ, ਹਾਂ ਆਪਣੇ ਸਾਹਮਣੇ ਰੱਖ ਲਓ, ਹਾਂ ਸੂਰਤ ਕੁਲ ਹੋ ਅੱਲਾਹ ਹੱਦ, ਅਤੇ ਕਹੋ ਜੀ ਅੱਜ ਅਸੀਂ ਸਾਰਿਆਂ ਇਕੱਠੀਆਂ ਬਹਿ ਕੇ ਕੁਲ ਹੋ ਅੱਲਾਹ ਦਾ ਤਰਜਮਾ ਵੀ ਯਾਦ ਕਰਨਾ ਅਤੇ ਕੁਲ ਹੋ ਅੱਲਾਹ ਦੀ ਤਫਸੀਰ ਵੀ ਯਾਦ ਕਰਨੀ। ਨਬੀ ਪਾਕ ਨੇ ਫਰਮਾਇਆ ਉਹ ਘਰਾਨੇ ਚਮਕਦੇ ਨੇ, ਵਰਨਾ ਜਿੰਨਾ ਘਰਾਂ 'ਚ ਕੁਰਾਨ ਨਹੀਂ ਪੜਿਆ ਜਾਂਦਾ। ਬੁਖਾਰੀ ਫਰਮਾਇਆ ਘਰਾਨੇ ਨਹੀਂ ਮੁਰਦਾ ਖਾਨੇ ਨੇ। ਹਫ ਸਾਹਿਬ, ਸਾਡੇ ਸ਼ੇਖ ਸਾਹਿਬ ਦੇ ਕੋਲ ਇੱਕ ਔਰਤ ਆ ਕੇ ਕਹਿਣ ਲੱਗੀ, ਹਫ ਜੀ ਸਾਡੇ ਘਰ 'ਚ ਲੜਾਈ ਬੜੀ ਏ, ਬੇਬਰਕਤੀ ਬੜੀ ਏ, ਬੂਥੇ ਬਣੇ ਰਹਿੰਦੇ ਨੇ, ਮੱਥੇ 'ਤੇ ਵੱਟ ਨੇ ਅਤੇ ਜ਼ਿੱਦਾਂ ਨੇ, ਦਿਲਾਂ 'ਚ ਬੜਾ ਕਹਿਰ ਏ, ਮੁੰਡੇ ਲੜ ਲੜ ਕੇ ਮਰ ਗਏ ਨੇ, ਕੋਈ ਘਰ 'ਚ ਖੁਸ਼ੀ ਨਹੀਂ। ਮੈਨੂੰ ਤਾਂ ਇੰਝ ਲੱਗਦਾ ਸਾਡੇ ਘਰ 'ਚ ਕਿਸੇ ਨੇ ਨਾ ਕੁਛ ਕੀਤਾ ਏ। ਉਹ ਹਜ਼ਰਤ ਸਾਹਿਬ ਦਿਹਾੜੀਬਾਜ਼ ਨਹੀਂ ਸਨ, ਮੇਰੇ ਵੱਲ ਵੇਖਿਓ। ਹਜ਼ਰਤ ਕਹਿਣ ਲੱਗੇ, ਘਰ ਦਾਖਲ ਹੋਣ ਲੱਗੇ ਦੁਆਵਾਂ ਪੜ੍ਹਦੇ ਹੋ? ਨਹੀਂ। ਵਾਸ਼ਰੂਮ ਜਾਣ ਲੱਗੇ ਦੁਆਵਾਂ ਪੜ੍ਹਦੇ ਹੋ? ਨਹੀਂ। ਸੁਬਾਹ ਦੇ ਅਜ਼ਕਾਰ ਪੜ੍ਹਦੇ ਹੋ? ਨਹੀਂ। ਉੱਚੀ ਬੋਲਿਆ ਜੀ, ਸ਼ਾਮ ਦੇ ਅਜ਼ਕਾਰ ਪੜ੍ਹਦੇ ਹੋ? ਨਹੀਂ। ਫਰਮਾਇਆ ਕਿਸੇ ਨੇ ਕੁਛ ਨਹੀਂ ਕੀਤਾ, ਤੁਹਾਡੀਆਂ ਗਫਲਤਾਂ ਨੇ ਤੁਹਾਡਾ ਬੇੜਾ ਗਰਕ ਕੀਤਾ। ਭਾਈ ਭਾਈ ਮੇਰੇ ਲਵੇ ਕਿੰਨੇ ਕੁ ਸਾਲ ਜੀਣਾ ਹੀ? 40 ਸਾਲ। ਅੱਛੇ ਨਿਸ਼ਾਨ ਆ, ਛੱਡ ਕੇ ਜਾ ਯਾਰ, ਕਿੰਨਾ ਚੱਕਣਾ ਪੈ ਗਿਆ। ਭੈਣਾਂ ਨੂੰ ਗਾਲਾਂ ਵੀ ਕੱਢੀ ਦੀਆਂ ਨੇ, ਪਿਓ ਨੂੰ ਵੀ ਮੂਡ ਵਹਾਈਦਾ,
ਬੀਵੀ ਨਾਲ ਵੀ ਮਾਰ ਕੁਟਾਈ ਕਰੇ ਦੀ ਹੈ, ਕਿਹੜੇ ਚੱਕਰਾਂ 'ਚ ਪੈ ਗਏ? 40 ਸਾਲ ਜੀਣਾ ਹੀ, 50 ਸਾਲ ਜੀਣਾ ਹੀ। ਕਿਰਦਾਰ ਆਪਣਾ ਬਣਾ ਕੇ ਰੱਖ ਮਿਸਲੇ ਸ਼ਜਰ, ਜੋ ਤੁਝਕੋ ਸੰਗ ਮਾਰੇ ਉਸਕੋ ਸਮਰ ਦੇ। ਐਸੇ ਚਲਨ ਚਲੋ ਕਿ ਲੋਕ ਕਰੇ ਆਰਜ਼ੂ, ਐਸੇ ਰਹਾ ਕਰੋ ਜ਼ਮਾਨਾ ਮਸਾਲ ਦੇ। ਆਖਰੀ ਗੱਲ ਸੁਣ ਲਓ, ਫਿਰ ਮੈਂ ਗੱਲ ਖਤਮ ਕਰਨਾ। ਫਾਇਦਾ ਦਖਲ ਤੁਮ ਬਯੂਤਨ ਫਸਲਮੋ ਅਲਾ ਅਨਫੁਸਕੁਮ ਤਹੀਯਤਮ ਮਿਨ ਇੰਦਿਲਾਹ ਮੁਬਾਰਕਤਨ ਤਯਿਬਾ ਕਜ਼ਾਲਿਕਾ ਯਬਯਿਨੁਲਲਾਹ ਲਕਮੁਲ ਆਯਾਤ ਲਅਲਕੁਮ ਤਾਕਿਲੂਨ। ਅਸਲਾਮੁ ਅਲੈਕੁਮ ਦਾ ਇਹਤਮਾਮ ਕਰੋ, ਦੁਆਵਾਂ ਦਾ ਇਲਤਜ਼ਾਮ ਕਰੋ, ਘਰਾਂ ਦੇ ਅੰਦਰ ਸੁਨਤਾਂ ਪੜੋ। ਬੇਟਾ ਇਹ ਰਿਆ ਤੋਂ ਪਾਕ ਸੁਨਤਾਂ ਹੁੰਦੀਆਂ ਨੇ। ਅੱਛਾ ਮੁਹੱਦੇ ਸੀ ਨੇ ਸਦੀਕ ਦੀ ਸ਼ਰ੍ਹਾਂ 'ਚ ਪਤਾ ਕੀ ਲਿਖਿਆ? ਕਿਉਂ ਨਬੀ ਪਾਕ ਨੇ ਫਰਮਾਇਆ ਕਿ ਘਰਾਂ 'ਚ ਸੁਨਤਾਂ ਪੜੋ? ਇੱਕ ਤਾਂ ਰਿਆ ਤੋਂ ਪਾਕ, ਦੂਸਰਾ ਫਿਰ ਉਸ ਘਰ 'ਚ ਫਰਿਸ਼ਤੇ ਆਉਂਦੇ ਨੇ, ਤੀਸਰੀ ਵਜ੍ਹਾ ਸੁਣ ਕੇ ਸੁਭਾਨ ਅੱਲਾਹ ਕਿਹਾ ਜੇ, ਤੀਸਰਾ ਅੱਲਾਹ ਉਸ ਘਰ 'ਚ ਨਫਲਾਂ ਅਤੇ ਸੁਨਤਾਂ ਦੀ ਵਜ੍ਹਾ ਤੋਂ ਰਹਿਮਤਾਂ ਵੀ ਨਾਜ਼ਲ ਕਰਦਾ ਅਤੇ ਅੱਲਾਹ ਆਪਣਾ ਨੂਰ ਵੀ ਨਾਜ਼ਲ ਕਰਦਾ। ਜਿਸ ਘਰ 'ਚ ਸੁਨਤਾਂ ਨਫਲ ਨਹੀਂ, ਉਸ ਘਰ 'ਚ ਨੂਰ ਨਹੀਂ। ਬੇਟਾ ਸਕੂਲੇ ਟੁਰ ਗਿਆ, ਖਾਮਦ ਦੁਕਾਨ 'ਤੇ ਟੁਰ ਗਿਆ, ਪੜ੍ਹਾਉਣ ਟੁਰ ਗਿਆ, ਬੱਚੀ ਘਰ ਹੈ, ਬੀਵੀ ਘਰ ਹੈ, ਇਹਨੂੰ ਚਾਹੀਦਾ ਮੁਸੱਲੇ ਦੀ ਸ਼ਾਹ ਸਵਾਰ ਬਣੇ। ਕੁਰਾਨ ਪਾਕ ਦੀ ਤਿਲਾਵਤ ਕਰੋ। ਔਰ ਪੰਜਵੀਂ ਆਖਰੀ ਗੱਲ, ਨਬੀ ਪਾਕ ਅਲੈਹਿਸਸਲਾਮ ਨੇ ਫਰਮਾਇਆ ਹੈ, ਇਜ਼ਾ ਅਰਾਦੱਲਾਹੁ ਬਿ ਅਹਲੇ ਬੈਤਿਨ ਖੈਰਨ ਅਦਖਲਾ ਫੀਹਿਮ ਅਰ-ਰਿਫਕਾ। ਅੱਲਾ ਜਦੋਂ ਕਿਸੇ ਘਰ ਨਾਲ ਬਿਹਤਰੀ ਦਾ ਇਰਾਦਾ ਕਰੇ ਨਾ, ਬਾਊ ਜੀ ਗੱਲ ਸੁਣਿਆ ਜੇ, ਆਖਰੀ ਗੱਲ, ਅੱਲਾ ਜਿਸ ਘਰ ਦੇ ਨਾਲ ਬਿਹਤਰੀ ਦਾ ਇਰਾਦਾ ਕਰੇ ਨਾ, ਨਬੀ ਪਾਕ ਫਰਮਾਉਂਦੇ ਨੇ ਅੱਲਾ ਪਾਕ ਉਸ ਘਰ ਦੇ ਅੰਦਰ ਨਰਮੀ ਦਾ ਰਾਜ ਕਰ ਦਿੰਦੇ ਨੇ। ਪੁੱਤਰ ਅੱਬਾ ਜੀ ਨਾਲ ਨਰਮੀ ਨਾਲ ਪੇਸ਼ ਆਉਂਦਾ ਹੈ ਅਤੇ ਅੱਬਾ ਜੀ ਪੁੱਤਰ ਨਾਲ ਨਰਮੀ ਨਾਲ ਪੇਸ਼ ਆਉਂਦੇ ਨੇ, ਖਾਮਦ ਬੀਵੀ ਨਾਲ ਨਰਮੀ ਨਾਲ ਪੇਸ਼ ਆਉਂਦੀ ਹੈ ਅਤੇ ਖਾਮਦ ਬੀਵੀ ਨਾਲ। ਤੇ ਫਰਮਾਇਆ ਅੱਲਾ ਪਾਕ ਜਦੋਂ ਕਿਸੇ ਘਰ ਨੂੰ ਵਿਰਾਨ ਕਰਨ ਤੇ ਆਵੇ, ਅੱਲਾ ਪਾਕ ਉਸ ਘਰ ਦੀ ਨਰਮੀ ਉਠਾ ਲੈਂਦੇ ਨੇ। ਆਫ ਸਾਹਿਬ ਜੀ, ਮੈਂ ਅਗਲਾ ਟੁਕੜਾ ਪੜ੍ਹ ਕੇ ਹੈਰਾਨ ਹੋ ਗਿਆ। ਫਰਮਾਇਆ ਇਨ ਅੱਲਾਹ ਤਾਲਾ ਯੋਤੀ ਅਲਰ ਰਿਫਕ ਮਾਲਾ ਯੋਤੀ ਅਲਲ ਅਨਫ। ਫਰਮਾਇਆ ਅੱਲਾ ਜਿਹੜੇ ਖਜ਼ਾਨੇ, ਜਿਹੜੀਆਂ ਬਰਕਤਾਂ, ਜਿਹੜੀਆਂ ਬਹਾਰਾਂ ਅੱਲਾ ਨਰਮੀ ਦੇ ਨਾਲ ਘਰ ਵਾਲੀ ਨੂੰ ਦਿੰਦਾ ਨਾ, ਫਰਮਾਇਆ ਉਹ ਸਖਤੀ ਦੇ ਨਾਲ ਅੱਲਾ ਪਾਕ ਕਦੀ ਵੀ ਨਹੀਂ ਅਤਾ ਕਰਦਾ। ਸਖਤੀ ਹੋਣੀ ਚਾਹੀਦੀ ਹੈ ਸਿਰਫ ਦਵਾਈ ਦੇ ਤੌਰ ਤੇ। ਜਿੰਨੀ ਕੁ ਸ਼ਰਾਰਤ ਹੋਈ, ਜਿੰਨੀ ਕੁ ਜ਼ਿਆਦਤੀ ਹੋਈ, ਹੁਣ ਸਮਝਿਆ ਕਿ ਜੇ ਮੈਂ ਇੱਥੇ ਸਖਤੀ ਨਾ ਕੀਤੀ ਤੇ ਵਿਰਾਨਗੀ ਖਰਾਬੀ ਆ ਜਾਏਗੀ। 2 ਮਿੰਟ ਦੀ ਸਖਤੀ, ਫਿਰ ਆਪਣੇ ਰਵੱਈਏ ਅੰਦਰ ਮੁਹੱਬਤ ਤੇ ਪਿਆਰ ਤੇ ਸ਼ਹਿਦ ਦਾ ਡਰਮ। ਆਪਣੀ ਜ਼ੁਬਾਨ ਨੂੰ ਨਾ ਬੇਟਾ, ਮੈਂ ਚੂੰਕਿ ਪੰਜਾਬੀ ਬੋਲਣਾ ਤੇ ਸਿੱਧੀ ਗੱਲ ਕਰਨਾ, ਬੇਟਾ ਆਪਣੀ ਜ਼ੁਬਾਨ ਨੂੰ ਨਾ ਬੇਟਾ, ਇਹ ਗਟਰ ਨਹੀਂ, ਇਹ ਜ਼ੁਬਾਨ ਹੈ, ਇਹ ਕੂੜਾ ਕਰਕਟ ਦਾ ਢੇਰ ਬੇਟਾ, ਗੰਦ ਨਹੀਂ, ਇਹ ਜ਼ੁਬਾਨ ਹੈ, ਬੜੀ ਵੱਡੀ ਨਿਮਤ ਹੈ। ਇਹਨੂੰ ਸ਼ਹਿਦ ਬਣਾ, ਇਹਨੂੰ ਖੁਸ਼ਬੂ ਬਣਾ। ਕਿਸੇ ਵੇਲੇ ਸਾਲਾਂ 'ਚ ਵਾਧਾ ਘਾਟਾ ਹੋ ਜਾਂਦਾ, ਕਿਸੇ ਵੇਲੇ ਕੱਪੜੇ ਦੀ ਧੁਲਾਈ ਇਸਤਰੀ 'ਚ ਵਾਧਾ ਘਾਟਾ ਹੋ ਜਾਂਦਾ। ਪੁੱਛੋ ਆਪ ਸਾਹਿਬ ਕੋਲੋਂ, ਨਬੀ ਪਾਕ ਅਲੈਹਿਸਸਲਾਮ ਦੇ ਬਾਰੇ ਗਵਾਹੀ ਹੈ, ਨਬੀ ਅਲੈਹਿਸਸਲਾਮ ਨੇ ਕਦੀ ਸਾਰੀ ਜ਼ਿੰਦਗੀ ਖਾਣੇ 'ਚ ਐਬ ਨਹੀਂ ਸੀ ਕੱਢਿਆ। ਘਰ ਕੈਸਾ ਹੋਣਾ ਚਾਹੀਦਾ? ਸਜਦਾ ਫਰਮਾਉਂਦੀਆਂ ਨੇ, ਘਰ ਦੇ ਕੰਮ ਕਾਜ ਆਪ ਕਰ ਲੈਂਦੇ ਸਨ, ਕੋਈ ਆੜ ਨਹੀਂ ਸਨ ਮਹਿਸੂਸ ਕਰਦੇ। ਮੌਲਾਨਾ ਅਬੁਲ ਕਲਾਮ ਆਜ਼ਾਦ ਦੀ ਗੱਲ ਸੁਣਾ ਕੇ ਮੈਂ ਫਿਰ ਨਮਾਜ਼ ਖੜੀ ਕਰਨਾ। ਉਹ ਆਉਂਦੇ ਨੇ, ਇੱਕ ਵਾਰੀ ਅੰਮੀ ਨੇ ਰੋਟੀ ਪਕਾਈ ਅਤੇ ਰੋਟੀ ਸੜ ਗਈ, ਅੰਮਾ ਜੀ ਰੋਟੀ ਖਾਈ ਜਾਣ, ਅਤੇ ਨਾਲੇ ਕਹਿੰਦੇ ਨੇ ਹਾਜਣੇ ਅੱਜ ਤਾਂ ਡਬਲ ਮਜ਼ਾ ਆਇਆ, ਅੱਜ
ਡਬਲ ਮਜ਼ਾ ਆਇਆ। ਉਹ ਖੈਰ ਬੀਬੀ ਟੁੱਟ ਟੁੱਟ ਗਈ ਅਤੇ ਮੌਲਾ ਅਬੁਲ ਕਲਾਮ ਆਉਂਦੇ ਨੇ, ਮੈਂ ਕਿਹਾ ਅੱਬਾ ਜੀ ਸੜੀ ਰੋਟੀ ਕਿਤੇ ਡਬਲ ਮਜ਼ਾ ਕੀ ਹੈ। ਉਹਨਾਂ ਕਿਹਾ ਪੁੱਤਰ ਮੱਥੇ ਵੱਟ ਪਾ ਕੇ ਘਰ 'ਚ ਲੜਾਈ ਪਾ ਕੇ ਦੱਸ ਮੈਂ ਸਾਰੇ ਹੀ ਮਜ਼ੇ ਖਰਾਬ ਕਰਨੇ ਸੀ, ਮੈਂ ਵਕਤ ਨੂੰ ਸੰਭਾਲ ਲਿਆ, ਮੈਂ ਕਿਹਾ ਸਿੰਗਲ ਮਜ਼ਾ ਨਹੀਂ ਆਇਆ ਅੱਜ ਡਬਲ ਮਜ਼ਾ ਆਇਆ। ਨਰਮੀ ਨਰਮੀ ਮੁਹੱਬਤ। ਓਏ ਬੀਵੀ ਓਏ ਜਾਨਵਰ ਨਹੀਂ, ਗਾਂ ਨਹੀਂ, ਇਹ ਵੀ ਇਨਸਾਨ ਹੈ, ਬਿਮਾਰ ਵੀ ਹੋ ਸਕਦੀ ਹੈ, ਉੱਠਣ 'ਚ ਵੀ ਵਾਧਾ ਘਾਟਾ ਹੋ ਸਕਦਾ, ਨਮਕ ਪਾਉਣ 'ਚ ਵੀ ਵਾਧਾ ਘਾਟਾ ਹੋ ਸਕਦਾ। ਯਾਰ ਤੂੰ ਹਰ ਵੇਲੇ ਆਪਣੇ ਹੱਥ 'ਚ ਬਸ ਕੁਹਾੜਾ ਹੀ ਫੜਿਆ। ਮੁਹੱਬਤ ਕੇ ਯੂੰ ਜਿਸਨੇ ਦਰਿਆ ਬਹਾਏ, ਰੱਬੀਓ ਲਵਲ ਆਉਂਦਾ, ਜਲਸੇ ਜਲੂਸ ਕਰਦੇ ਹੋ, ਸ਼ੋਰ ਸ਼ਰਾਬਾ ਕਰਦੇ ਹੋ, ਜਾਨਵਰਾਂ ਦੇ ਜਾਨਵਰ ਹੀ ਰਹਿੰਦੇ ਹੋ, ਘਰ ਕਬਾੜਖਾਨੇ ਬਣਾ ਲਿਆ ਜੇ, ਘਰ ਜਹਨਮ, ਮਾਸੂਮਾਂ ਦਾ ਜੀਣਾ ਹਰਾਮ ਕਰ ਦਿੱਤਾ, ਬਾਪ ਦੀ ਗੰਦੀ ਜ਼ੁਬਾਨ ਤੋਂ ਔਲਾਦ ਪਰੇਸ਼ਾਨ ਹੈ, ਮਾਂ ਦੀ ਗੰਦੀ ਜ਼ੁਬਾਨ ਤੋਂ ਔਲਾਦ ਪਰੇਸ਼ਾਨ ਹੈ, ਆਪਣੇ ਹੱਥੀ ਡਰਾਮੇ ਵਿਖਾ ਵਿਖਾ ਕੇ ਇਹਨਾਂ ਬੱਚਿਆਂ ਨੂੰ ਬਗੈਰਤ ਬਣਾ ਲਿਆ, ਦਯੂਸ ਬਣਾ ਲਿਆ। ਪੁੱਛੋ ਹਾਫ ਸਾਹਿਬ ਨੂੰ, ਨਬੀ ਪਾਕ ਨੇ ਫਰਮਾਇਆ ਅਦਯੂਸ ਅੱਲਾਜ਼ੀ ਯੁਕਰੁ ਫੀ ਬੈਤਿਹੀ ਅਲਖਬਸ, ਫਰਮਾਇਆ ਦਯੂਸ ਬੰਦਾ ਹੋਵੇ ਜਿਹੜਾ ਆਪਣੇ ਘਰ ਦੇ ਅੰਦਰ ਆਪਣੇ ਬੱਚਿਆਂ ਨੂੰ ਬਗੈਰਤੀ ਤੇ ਬੇਹਯਾਈ ਵਿਖਾਉਂਦਾ। ਰਹੀਮ ਕਰੀਮ ਬਣ ਜੋ ਮੁਹੱਬਤ ਗਈ ਹੋ ਜਿਸਨੇ ਦਰਿਆ ਬਹਾਏ, ਦਿਲ ਉਨਕਾ ਵੀ ਛੀਨਾ ਜੋ ਸਰ ਲੈਣ ਆਏ, ਯੋ ਬੰਦਾ ਨਵਾਜ਼ੀ ਕੇ ਜੌਹਰ ਦਿਖਾਏ, ਖੁਦ ਖਾ ਕੇ ਜੋ ਔਰ ਜਵਾਹਿਰ ਲੁਟਾਏ, ਖੁਸ਼ੀ ਆਪਣੀ ਗੈਰੋ ਕੇ ਗਮ ਮੇ ਭੁਲਾ ਦੀ, ਦੀ ਜਿਸਨੇ ਗਾਲੀ ਉਸੇ ਵੀ ਦੁਆ ਦੀ। ਤੂੰ ਪਿਓ ਦੇ ਗਲੇ ਪੈ ਗਿਆ, ਅੱਬਾ ਇਧਰੋਂ ਰੱਖ ਕੇ ਵੱਟ ਕੇ ਮਾਰੇ ਨਾ ਤੇਰੇ ਚਪੇੜ। ਇਹ ਸੱਬੇ ਅੱਗੇ ਦੂਜਾ ਰੁਖਸਾਰ ਵੀ ਕਰ ਦਿਆ ਕਰ, ਇਹ ਨਹੀਂ ਉਹ ਸਦਾ ਰਹਿਣਾ। ਘਰ ਵਾਲੇ ਕੈਸੇ ਹੋਣ ਜਿਸ ਘਰ 'ਚ ਬਹੂ ਨੂੰ ਬੇਟੀ ਦਾ ਦਰਜਾ ਹਾਸਲ ਹੈ, ਜਿਸ ਘਰ 'ਚ ਬਹੂ ਆਪਣੀ ਸੱਸ ਨੂੰ ਮਾਂ ਸਮਝਦੀ ਹੈ। ਖਵਾਤੀਨ ਜ਼ਰਾ ਤਵੱਜੋ ਫਰਮਾਣਾ, ਰੱਬ ਦਾ ਵਾਸਤਾ ਜੀ ਆ ਕਬਾੜਖਾਨਾ ਖਤਮ ਕਰ ਦਿਓ। ਬੇਟੀ ਹੈ ਤੇਰੀ ਸੱਸ ਨਹੀਂ, ਤੇਰੀ ਮਾਂ ਹੈ, ਹੁਣ ਤੂੰ ਇਹਦੇ ਨਾਲ ਜ਼ਿੰਦਗੀ ਬਸਰ ਕਰਨੀ ਹੈ। ਹੱਸਿਆ ਕਰ, ਖੇਡਿਆ ਕਰ, ਰੋਜ਼ਾਨਾ ਸੱਸ ਨੂੰ ਘੁੱਟ ਕੇ ਸੋਇਆ ਕਰ, ਮਾਂ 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 ਕਿਹਾ ਕਰ, ਚੂੜੀਆਂ ਖਵਾਇਆ ਕਰ। ਤੂੰ ਛੋਟੀਆਂ ਛੋਟੀਆਂ ਗੱਲਾਂ 'ਚੋਂ 57 ਲਾ ਕੇ ਬੈਠੀ ਹੈ ਆਪਣੀ ਸੱਸ ਨਾਲ, ਕੀ ਤੂੰ ਮਾਰਕਾ ਮਾਰ ਲਿਆ? ਤੇ ਮੈਂ ਮਾਵਾਂ ਦੀ ਖਿਦਮਤ 'ਚ ਵੀ ਗੁਜ਼ਾਰਿਸ਼ ਕਰਾਂਗਾ, ਬਹੂ ਜਿਹੜੀ ਇਹਨੂੰ ਧੀ ਸਮਝੀਦਾ, ਆਖਰ ਇਹ ਕਿਸੇ ਦੀ ਧੀ ਹੈ, ਕਿਸੇ ਨੇ 22 ਪਾਲ ਕੇ ਕਲਮੇ ਦੇ ਨਾਂ 'ਤੇ ਤੇਰੇ ਘਰ ਘੱਲੀਏ। ਬਿੱਲੀ ਨੂੰ ਬੰਨਿਆ ਸੀ ਉਸ ਔਰਤ ਨੇ, ਬਿੱਲੀ ਨੂੰ ਬੰਨਿਆ ਸੀ ਉਸ ਔਰਤ ਨੇ, ਸਾਰੀਆਂ ਇਬਾਦਤਾਂ ਅੱਲਾ ਨੇ ਜ਼ਾਇਆ ਕਰਕੇ ਸਿਰਫ ਬਿੱਲੀ 'ਤੇ ਜ਼ੁਲਮ ਕਰਨ ਦੀ ਵਜ੍ਹਾ ਤੋਂ ਘਰ ਦੇ ਅੰਦਰ ਅੱਲਾ ਪਾਕ ਨੇ ਜਹੰਨਮ ਦਾ ਬਾਲਣ ਬਣਾ ਦਿੱਤਾ। ਆਖਰੀ ਵਜ਼ੀਫਾ ਮੇਰੇ ਕੋਲੋਂ ਸੁਣ ਲਿਓ, ਸ਼ਾਇਦ ਜ਼ਿੰਦਗੀ ਵਫਾ ਕਰੇ ਨਾ ਕਰੇ, ਇਹ ਖੁਤਬਾ ਬਾਰ ਬਾਰ ਸੁਣਿਆ ਜੇ, ਇਹਨਾਂ ਚੈਨਲਾਂ 'ਤੇ ਵੀ ਆ ਜਾਏਗਾ, ਅਬਦੁਲ ਮੰਨਾਨ ਰਾਸਿਖ ਮੇਰੇ ਚੈਨਲ 'ਤੇ ਵੀ ਸ਼ਾਹ ਤੱਕ ਆ ਜਾਏਗਾ। ਘਰਾਂ ਦੇ ਅੰਦਰ ਬੇਟੇ ਚੱਲਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਰਾਤ ਨੂੰ ਸੌਣ ਲੱਗਿਆਂ ਅਤੇ ਆਇਤੁਲ ਕੁਰਸੀ ਪੜ੍ਹਨੀ ਹੈ। ਖਵਾਤੀਨ ਤਵੱਜੋ ਕਰਿਆ ਜੇ, ਕਿਚਨ ਦੇ ਅੰਦਰ ਵੀ ਨਾ ਥੋੜ੍ਹੀ ਜਿਹੀ ਆਵਾਜ਼ ਉੱਚੀ ਕਰਕੇ ਆਇਤੁਲ ਕੁਰਸੀ ਪੜ੍ਹਦੇ ਰਿਹਾ ਕਰੋ। ਬਿਸਤਰ 'ਤੇ ਲੇਟੇ ਆਇਤੁਲ, ਘਰ ਦਾ ਵਜ਼ੀਫਾ ਹੈ ਆਇਤੁਲ ਕੁਰਸੀ, ਉੱਚੀ ਬੋਲੋ ਘਰ ਦਾ ਵਜ਼ੀਫਾ ਕੀ ਹੈ? ਜਿੱਥੇ ਆਇਤੁਲ ਕੁਰਸੀ ਹੋਵੇ ਉੱਚੀ ਬੋਲੋ ਉੱਥੇ ਸ਼ੈਤਾਨ ਠਹਿਰ ਸਕਦਾ, ਤੇ ਜਿਹੜਾ ਸ਼ੈਤਾਨ ਠਹਿਰਿਆ ਨਾ, ਅਗਰ ਉਹਨੂੰ ਕੋੜੇ ਮਾਰ ਮਾਰ ਕੇ ਕੱਢਣਾ ਜੇ ਨਾ, ਸ਼ੈਤਾਨ ਦਾ ਕੋੜਾ ਜੇ ਆਇਤੁਲ ਕੁਰਸੀ। ਇੰਨੀ ਕੁ ਆਵਾਜ਼ ਰੱਖ ਕੇ ਇਧਰ ਵੇਖੋ, ਅੱਲਾਹੁ ਲਾ ਇਲਾਹ ਇਲਾਹੁ ਅਲ ਹਯ੍ਯੁਲ ਕਯੂਮ ਲਾ ਤਅਖੁਜ਼ੁਹੁ ਸਿਨਤੁ ਵਲਾ ਨੌਮ। ਦਿਲ 'ਚ ਰੱਖਣਾ,
ਮੇਰਾ ਰੱਬ ਸੋਹਣਾ ਤੇ ਦੂਰ ਦੀ ਗੱਲ ਏ, ਉਹ ਮੇਰੀ ਇਹੋ ਜਿਹੀ ਨਿਗਰਾਨੀ ਕਰਦਾ, ਮੇਰੇ ਰੱਬ ਨੂੰ ਤੇ ਕਦੀ ਊਂਗ ਵੀ ਨਹੀਂ ਆਈ, ਉਹ ਮੈਨੂੰ ਜ਼ਾਇਆ ਕਰ ਦੇਗਾ। ਬਾਦਸ਼ਾਹੀ ਤੇ ਉਹਦੀ ਏ, ਕੁਵਤਾਂ ਤਾਕਤਾਂ ਤੇ ਉਹਦੀਆਂ ਨੇ, ਜੋ ਕੁਝ ਲਿਖਿਆ ਵਿੱਚ ਨਸੀਬ ਸਾਡੇ, ਉਹੋ ਹੀ ਤੂੰ ਲੈਣਾ, ਉਹੋ ਹੀ ਮੈਂ ਲੈਣਾ, ਮੇਰੀਆਂ ਤੇਰੀਆਂ ਆਕੜਾਂ ਕਿਸ ਕਾਰੇ, ਤੂੰ ਹੀ ਢਹਿ ਪੈਣਾ ਤੇ ਮੈਂ ਵੀ ਢਹਿ ਪੈਣਾ, ਸੱਦਾ ਆਇਆ ਤੇ ਬੁਕਲਾ ਮਾਰ ਟੁਰਨਾ, ਨਾ ਕੁਛ ਤੂੰ ਲੈਣਾ ਨਾ ਕੁਛ ਮੈਂ ਲੈਣਾ, ਜੋ ਗੁਜ਼ਰੇਗੀ ਸੋ ਜਾਨ ਆਪਣੀ ਤੇ, ਉਹੋ ਹੀ ਤੂੰ ਸਹਿਣਾ ਉਹੋ ਹੀ ਮੈਂ ਸਹਿਣਾ, ਮੇਰਾ ਤੇਰਾ ਮੁਸਾਫਰਾ ਕੀ ਝਗੜਾ, ਉੱਚੀ ਬੋਲੀ ਨਾ ਤੂੰ ਰਹਿਣਾ। ਇੱਕ ਬਾਪ ਆਉਂਦਾ ਹੈ ਕਿ ਜਿਸ ਕਮਰੇ 'ਚ ਮੇਰੇ ਅੱਬੂਆ ਬੈਠੇ ਹੋ ਨਾ, ਜਿੱਥੇ ਇੱਥੇ ਮੇਰੇ ਅੱਬੂ ਨੇ ਸੈਂਕੜੋ ਦਫ਼ਾ ਕੁਰਾਨ ਪਾਕ ਮੁਕੰਮਲ ਕੀਤਾ, ਘਰ ਇੱਥੇ ਹੀ ਰਹਿ ਜਾਣੇ ਨੇ, ਉੱਚੀ ਬੋਲੋ ਘਰ ਇੱਥੇ ਰਹਿ ਜਾਣੇ, ਯਾਦਾਂ ਹੀ ਰਹਿ ਜਾਣੀਆਂ ਨੇ। ਇੱਕੋ ਯਾਰੀ ਇਕੱਲੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖਵਾਰੀਆਂ ਨੇ, ਤੇ ਜਿਹਨਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ, ਉੱਚੀ ਬੋਲ ਉਹਨਾਂ ਜਿੱਤੀਆਂ ਬਾਜ਼ੀਆਂ ਵੀ। ਸੁਭਾਨ ਰੱਬਿਕ ਰੱਬਿਲ ਇੱਜ਼ਤ ਅੰਮਾ ਯਸਿਫੂਨ, ਵਸਲਾਮੁਨ ਅਲਲ ਮੁਰਸਲੀਨ, ਵਲਹਮਦੁਲਿਲਾਹਿ ਰੱਬਿਲ ਆਲਮੀਨ। ਸਾਰੇ ਸਾਥੀ ਆ ਇੱਕ ਮਸਲਾ ਸੁਣ ਲਓ, ਬੈਠ ਜਾਓ ਬੈਠ ਜਾਓ, ਬੈਠ ਸ਼ੁਰੂ ਕਰਦਾ ਹੂੰ। ਕਾਰੀ ਸਾਹਿਬ ਜੀ, ਮੇਰੇ ਦਿਲ ਕਾ ਬਾਬਾ ਕਾ ਦਿਲ ਕਾ ਮਸਲਾ ਹੈ, ਹੋਸਪਿਟਲ ਮੈਂ ਦਾਖਲ ਹੈ, ਦੁਆ ਕਰੋ ਅੱਲਾ ਸ਼ਿਫਾ ਦੇ। ਬਿਲਖਸੂਸ ਜਿਹਨਾਂ ਦਾ ਕੋਈ ਦਿਲ ਦਾ ਮਸਲਾ ਹੈ ਨਾ, ਇੱਕ ਛੋਟਾ ਜਿਹਾ ਵਜ਼ੀਫਾ ਸੁਣ, ਬੇਟਾ ਠਹਿਰ ਜਾਓ ਬੇਟਾ ਠਹਿਰ, ਖੜ੍ਹੇ ਹੋ ਮੇਰੇ ਕੋਲ, ਇੱਥੇ ਖਲੋ ਜਾਓ। ਯਾ ਹਈਓ ਯਾ ਕਯੂਮ ਓ ਬਿਰਹਿਮਤ ਏ ਕਾਸਤਾ ਗੀਸ, ਸਾਰੇ ਬੋਲੋ ਇੱਕ ਵਾਰੀ, ਮਜਮਾ ਝੂਮ ਜਾਣਾ ਚਾਹੀਦਾ, ਯਾ ਹਈਓ ਯਾ ਕਯੂਮ ਓ, ਫਿਰ ਪੜ੍ਹ ਕੇ ਸੁਣਾਓ। ਜਿਹਦਾ ਬਾਈਪਾਸ ਹੋਣ ਵਾਲਾ ਹੈ ਜਾਂ ਹੋ ਗਿਆ, ਕੋਈ ਦਿਲ ਦਾ ਮਸਲਾ ਹੈ, ਘਬਰਾਹਟ ਦਾ ਮਸਲਾ ਹੈ, ਚਾਰ ਦਿਨ ਯਾ ਹਈਓ ਯਾ ਕਯੂਮ ਓ ਬਿਰਹਿਮਤ ਕਸਦਾ ਗੀਸ ਪੜ੍ਹ, ਅੱਲਾ ਤੇਰਾ ਦਿਲ ਸ਼ੀਸ਼ੇ ਨਾਲ ਵੀ ਬਹੁਤਾ ਰੋਸ਼ਨ ਕਰ ਦੇਗਾ। ਦੂਸਰੀ ਗੱਲ ਇਹ ਵੇ, ਮਾਸ਼ਾਅੱਲਾ ਅਬਦੁਲ ਰਜ਼ਾਕ ਸਾਜ ਸਾਹਿਬ ਨੇ ਵੀ ਜੁਮਾ ਪੜ੍ਹਾਇਆ, ਗਾਲਬਨ ਰਬਾਨੀ ਸਾਹਿਬ ਨੇ ਵੀ ਪੜ੍ਹਾਇਆ, ਚੰਦੇ ਦੇ ਮਾਮਲੇ 'ਚ ਬੜੇ ਢਿੱਲੇ ਮੱਠੇ ਲਏ ਹੋ, ਅੱਜ ਜੇ ਚੰਦਾ ਉਹਨਾਂ ਨਾਲੋਂ ਬਹੁਤਾ ਨਾ ਹੋਇਆ ਤਾਂ ਮੈਂ ਕੋਈ ਨਹੀਂ ਜੇ ਜੁਮਾ ਪੜਾਉਣਾ ਵਾ, ਇਹਦੇ ਰਾਹ ਬੇਟਾ ਮੇਰੇ ਕੋਲ, ਮੈਂ ਵੀ ਵਿੱਚ ਇਨਸ਼ਾਅੱਲਾ ਹਿੱਸਾ ਪਾਉਣਾ। ਸਾਰੇ ਸਾਥੀ ਜ਼ਿਆਦਾ ਤੋਂ ਜ਼ਿਆਦਾ ਜ਼ਿਆ ਉੱਥੋਂ ਬੇਟਾ ਸ਼ੁਰੂ ਕਰ, ਬਲਕਿ ਇੱਧਰੋਂ ਸੱਜੇ ਬੰਨੇ ਸ਼ੁਰੂ ਕਰ, ਇੱਧਰੋਂ ਸ਼ੁਰੂ ਹੋ। ਸਾਰੇ ਸਾਥੀ ਗੱਲ ਸੁਣੋ, ਟੱਕਰੀਆਂ ਦੀ ਵਜ੍ਹਾ ਤੋਂ ਕਿਉਂ ਤਰਸਾਉਂਦੇ ਹੋ? 70 ਬੱਚੇ ਪੜ੍ਹ ਰਹੇ ਨੇ, 60,000 ਅਸਾਜ਼ਾ ਦੀ ਤਨਖਾਹ ਹੈ, ਬੋਰਚੀ ਦੀ ਤਨਖਾਹ ਹੈ, ਰਾਸ਼ਨ ਹੈ, ਤਕਰੀਬਨ 1.5 ਲੱਖ ਰੁਪਇਆ ਮੈਨੂੰ ਆਪ ਸਾਹਿਬ ਨੇ ਦੱਸਿਆ ਮਹਾਨਾ ਖਰਚਾ ਹੈ। ਇਹਨਾਂ ਮਦਰਸਿਆਂ ਨੂੰ ਵੀ ਆਪਣਾ ਘਰ ਸਮਝਿਆ ਕਰੋ। ਖਵਾਤੀਨ, ਮੈਂ ਤੁਹਾਡੀ ਖਿਦਮਤ 'ਚ ਵੀ ਰਿਕੁਐਸਟ ਕਰਾਂਗਾ, ਅੱਜ ਜ਼ਿਆਦਾ ਤੋਂ ਜ਼ਿਆਦਾ ਚੰਦਾ ਕਰਿਓ, ਇਨਸ਼ਾਅੱਲਾ ਜੇ ਤੁਸੀਂ ਮਸਜਿਦ ਨਾਲ ਖੁੱਲ੍ਹ ਕੇ ਤਾਮਨ ਕੀਤਾ, ਮੈਂ ਕੋਸ਼ਿਸ਼ ਕਰਾਂਗਾ, ਚਲੋ ਸਾਲ ਬਾਅਦ ਇੱਕ ਦਫ਼ਾ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਹੋ ਜਾਏ। ਇੱਕ ਮੈਂ ਦੁਆ ਕਰਨੀ, ਆਮੀਨ ਕਵੇ ਅੱਜ ਅੱਲਾ ਬੈਤੁੱਲਾ ਦੇ ਜੁਮੇ ਨਸੀਬ ਕਰ ਦੇ, ਸਾਰੇ ਨਹੀਂ ਬੋਲੇ, ਅੱਲਾ ਮਸੇ ਨਬੀ ਦੇ ਜੁਮੇ ਨਸੀਬ ਫਰਮਾ ਦੇ। ਜਲਦੀ ਬੇਟਾ ਜਲਦੀ, ਸ਼ਾਬਾਸ਼, ਆਪ ਸਾਹਿਬ ਬਿਸਮਿਲ੍ਲਾ ਪੜ੍ਹੋ। 100-200 ਰੁਪਏ ਨਾਲ ਕੁਝ ਨਹੀਂ ਬਣਨਾ, 5-5, 10-10 ਹਜ਼ਾਰ ਰੁਪਇਆ, ਜਿਹੜੇ ਸਾਥੀ ਮਕਾਮੀ ਆਏ ਹੋ, ਸਦਕਾਤ ਖੈਰਾਤ ਜ਼ਿਆਦਾ ਤੋਂ ਜ਼ਿਆਦਾ ਦਾਰਜ ਘੱਲਿਆ ਕਰੋ। ਮਾਸ਼ਾਅੱਲਾ ਕੱਲ੍ਹ ਬਹੁਤ ਬੜੀ ਕਾਨਫਰੰਸ, ਕੱਲ੍ਹ ਹਫ਼ਤਾ ਹੈ ਨਾ 5 ਅਕਤੂਬਰ, ਅਤੇ ਕੱਲ੍ਹ ਮਾਸ਼ਾਅੱਲਾ ਇਸ਼ਾ ਦੀ ਨਮਾਜ਼ ਤੋਂ ਬਾਅਦ ਬਹੁਤ ਬੜਾ ਜਲਸਾ ਹੋ ਰਿਹਾ। ਮੌਲਾਨਾ ਨਵਾਬ ਚੀਮਾ ਸਾਹਿਬ, ਕਾਰੀ ਹਨੀਫ ਰਬਾਨੀ ਸਾਹਿਬ, ਯਾਸੀਨ ਬਲੋਚ ਸਾਹਿਬ, ਅਹਿਮਦ ਹਸਨ ਸਾਜਦ ਸਾਹਿਬ, ਅਬੂ ਬਕਰ ਫਰੂਕੀ ਸਾਹਿਬ, ਔਰ ਮਾਸ਼ਾਅੱਲਾ ਨੁਮਾਨ ਜਾਫਰ ਸਾਹਿਬ, ਕਾਰੀ ਅਦਨਾਨ ਸ਼ਫੀਕ ਸਾਹਿਬ, ਹਫ ਸਾਹਿਬ ਦਾ ਜ਼ੌਕ ਬੜਾ ਪਿਆਰਾ ਹੈ, ਇਹਨਾਂ ਮਾਸ਼ਾਅੱਲਾ ਕੋਈ ਵੱਡਾ ਖਤੀਬ ਵੀ ਨਹੀਂ ਛੱਡਿਆ, ਕੋਈ ਉੱਚਾ ਕਾਰੀ ਵੀ ਨਹੀਂ ਛੱਡਿਆ। ਆਮੀਨ ਕਹਿ ਦਿਓ, ਅੱਲਾ ਸਭ ਦਾ ਆਣਾ ਮੁਬਾਰਕ ਕਰ ਦੇ। ਸਾਰੇ ਸਾਥੀ ਵੀ ਤਾਮਨ ਕਰੋ, ਸ਼ਾਬਾ, ਜਲਦੀ ਕਰੋ, ਇਨਸ਼ਾ ਨਮਾਜ਼ ਖੜੀ ਕਰੀਏ। ਖਵਾਤੀਨ ਦੀ ਖਿਦਮਤ 'ਚ ਵੀ ਗੁਜ਼ਾਰਿਸ਼, ਮਾਸ਼ਾਅੱਲਾ ਕਈ ਸਾਥੀ ਬਾਹਰ ਖੜ੍ਹੇ ਨੇ, ਜਿਹੜੇ ਸਾਥੀ ਬਾਹਰ ਬੈਠੇ ਨੇ, ਸਾਰੇ ਸਾਥੀ ਜ਼ਿਆਦਾ ਤੋਂ ਜ਼ਿਆਦਾ ਅਦਾਰੇ ਦੇ ਨਾਲ ਤਾਮਨ ਫਰਮਾਓ।
ਅੱਲਾ ਤਬਾਰਕ ਵਤਾਲਾ ਇਸ ਅਦਾਰੇ ਨੂੰ ਕਿਆਮਤ ਤੱਕ ਆਬਾਦ ਔਰ ਸ਼ਾਦ ਫਰਮਾ। ਤੁਹਾਨੂੰ ਪਤਾ ਹੈ ਕਿ ਮੈਂ ਜਿੰਨੀ ਦੇਰ ਤੱਕ ਤਹਿਕੀਕ ਨਾ ਕਰਾਂ, ਗੌਰ ਨਾ ਕਰਾਂ, ਉਨੀ ਦੇਰ ਤੱਕ ਮੈਂ ਨਹੀਂ ਕਦੀ ਅਪੀਲ ਕੀਤੀ। ਮੈਂ ਤਾਂ ਹੈਰਾਨ ਹੀ ਬੜਾ ਹੋਇਆ ਕਿ 70 ਬੱਚੇ ਔਰ ਮਾਸ਼ਾਅੱਲਾ ਤਕਰੀਬਨ 30-35 ਬੱਚੀਆਂ ਦੇ ਖਾਣੇ ਦਾ ਇਹਤਮਾਮ, ਇਹਨਾਂ ਅਦਾਰਿਆਂ ਨੂੰ ਆਪਣੇ ਘਰਾਨੇ ਸਮਝੋ, ਘਰਾਂ ਦੀ ਤਰ੍ਹਾਂ ਇਹਨਾਂ ਨੂੰ ਮੁਹੱਬਤ ਔਰ ਇੱਜ਼ਤ ਦਿਆ ਕਰੋ। 6 ਅਕਤੂਬਰ ਨਮਰਾ ਮਸਜਿਦ ਗੱਲਾ ਮੰਡੀ ਕਾਮੋਕੀ 'ਚ ਬਹੁਤ ਬੜੀ ਮਹਿਫਲ ਹੋ ਰਹੀ ਹੈ। ਮਿਸਰ ਤੋਂ ਔਰ ਤਨਜ਼ਾਨੀਆ ਤੋਂ ਕੁਰਾ ਇਕਰਾਮ ਆ ਰਹੇ ਨੇ, ਕਾਰੀ ਕਾਮਲ ਸਾਹਿਬ, ਮਹਿਮੂਦ ਕਮਾਲ ਸਾਹਿਬ, ਰਜਾ ਅਯੂਬ ਸਾਹਿਬ, ਸਾਰੇ ਸਾਥੀ ਗੱਲਾ ਮੰਡੀ ਵੀ ਪਹੁੰਚੋ ਐਤਵਾਰ ਵਾਲੇ ਦਿਨ। ਅੱਲਾ ਸਾਰੀਆਂ ਮਿਹਨਤਾਂ ਕਬੂਲ ਫਰਮਾਏ। ਬੇਟਾ ਜਲਦੀ ਕਰੋ, ਸ਼ਾਬਾਸ਼, ਸਾਰੇ ਸਾਥੀ ਵੀ ਤਾਮਨ ਫਰਮਾਓ। ਅਲਹਮਦੁਲਿਲਾਹ ਵਕਫਾ ਵਸਲਾਤੁ ਵਸਲਾਮੁ ਅਲਾ ਮੱਲਾ ਨਬੀਆ ਬਾਦਾ ਅਰਸਲਹੁ ਅੱਲਾਹੁ ਬਿਲ ਹੱਕ ਬਸ਼ੀਰਾਂ ਵਨਜ਼ੀਰਾ ਵਦਾਇਨ ਇਲਲਾਹ ਬਿਇਜ਼ਨਿਹਿ ਵਸਿਰਾਜੰ ਮੁਨੀਰਾ ਰੱਬਨਾ ਆਤਿਨਾ ਫਿ ਦੁਨੀਆ ਹਸਨ ਵਫਿਲ ਆਖਿਰਤ ਹਸਨ ਵਕੀਨਾ ਅਜ਼ਾਬਨ ਨਾਰ ਅੱਲਾਹੁਮ ਅਇਜ਼ਲ ਇਸਲਾਮ ਵਲ ਮੁਸਲਿਮੀਨ ਅੱਲਾਹੁਮ ਅਇਜ਼ਲ ਜਿਹਾਦ ਵਲ ਮੁਜਾਹਿਦੀਨ ਅੱਲਾਹੁਮ ਅਜਲ ਕਲਿਮਤ ਅੱਲਾਹ ਹੀ ਅਲ ਉਲਿਆ ਵਜਲ ਕਲਿਮਤ ਅਲ ਕੁਫਰ ਹੀ ਸੁਫਲਾ ਲਾ ਇਲਾਹ ਇਲਾ ਅੰਤ ਸੁਬਹਾਨਕ ਇਨੀ ਕੁੰਤੁ ਮਿਨ ਅਜ਼ਾਲਿਮੀਨ ਰੱਬਨਾ ਆਤਿਨਾ ਫਿ ਦੁਨੀਆ حسنا وفي الاخره حسنا وقنا عذاب النار ربنا لا تزغ قلوبنا بعد إذ هديتنا وهب لنا من لدنك رحمه انك انت الوهاب هو الله الخالق البارئ المصور له الاسماء الحسنى يسبح له ما في السماوات والارض وهو العزيز الحكيم اللهم احفظنا بالاسلام قائما واحفظنا بالاسلام قائدا واحفظنا بالاسلام راكدا ولا تشمت بنا عدوا ولا حاسدا اللهم انت ولينا في الدنيا والاخره وانت رحم الراحمين دوسرے خطبے جے ایک بد دعا کر دو اللہ انہاں اسرائیلی یہودیاں دا بیڑا غرق کر دے انج نہیں محبت نہ اللہ انہاں اسرائیلی یہودیاں دا بیڑا غرق کر دے اللہ انہاں نوں تباہ و برباد کر دے اللہ فلسطینیاں دی مدد فرما دے اللہ بدر والے جنگی فرشتے فلسطینیاں دے حق اندر نازل فرما دے اللہ اسرائیلی یہودیاں نوں ستیاناس کر دے اللہ انہاں دے زمین دے کیڑے مسلط فرما دے اللہ جتھے جتھے مسلمان دکھی نے اللہ پاک مسلماناں دی مدد فرما دے اللہ یہودیاں دے شکنجیاں چوں اللہ نجات نصیب فرما دے اللہم فدنا بالاسلام قائما وفدنا بالاسلام قائدا ولا تشمت بنا عدوا ولا حاسدا اللهم انا نسالك من الخير كله وانت ارحم الراحمين ربنا آتنا في الدنيا حسنه وفي الاخره حسنه وقنا عذاب النار سبحان ربك رب العزه عما يصفون وسلام على المرسلين والحمد لله رب العالمين حضرت شیخ دی خدمت دے اندر بہت سارے لوگاں نے ਮੇਰੇ ਜ਼ਰੀਏ ਵੀ ਅਪੀਲ ਕੀਤੀ ਹੈ ਦੁਆ ਦੀ, ਮੈਂ ਉਹਨਾਂ ਤੱਕ ਪਹੁੰਚਾ ਵੀ ਦਿੱਤੀ ਹੈ। ਇਨਸ਼ਾਅੱਲਾ ਸਾਰੇ ਦੋਸਤਾਂ ਵਾਸਤੇ, ਬਿਮਾਰਾਂ ਵਾਸਤੇ, ਫੌਜ ਸੁਧਾਰਨ ਵਾਸਤੇ ਦੁਆ ਫਰਮਾਉਣਗੇ। ਸਾਰੇ ਸਾਥੀ ਦੁਆ ਅੰਦਰ ਵੀ ਸ਼ਰੀਕ ਹੋਵੋ ਔਰ ਬਿਮਾਰਾਂ ਵਾਸਤੇ ਖਸੂਸੀ ਦੁਆ ਫਰਮਾਓ। ਅੱਜ ਇਸ਼ਾ ਦੀ ਮਗਰਬ ਦੀ ਨਮਾਜ਼ ਤੋਂ ਬਾਅਦ ਕਾਰੀ ਯਾਸੀਨ ਬਲੋਚ ਸਾਹਿਬ ਦਾ ਸੁਲਤਾਨ ਪਾਰਕ ਮਸਜਿਦ ਨਵਰਾ ਦੇ ਅੰਦਰ ਖਿਤਾਬ ਹੈ। ਅੱਜ ਇਨਸ਼ਾਅੱਲਾ ਉਹਨਾਂ ਦਾ ਮਗਰੋਂ ਤੋਂ ਬਾਅਦ ਉੱਥੇ ਦਰਸ ਹੈ ਅਤੇ ਕੱਲ੍ਹ ਸਾਡੇ ਕੋਲ ਹੈ। ਸਾਰੇ ਸਾਥੀ ਉਸ ਪ੍ਰੋਗਰਾਮ ਅੰਦਰ ਵੀ ਤਸ਼ਰੀਫ ਠੀਕ الحمد لله رب العالمين الرحمن الرحيم مالك يوم الدين اياك نعبد واياك نستعين اللهم صل على محمد وعلى ال محمد وبارك وسلم ثم صل عليه يا حي يا قيوم برحمتك نستغيث ولا حول ولا قوه الا بالله العلي العظيم
ਅੱਲਾ ਜਿੰਨੇ ਮਰਦੋ ਖਵਾਤੀਨ ਆਏ ਨੇ ਅੱਲਾ ਸਭ ਨੂੰ ਮੁਆਫ਼ ਫਰਮਾ, ਅੱਲਾ ਸਭ ਦੇ ਵਾਲਦਿਆਂ ਨੂੰ ਮੁਆਫ਼ ਫਰਮਾ, ਸਭ ਦੇ ਘਰ ਵਾਲਿਆਂ ਨੂੰ ਮੁਆਫ਼ ਫਰਮਾ, ਅੱਲਾ ਸਾਨੂੰ ਆਪਣੇ ਘਰਾਨੇ ਜੰਨਤ ਦੇ ਗਹਿਵਾਰੇ ਬਣਾਉਣ ਦੀ ਤੌਫੀਕ ਅਤਾ ਫਰਮਾ। ਪਿਆਰ ਮੁਹੱਬਤ ਸਲਾਮ ਦੁਆ ਕੁਰਾਨ ਨਫਲ ਅੱਲਾ ਇਹਨਾਂ ਚੀਜ਼ਾਂ ਦਾ ਇਹਤਮਾਮ ਕਰਨ ਦੀ ਤੌਫੀਕ ਅਤਾ ਫਰਮਾ। ਅੱਲਾ ਆਪਣੇ ਘਰਾਂ ਨੂੰ ਆਪਣੇ ਲਈ ਸਦਕਾ ਜਾਰੀਆ ਬਣਾਉਣ ਦੀ ਤੌਫੀਕ ਅਤਾ ਫਰਮਾ। ਜਿੰਨਾਂ ਬਿਮਾਰਾਂ ਪਰੇਸ਼ਾਨਾਂ ਯਾ ਅੱਲਾ ਦੁਆ ਲਈ ਕਿਹਾ ਅੱਲਾ ਉਹਨਾਂ 'ਤੇ ਰਹਿਮ ਫਰਮਾ। ਅੱਲਾ ਜਿਹੜੇ ਜਿੰਨੀ ਮੁਹੱਬਤ ਅਤੇ ਮਾਣ ਨਾਲ ਕਹਿੰਦੇ ਨੇ ਅੱਲਾ ਉਨੀ ਜਲਦੀ ਕਬੂਲ ਫਰਮਾ। ਅੱਲਾ ਸਾਨੂੰ ਸਾਰੀ ਜ਼ਿੰਦਗੀ ਕਿਸੇ ਬੰਦੇ ਦਾ ਮੁਹਤਾਜ ਨਾ ਕਰੀ। ਅੱਲਾ ਆਪਣੀਆਂ ਰਾਮਤਾਂ ਨਾਲ ਮਾਲਾ ਮਾਲ ਫਰਮਾ। ਅੱਜ ਦਾ ਖੁਤਬਾ ਅੱਲਾ ਹਦਾਇਤ ਦਾ ਜ਼ਰੀਆ ਬਣਾ, ਰਹਿਮਤ ਅਤੇ ਕਬੂਲੀਅਤ ਦਾ ਜ਼ਰੀਆ ਬਣਾ। ਹਜ਼ਰਤ ਹਾਫਜ਼ ਅਤਾ ਰਹਿਮਾਨ ਆਮਰ ਸਾਹਿਬ ਹਾਫਿਜ਼ਹੁੱਲਾ ਔਰ ਇਹਨਾਂ ਦੀ ਪੂਰੀ ਟੀਮ, ਅੱਲਾ ਇਹਨਾਂ ਦੀਆਂ ਮਿਹਨਤਾਂ ਕਬੂਲ ਫਰਮਾ। ਅੱਲਾ ਇਹਨਾਂ ਦੇ ਮਾਲ ਜਾਨ ਔਲਾਦ ਅੰਦਰ ਬਰਕਤਾਂ ਫਰਮਾ। ਇੱਕ ਦੁਆ ਸਾਰੇ ਕਰੋ, ਅੱਲਾ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ ਅੱਲਾ ਉਹਨਾਂ ਨੂੰ ਕੁਰਾਨ ਦਾ ਇਮਾਮ ਬਣਾ, ਹਦੀਸ ਦਾ ਇਮਾਮ ਬਣਾ। ਅੱਲਾ ਸਾਡੀਆਂ ਧੀਆਂ ਦੇ ਪੁੱਤਰਾਂ ਨੂੰ ਦੀਨ ਦੀ ਸਮਝ ਅਤਾ ਫਰਮਾ। ਜ਼ਮ ਜ਼ਮ ਪਿਆ, ਰੱਜ ਰੱਜ ਪਿਆ ਅਤੇ ਅੱਲਾ ਮੱਕੇ ਸੱਜ ਕੇ ਪਿਆ। ਲੜਾਈ ਝਗੜੇ ਬਦ ਅਖਲਾਕੀ ਵਾਲੀ ਜ਼ਿੰਦਗੀ ਤੋਂ ਅੱਲਾ ਮਹਿਫੂਜ਼ ਫਰਮਾ। ਅੱਲਾ ਸਾਨੂੰ ਅਖਲਾਕ ਅਤੇ ਸ਼ਰਾਫਤ ਦਾ ਬਾਦਸ਼ਾਹ ਬਣਾ। ਅੱਲਾ ਸਾਨੂੰ ਅਖਲਾਕਿਆਤ ਔਰ ਸ਼ਰਾਫਤ ਦਾ ਬਾਦਸ਼ਾਹ ਬਣਾ। ਅੱਲਾ ਸਾਡਾ ਖਾਤਮਾ ਇਮਾਨ 'ਤੇ ਫਰਮਾ, ਬਗੈਰ ਹਿਸਾਬ ਦੇ ਜੰਨਤ ਨਸੀਬ ਫਰਮਾ। ਜਿਨ੍ਹਾਂ ਕੋ ਪੁੱਤਰ ਨਹੀਂ ਅੱਲਾ ਨੇਕ ਪੁੱਤਰ ਅਤਾ ਕਰ ਦੇ। ਅੱਲਾ ਜਿਨ੍ਹਾਂ ਕੋ ਪੁੱਤਰ ਨਹੀਂ ਨੇਕ ਪੁੱਤਰ ਅਤਾ ਕਰ ਦੇ। ਮੇਰੇ ਆਪ ਸਾਹਿਬ ਆਏ ਨੇ, ਅੱਲਾ ਇਹਨਾਂ ਨੂੰ ਨੇਕ ਪੁੱਤਰ ਅਤਾ ਕਰ ਦੇ। ਅੱਲਾ ਜਿਨ੍ਹਾਂ ਕੋ ਬੇਟੇ ਨਹੀਂ ਨੇਕ ਬੇਟੇ ਅਤਾ ਕਰ। ਜਿਨ੍ਹਾਂ ਦੀਆਂ ਧੀਆਂ ਜਵਾਨ ਨੇ ਇੱਜ਼ਤ ਵਾਲੇ ਰਿਸ਼ਤੇ ਅਤਾ ਫਰਮਾ ਦੇ। ਰੱਬਾਨਾ ਆਤੀਨਾ ਫਿਰ ਦੁਨੀਆ ਹਸਨਾ ਵਾ ਫਿਰ ਆਖਿਰਾ ਤੇ ਹਸਨਾ ਵਾ ਕਿਨਾ ਅਜ਼ਾਬ ਅਨਾਰ। ਰੱਬਾਨਾ ਤਕੱਬਲ ਮਿੰਨਾ ਇਨਨਾ ਕਾਂਤ ਸਮੀਉਲ ਅਲੀਮ ਵਤੁਬ ਅਲੈਨਾ ਇਨਨਾ ਕਾਂਤ ਤਵਾਬੁਰ ਰਹੀਮ ਵਸੱਲ ਅੱਲਾਹੁ ਅਲਾ ਨਬੀ।